प्रिंसिपल सरवन सिंह दी पुस्तक पंजाब दे कोहिनूर, लेख है फ्लाइंग सिख। मिल्खा सिंह नू फ्लाइंग सिख कहा जाता है। यह खिताब उन्हूं लाहौर दे स्टेडियम च मिलिया सी। दौड़ जितन पिछों जदों मिल्खा सिंह ने जेतू गेड़ी लाई तां अनाउंसर ने कहा, मिल्खा सिंह दौड़िया नहीं उड्डिया है, असी इहनूं फ्लाइंग सिख का खिताब दिंदे आ। फिर मिल्खा सिंह नू जनरल अयूब खान नाल मिलाया तो उन्हें भी कहा, मिल्खा सिंह तुसी वाकई ही फ्लाइंग सिख हो। बाद विच गल तुम गई कि मिल्खा सिंह नू पाकिस्तान दे सदर जनरल अयूब खान ने फ्लाइंग सिख का खिताब दिता। वो दौड़दा कादा उड़दा सी, उहदी जीवन कहानी दौड़ दी अजिही गाथा है जिहड़ी जगों न्यारी है। उहदे बारे अनेकां दंद कथावां चलियां ते लतीफे बने। गल एक लतीफे तों ही शुरू करदे आं। एक रात मिल्खा सिंह दे घर चोर आ गए। पत्नी ने मिल्खा सिंह नू जगाया, सरदार जी जल्दी उठो, घर च चोर आए लगदे ने। सरदार जी ने कहा, सौण दिओ मैडम, चोर कितें नहीं दौड़ चले। चोर चोरी करके दौड़े तां पत्नी ने फिर जगाया, चोर तां दौड़ भी गए। चोरां दा दौड़ना सुन के मिल्खा सिंह मंजे तों उठिया, रनिंग शू पाए ते चोरां मगर दौड़ पिया। चोर अगे ते मिल्खा सिंह पिछे, चंडीगढ़ दियां खुल्लियां सड़कां। मिल्खा सिंह सिर पट दौड़दा गया। सुखना लेक कोल इक सियाणू बंदा मिलिया जिन्हें फ्लाइंग सिख नूं पुछया, मिल्खा सिंह जी अज अद्धी रातें किधर? मिल्खा सिंह ने जवाब दिता, चोरां मगर दौड़िया सी, उहनां नूं पिछले चौक च बीट कर आया। दौड़ मिल्खा सिंह दी जिंदगी है। वह स्कूले जांदा तां स्कूलों दौड़ जांदा, तपदे रेतले राहां ते नंगे पैर पुजदे तां दौड़ के किसी रुख दी छावें ठंडे करदा। एक रुख की छां तो दूजे रुख की छां वल दौड़दा। 1947 चो पाकिस्तान चो जान बचा के दौड़िया। पहला मुल्तान, फिर फिरोजपुर, ते फिर दिल्ली पुजा। दिल्ली वो रेल गड्डिया नाल दौड़िया ते चोरियां चकारियां कीतियां, इट्टां रोड़े ते चाकू चलाए। पुलिस फड़न लगी तां दौड़ के बचिया। बिन टिकटा सफ़र करदा दौड़न लगा तां फड़िया गया, जिस करके जेल जा पुजा। भैन ने वालियां गहने रख के जेलों छुड़ाया, फिर उन्हूं भैन दे सहुरिया ने दौड़ा दिता। चढ़दी जवानी चो एक गरीब कुड़ी दे कुआरे इश्क पिछे दौड़िया, पर उहदे हथ ना आई। एक अमीर कुड़ी उहदे मगर दौड़ी, जिन्हों मिल्खा सिंह ने डाई ना दिती। फौज च भर्ती होया तां दौड़ के ही स्पैशल दुध दा गिलास लवाया। दौड़ दौड़ के तरक्कियां पाईयां ते सिपाही तो जूनियर कमिशन ऑफिसर बनिया। देसां प्रदेसां च दौड़ के वह मैडल ते कप जितदा गया ते अमरीका दी हेलम्स ट्रॉफी नूं जा हथ पाया। रोम दियां ओलंपिक खेडां च दौड़ के पहला ओलंपिक रिकॉर्ड तोड़िया तां कुल दुनिया च मिल्खा मिल्खा हो गई। पाकिस्तान दे शहर लाहौर च दौड़िया तां फ्लाइंग सिख दा खिताब मिलिया। मुसीबतां उहनूं बार बार घेरदियां रहियां, पर वह उहनां दा सामना करदा अगे अगे दौड़दा गया। उहदे बारे फिल्म बनाउण वालियां नूं वी इहो ना सुझा, भाग मिल्खा भाग। इह उहदे घायल बाप दे अखीरली बोल सन, दौड़ जा पुत्रा दौड़ जा। जान बचा के उह जिहा दौड़िया कि दौड़दा ही आ रिहा है। जिन्हां राहां, खेतां, डंडियां, पगडंडियां, पटड़ियां, पार्कां, ट्रैकां ते गोल्फ ग्राउंडां विच उह दौड़िया, अज वी उत्थों उहदे मुड़के दी महक आ रही है। 1966 ਵਿੱਚ ਮਿਲਖਾ ਸਿੰਘ ਨਾਲ ਕੀਤੀ ਪਹਿਲੀ ਮੁਲਾਕਾਤ ਮਗਰੋਂ ਮੈਂ ਇੱਕ ਲੇਖ ਦੌੜ ਦਾ ਬਾਦਸ਼ਾਹ ਲਿਖਿਆ ਸੀ, ਜਿਹਦੀਆਂ ਕੁਝ ਟੂਕਾਂ ਹਾਜ਼ਰ ਹਨ। ਗਰਾਊਂਡ ਉਹਦੇ ਲਈ ਤੀਰਥ ਸਥਾਨ ਬਣ ਗਿਆ ਅਤੇ ਦੌੜਨਾ ਨਿਤਨੇਮ। ਦੌੜਦਿਆਂ ਵਿੱਚੋਂ ਬਾਹਰਾ ਜ਼ੋਰ ਲਾਉਣ ਨਾਲ ਉਹ ਬਾਰ ਬਾਰ ਬੇਹੋਸ਼ ਹੁੰਦਾ ਰਿਹਾ ਅਤੇ ਕਈ ਵਾਰ ਲਹੂ ਦੀਆਂ ਉਲਟੀਆਂ ਕੀਤੀਆਂ। ਦੌੜ ਉਹਦਾ ਇਸ਼ਟ ਬਣ ਗਈ ਸੀ। ਸਿਕੰਦਰਾਬਾਦ ਉਹਦਾ ਸੈਂਟਰ ਸੀ, ਫੌਜੀ ਬੈਰਕ ਅਤੇ ਟਰੈਕ ਉਹਦੀ ਦੁਨੀਆ ਸੀ। ਜਿੱਥੇ ਇੱਕ ਪਾਸੇ ਕਰੜੀ ਤਪੱਸਿਆ ਉਹਦਾ ਲਹੂ ਪੀਂਦੀ, ਚਿਹਰਾ ਜ਼ਰਦ ਕਰਦੀ, ਸਰੀਰ ਦਾ ਮੁੜਕਾ ਕੱਢਦੀ, ਨਿਡਾਲ ਕਰਦੀ, ਰਾਤਾਂ ਨੂੰ ਦੌੜ ਲਵਾਉਂਦੀ, ਅਨਿੰਦਰੇ ਮਾਰਦੀ, ਉੱਥੇ ਦੂਜੇ ਪਾਸੇ ਜਿੱਤਾਂ ਜਿੱਤਣ ਦੀਆਂ ਸੁਨਹਿਰੀ ਘੜੀਆਂ ਦੀ ਤਾਂਘ ਵਿੱਚ ਇਹੋ ਤਪੱਸਿਆ ਉਹਨੂੰ ਗਗਨਾਂ ਦੇ ਪਰਿਮੰਡਲਾਂ 'ਚ ਸਵਾ ਦਿੰਦੀ। ਟੋਕੀਓ 58 ਦੀਆਂ ਏਸ਼ੀਆਈ ਖੇਡਾਂ ਸਮੇਂ ਪਾਕਿਸਤਾਨ ਦਾ ਪ੍ਰਸਿੱਧ ਦੌੜਾਕ ਅਬਦੁਲ ਖਾਲਿਕ ਕਿਸੇ ਨੂੰ ਨਿਗਾਹ ਹੇਠ ਨਹੀਂ ਸੀ ਲਿਆਉਂਦਾ। 200 ਮੀਟਰ ਦੀ ਦੌੜ ਤੋਂ ਪਹਿਲਾਂ ਮਿਲਖਾ ਸਿੰਘ ਨੂੰ ਮਿਲਾਇਆ ਤਾਂ ਉਹਨੇ ਫੁਕਰਿਆਂ ਵਾਂਗ ਫੜ ਮਾਰੀ, ਵੇਖ ਲਾਂਗਾ ਵੱਡੇ ਰੁਸਤਮੇ ਹਿੰਦ ਨੂੰ। ਪਾਕਿਸਤਾਨੀਆਂ ਕੋਲ ਪਾਡੀ ਮਾਰੀ
ਇਸ ਸਿੱਖੜੇ ਨੇ ਮੇਰਾ ਧੱਕਾ ਕਿੱਥੋਂ ਸਹਿਣਾ। ਅਬਦੁਲ ਖਾਲਿਕ 100 ਮੀਟਰ ਦੀ ਦੌੜ ਜਿੱਤ ਚੁੱਕਾ ਸੀ ਅਤੇ ਮਿਲਖਾ ਸਿੰਘ 400 ਮੀਟਰ ਦੀ। ਜਿਹੜੀ 200 ਮੀਟਰ ਦੀ ਦੌੜ ਜਿੱਤਦਾ ਉਹ ਏਸ਼ੀਆ ਦਾ ਬੈਸਟ ਐਥਲੀਟ ਬਣਨਾ ਸੀ। ਦੌੜ ਸ਼ੁਰੂ ਹੋਈ ਅਤੇ ਅਖੀਰ ਤੱਕ ਦੋਵੇਂ ਬਰਾਬਰ ਦੌੜਦੇ ਗਏ। ਜੋਸ਼ ਵਿੱਚ ਸਾਰਾ ਸਟੇਡੀਅਮ ਪੱਬਾਂ ਭਾਰ ਖੜਾ ਹੋ ਗਿਆ। ਦੋਹੇ ਦੌੜਾਕ ਫੀਤੇ ਨੂੰ ਇੱਕੋ ਸਮੇਂ ਛੋਏ। ਦੌੜ ਪੂਰੀ ਹੋਣ 'ਤੇ ਮਿਲਖਾ ਸਿੰਘ ਲੜਖੜਾ ਕੇ ਡਿੱਗ ਪਿਆ। ਕੁਝ ਸਮਾਂ ਉਡੀਕਣ 'ਤੇ ਦੌੜ ਸਮਾਪਤੀ ਦੀ ਫੋਟੋ ਘੋਖਣ ਉਪਰੰਤ ਐਲਾਨ ਹੋਇਆ, ਮਿਲਖਾ ਸਿੰਘ ਫਸਟ। ਟਾਈਮ ਟਾਈਮ ਤਾੜੀਆਂ ਦੀ ਗੁੰਜਾਰ ਕਿਸੇ ਨਾ ਸੁਣਿਆ। ਮਿਲਖਾ ਸਿੰਘ 'ਤੇ ਖੁਸ਼ੀ ਛੰਜੂ ਵਹਿ ਤੁਰੇ। ਤਸਵੀਰਾਂ ਖਿੱਚਣ ਲਈ ਕੈਮਰਿਆਂ ਦੀਆਂ ਅੱਖਾਂ ਜਗਣ ਬੁਝਣ ਲੱਗੀਆਂ। ਸਾਥੀਆਂ ਦੀਆਂ ਜੱਫੀਆਂ ਨੇ ਉਹਨੂੰ ਮਧੋਲ ਲਿਆ। ਡੌਰ ਭਾਰੂ ਆਪਣੇ ਕਮਰੇ 'ਚ ਪੁੱਜਾ, ਉਹ ਸ਼ੀਸ਼ੇ ਸਾਹਮਣੇ ਖੜ੍ਹਾ ਹੋਇਆ। ਉਹਨੇ ਆਪਣੇ ਆਪ ਨੂੰ ਗੌਰ ਨਾਲ ਵੇਖਿਆ। ਭੁੱਜਦੇ ਪੈਰਾਂ ਨਾਲ ਰੇਤਲੇ ਰਾਹਾਂ 'ਤੇ ਰੁੱਖਾਂ ਦੀਆਂ ਛਾਵਾਂ ਵੱਲ ਦੌੜਦਾ, ਲਹੂ ਲਿਪੜੀ ਗੱਡੀ 'ਚ ਲੁੱਕ ਕੇ ਸਫ਼ਰ ਕਰਦਾ, ਸ਼ਰਨਾਰਥੀ ਕੈਂਪਾਂ 'ਚ ਰੁਲਦਾ, ਫੌਜੀਆਂ ਦੇ ਬੂਟ ਪੋਲਿਸ਼ ਕਰਦਾ, ਲੁਕਾ ਕੇ ਰੱਖੀ ਬੇਹੀ ਰੋਟੀ ਨਿਗਲਦਾ। ਉਹਨੇ ਅੱਖਾਂ ਮੁੰਦ ਲਈਆਂ, ਸਿਰ ਬਾਹਾਂ 'ਚ ਘੁੱਟ ਲਿਆ ਅਤੇ ਮੰਜੇ 'ਤੇ ਲੇਟ ਗਿਆ। ਜੋ ਕੁਝ ਖੁਆਬ ਵਿੱਚ ਵੀ ਨਹੀਂ ਸੀ ਉਹ ਹਕੀਕਤ ਬਣ ਗਿਆ ਸੀ। ਜਪਾਨ ਦਾ ਸ਼ਹਿਨਸ਼ਾਹ ਉਹਨੂੰ ਸ਼ਾਬਾਸ਼ ਦੇ ਰਿਹਾ ਸੀ। ਤਿਰੰਗਾ ਲਹਿਰਾ ਰਿਹਾ ਸੀ ਅਤੇ ਜਨ ਗਨ ਮਨ ਗੂੰਜ ਰਿਹਾ ਸੀ। ਦੁਨੀਆ 'ਚ ਮਿਲਖਾ ਸਿੰਘ ਹੋ ਰਹੀ ਸੀ। ਦੌੜ ਦੇ ਬਾਦਸ਼ਾਹ ਲੇਖ ਦਾ ਅੰਤ ਮੈਂ ਇਸ ਤਰ੍ਹਾਂ ਕੀਤਾ ਸੀ। ਅਖੀਰ ਟੋਕੀਓ ਦੀ ਓਲੰਪਿਕ ਦੌੜ ਦੌੜਨ ਪਿੱਛੋਂ ਦੌੜ ਨੂੰ ਅਲਵਿਦਾ ਕਹਿ ਕੇ ਉਹਨੇ ਕਿੱਲਾਂ ਵਾਲੇ ਬੂਟ ਕਿੱਲੀ ਉੱਤੇ ਟੰਗ ਦਿੱਤੇ, ਜੋ ਵੰਗਾਰ ਰਹੇ ਸਨ, ਆਵੇ ਕੋਈ ਨਿਤਰੇ। ਮਿਲਖਾ ਸਿੰਘ ਜਿਉਂਦੇ ਜੀ ਮਿੱਥ ਬਣ ਚੁੱਕਾ ਹੈ। ਲੋਕ ਮਾਨਸਿਕਤਾ ਵਿੱਚ ਉਹਨੂੰ ਹੀਰੋ ਦਾ ਮੁਕਾਮ ਹਾਸਲ ਹੈ, ਅਦਭੁਤ ਮਨੁੱਖ ਹੋਣ ਦਾ। ਉਹਦੇ ਬਾਰੇ ਅਨੇਕਾਂ ਕਥਾ ਕਹਾਣੀਆਂ ਚੱਲ ਪਈਆਂ ਹਨ। ਕੁਝ ਸੱਚੀਆਂ ਹਨ, ਕੁਝ ਅਰਧ ਸੱਚੀਆਂ, ਕਈ ਨਿਰੋਲ ਕਾਲਪਨਿਕ ਹਨ। ਕੁਝ ਦੰਦ ਕਥਾਵਾਂ 'ਚ ਮਿਲਖਾ ਸਿੰਘ ਨੇ ਖੁਦ ਵੀ ਵਾਧਾ ਘਾਟਾ ਕੀਤਾ ਹੈ। ਉਹਨੇ ਇੱਕ ਇੰਟਰਵਿਊ 'ਚ ਕਿਹਾ ਸੀ, ਜਦੋਂ ਮੈਂ ਵੱਢ ਟੁੱਕ ਪਿੱਛੋਂ ਉੱਜੜ ਪੁੱਜੜ ਕੇ ਦਿੱਲੀ ਪੁੱਜਾ ਤਾਂ ਮੇਰੇ ਗਲ ਪਾਈ ਇੱਕੋ ਇੱਕ ਕਮੀਜ਼ ਉੱਤੇ ਮੇਰੇ ਮਾਪਿਆਂ ਦੇ ਕਤਲ ਹੋਣ ਵੇਲੇ ਲੱਗਿਆ ਲਹੂ ਸੀ। ਇਹ ਅਤਕਥਨੀ ਸੀ। ਦੰਦ ਕਥਾਵਾਂ ਇੰਝ ਹੀ ਚੱਲਦੀਆਂ ਹਨ। ਦਿੱਲੀ ਉਹ ਦੂਜੇ ਤੀਜੇ ਦਿਨ ਨਹੀਂ, ਮਾਪਿਆਂ ਦੇ ਕਤਲ ਤੋਂ ਕਈ ਹਫ਼ਤੇ ਬਾਅਦ ਪੁੱਜਾ ਸੀ। ਕੁਝ ਦਿਨ ਮੁਲਤਾਨ ਰਿਹਾ ਸੀ ਅਤੇ ਕੁਝ ਦਿਨ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਹੜ੍ਹਾਂ ਦੌਰਾਨ ਨਿਕਲਿਆ ਸੀ। ਪਾਣੀ ਨੇ ਕਮੀਜ਼ 'ਤੇ ਲੱਗਾ ਲਹੂ ਕਦੋਂ ਦਾ ਧੋ ਦਿੱਤਾ ਸੀ। ਜਦੋਂ ਰੋਮ ਦੀਆਂ ਓਲੰਪਿਕ ਖੇਡਾਂ 'ਚ ਦੌੜ ਲਾਉਣ ਪਿੱਛੋਂ ਦਮ ਲੈ ਰਿਹਾ ਸੀ ਤਾਂ ਕਿਸੇ ਨੇ ਪੁੱਛ ਲਿਆ, ਆਰ ਯੂ ਰਿਲੈਕਸਿੰਗ? ਫਲਾਇੰਗ ਸਿੱਖ ਬੋਲਿਆ, ਨੋ, ਆਈ ਐਮ ਮਿਲਖਾ ਸਿੰਘ। ਇਹ ਵੀ ਮਿਲਖਾ ਸਿੰਘ ਦੇ ਘਰ ਚੋਰ ਪੈਣ ਵਾਂਗ ਲੋਕਾਂ ਦੀ ਮਨੋ ਜੋੜੀ ਗੱਲ ਹੈ। ਮਿਲਖਾ ਸਿੰਘ ਦੇ ਅੰਗਰੇਜ਼ੀ ਬੋਲਣ ਬਾਰੇ ਲਤੀਫੇ ਉਂਝੀ ਨੇ ਜਿਵੇਂ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਅੰਗਰੇਜ਼ੀ ਬੋਲਣ ਅਤੇ ਦਾਰਾ ਸਿੰਘ ਦੇ ਹਿੰਦੀ ਬੋਲਣ ਬਾਰੇ ਹਨ। ਰੋਮ ਦੀਆਂ ਓਲੰਪਿਕ ਖੇਡਾਂ ਤੱਕ ਅੱਧੀ ਦੁਨੀਆ ਗਾ ਚੁੱਕਾ ਸੀ। ਰਿਲੈਕਸਿੰਗ ਦੀ ਅੰਗਰੇਜ਼ੀ ਉਹਨੂੰ ਕਦੋਂ ਦੀ ਆਉਂਦੀ ਸੀ? ਉਹ 70 ਮੁਲਕਾਂ 'ਚ 82 ਵਾਰ ਦੌੜ ਚੁੱਕਾ ਸੀ ਅਤੇ 79 ਵਾਰ ਜਿੱਤ ਚੁੱਕਾ ਸੀ। ਉਂਝੇ ਵੀ ਦੰਦ ਕਥਾ ਹੀ ਸੀ ਜੋ ਮੈਂ ਆਪਣੀ ਪਹਿਲੀ ਖੇਡ ਪੁਸਤਕ ਪੰਜਾਬ ਦੇ ਉੱਘੇ ਖਿਡਾਰੀ 'ਚ ਮਿਲਖਾ ਸਿੰਘ ਬਾਰੇ ਲੇਖ ਦੇ ਪਹਿਲੇ ਹੀ ਫਿਕਰੇ 'ਚ ਲਿਖੀ ਸੀ, ਪਰ ਇਹ ਪੂਰਾ ਸੱਚ ਨਹੀਂ ਸੀ। ਲਿਖਤ ਵਿੱਚ ਆਉਣ ਪਿੱਛੋਂ ਇਹ ਅੰਕੜਾ ਸੱਚਮੁੱਚ ਹੀ ਸੱਚ ਬਣ ਗਿਆ। ਮਿਲਖਾ ਸਿੰਘ ਨੂੰ ਪੁੱਛੋ ਤਾਂ ਉਹ ਵੀ ਇਹੋ ਕਹਿੰਦਾ। ਪਹਿਲ ਪਲੇਠੀ ਦੀ ਮੇਰੀ ਉਹ ਪੁਸਤਕ ਨਵਯੁੱਗ ਪਬਲਿਸ਼ਰ ਦਿੱਲੀ ਦੇ ਭਾਪਾ ਪ੍ਰੀਤਮ ਸਿੰਘ ਨੇ 78 'ਚ ਪ੍ਰਕਾਸ਼ਿਤ ਕੀਤੀ ਸੀ। ਮੇਰੇ ਪਾਠਕਾਂ ਦੀ ਪਹਿਲੀ ਪਸੰਦ ਹੋਣ ਕਰਕੇ ਸੰਗਮ ਪਬਲੀਕੇਸ਼ਨ ਸਮਾਣਾ ਨੇ 2013 'ਚ ਛਪੀ। ਜਦੋਂ ਕੋਈ ਜਵਾਨ ਕਿਤੇ ਦੌੜਨ ਦੀ ਸ਼ੇਖੀ ਮਾਰ ਰਿਹਾ ਹੋਵੇ ਤਾਂ ਸੁਣਨ ਵਾਲੇ ਆਖਦੇ ਹਨ, ਤੂੰ ਕਿਹੜਾ ਮਿਲਖਾ ਸਿੰਘ ਹੈ, ਕਿੱਥੋਂ ਆਇਆ ਵੱਡਾ ਮਿਲਖਾ ਸਿੰਘ? ਤਾਂ ਮੰਨੀਏ ਜੇ ਮਿਲਖਾ ਸਿੰਘ ਦਾ ਰਿਕਾਰਡ ਤੋੜੇ। ਉਹਦੇ ਬਾਰੇ ਭਾਗ ਮਿਲਖਾ ਭਾਗ ਫਿਲਮ ਬਣੀ ਤਾਂ ਜਿੱਥੇ ਉਹਦੀ ਮਸ਼ਹੂਰੀ ਨੂੰ 4 ਚੰਨ ਲੱਗੇ, ਉੱਥੇ ਉਹਦੇ ਬਾਰੇ ਦੰਦ ਕਥਾਵਾਂ ਵਿੱਚ ਹੋਰ ਵੀ ਵਾਧਾ ਹੋਇਆ। ਫਿਲਮ ਵਿੱਚ ਮਿਲਖਾ ਸਿੰਘ ਨੂੰ 1 ਡੀਕ 2 ਕਿਲੋ ਘਿਓ ਦਾ ਡੱਬਾ ਪੀਂਦਾ ਵਿਖਾਇਆ। ਕੁਝ ਡੰਡ ਕੱਢ ਕੇ ਉਹਨੇ ਘਿਓ ਦਾ ਦੂਜਾ ਡੱਬਾ ਵੀ ਖਾਲੀ ਕਰ ਦਿੱਤਾ। ਉਹ ਦੁੱਧ ਨਹੀਂ, ਦੇਸੀ ਘਿਓ ਸੀ। ਬੱਲੇ ਬੱਲੇ ਕਰਾਤੀ ਮਿਲਖਾ ਸਿੰਘ ਨੇ। ਵੇਖਣ ਵਾਲੇ ਭੰਗੜੇ ਪਾਈ ਗਏ। ਇਹ ਵੀ ਵਧਾ ਚੜ੍ਹਾ ਕੇ ਵਿਖਾਇਆ ਦ੍ਰਿਸ਼ ਹੈ।
कोई भी एथलीट 4 किलो क्यों नहीं पी सकता, पी लवे तो हजम नहीं कर सकता। मेलबोर्न की ओलंपिक खेडा समय गोरी कुड़ी नाल इश्क मुश्क भी फिल्मी इश्क, जबकि उहदा असली प्रेम निर्मल सैनी नाल होया जो विआह करा के निपरे चढ़िया। दंद कथावां ते फिल्मी फार्मूलियां नूं लांभे करके वेखीए तां वी मिल्खा सिंह मिल्खा सिंह ही है, जिहदी कोई रीस नहीं। उह कमाल दा दौड़ाक है। उहदी वडियाई इस गल च नहीं कि उहने पहला ओलंपिक रिकॉर्ड तोड़िया जां भारत लई कॉमनवैल्थ ते एशियाई खेडां दे 5 गोल्ड मैडल जित्ते। इस विच वी नहीं कि उहदा रिकॉर्ड भारत दे किसी दौड़ाक तों 44 साल ना टुटा। ਉਹਦੀ ਵਡਿਆਈ ਇਸ ਗੱਲ ਵਿੱਚ ਹੈ ਕਿ ਦੇਸ਼ ਵੰਡ ਦੀ ਵੱਢ ਟੁੱਕ ਵਿੱਚ ਯਤੀਮ ਹੋਏ ਇੱਕ ਬਾਲਕ ਨੇ ਬਿਪਤਾ ਮਾਰੇ ਹਾਲਾਤ ਚੋਂ ਗੁਜ਼ਰਦਿਆਂ ਬਿਨਾਂ ਕਿਸੇ ਖੇਡ ਸਹੂਲਤ ਦੇ ਏਸ਼ੀਆ ਦਾ ਬੈਸਟ ਐਥਲੀਟ ਬਣ ਵਿਖਾਇਆ ਅਤੇ ਭਾਰਤ ਦਾ ਨਾਇਕ ਬਣਿਆ। ਉਹ ਫੀਨੈਕਸ ਵਾਂਗ ਆਪਣੀ ਰਾਖ ਵਿੱਚ ਉੱਗ ਗਿਆ। ਉਹਨੇ ਤਨ ਮਨ ਦੀ ਅੰਦਰਲੀ ਅੱਗ ਨੂੰ ਆਪੇ ਸੇਕ ਲਾਈ, ਧੁਖਿਆ, ਤਪਿਆ, ਬਲਿਆ ਅਤੇ ਚਾਨਣ ਮੁਨਾਰਾ ਬਣਿਆ। ਉਹਦੀ ਜੀਵਨੀ 'ਤੇ ਬਣੀ ਫਿਲਮ ਵੀ ਇਹੋ ਸੰਦੇਸ਼ ਦਿੰਦੀ ਹੈ ਕਿ ਜਵਾਨੋ ਉੱਠੋ, ਆਪਣੇ ਅੰਦਰਲੇ ਨੂੰ ਜਗਾਓ, ਸਖਤ ਮਿਹਨਤ ਕਰੋ ਅਤੇ ਕੁਝ ਕਰਕੇ ਵਿਖਾਓ। ਜੋ ਕੁਝ ਮਾੜੀਆਂ ਹਾਲਤਾਂ ਵਿੱਚ ਮੜਚੂ ਜਿਹੇ ਸਰੀਰ ਦੇ ਮਿਲਖਾ ਸਿੰਘ ਨੇ ਕੀਤਾ, ਤੁਸੀਂ ਚੰਗੇਰੀਆਂ ਹਾਲਤਾਂ 'ਚ ਜੰਮ ਪਲ ਕੇ ਕਿਉਂ ਨਹੀਂ ਕਰ ਸਕਦੇ? ਕਰ ਸਕਦੇ ਹੋ ਜੇ ਨਿਸ਼ਚੇ ਕਰ ਆਪਣੀ ਜੀਤ ਕਰਨ ਦਾ ਦ੍ਰਿੜ ਇਰਾਦਾ ਧਾਰ ਲਓ। ਮਿਲਖਾ ਸਿੰਘ ਨਵੀਆਂ ਪੀੜ੍ਹੀਆਂ ਲਈ ਪ੍ਰੇਰਨਾ ਦਾ ਸੋਮ ਹੈ, ਭੁੱਲੇ ਭਟਕਿਆਂ ਲਈ ਰਾਹ ਦਸੇਰਾ, ਖਿਡਾਰੀਆਂ ਲਈ ਰੋਲ ਮਾਡਲ। ਮਿਲਖਾ ਸਿੰਘ ਦੇ ਸ਼ਬਦਾਂ 'ਚ ਭਾਰਤ 'ਚ ਟੈਲੈਂਟ ਦੀ ਘਾਟ ਨਹੀਂ, ਘਾਟ ਹੈ ਤਾਂ ਦ੍ਰਿੜ ਇਰਾਦੇ ਦੀ ਹੈ, ਅਨੁਸ਼ਾਸਨ ਦੀ ਹੈ ਅਤੇ ਸਖਤ ਮਿਹਨਤ ਦੀ ਹੈ। ਘਾਟ ਕਥਨੀ ਦੀ ਨਹੀਂ ਕਰਨੀ ਦੀ ਹੈ। ਗੱਲੀ ਬਾਤੀ ਸਾਡੇ ਨੇਤਾ ਮਹਾਨ ਹਨ, ਪਰ ਨਿਬੇੜੇ ਤਾਂ ਅਮਲਾਂ 'ਤੇ ਹੀ ਹੋਣੇ ਹੁੰਦੇ ਹਨ। ਪਿੜ ਭਾਵੇਂ ਖੇਡਾਂ ਦਾ ਹੋਵੇ, ਸਿਆਸਤ ਦਾ ਹੋਵੇ, ਸਰਵਿਸ ਦਾ ਹੋਵੇ ਜਾਂ ਕਿਸੇ ਵੀ ਕਾਰੋਬਾਰ ਦਾ ਹੋਵੇ, ਨਿਤਾਰਾ ਅਮਲਾਂ ਨਹੀਂ ਕਰਨਾ ਹੈ। ਭਾਰਤ ਦੀ ਬਦਬਖਤੀ ਹੈ ਕਿ ਇੱਥੇ ਗਾਲੜੀ ਮੂਹਰੇ ਲੱਗੇ ਹੋਏ ਨੇ ਤੇ ਕੰਮ ਕਰਨ ਵਾਲੇ ਪਿੱਛੇ ਲਾਏ ਹੋਏ ਨੇ। ਗਰੀਬਾਂ ਨੂੰ 2 ਮੰਨੀਆਂ ਦਾ ਫਿਕਰ ਹੈ, ਜਦਕਿ ਅਮੀਰਾਂ ਤੋਂ ਦੌਲਤ ਸਾਹਮਣੇ ਆਉਂਦੀ। ਗਰੀਬ ਹੋਰ ਗਰੀਬ ਹੋਈ ਜਾਂਦੇ ਨੇ ਤੇ ਅਮੀਰ ਹੋਰ ਅਮੀਰ। ਫਿਰ ਵੀ ਭਾਰਤ ਲਈ ਜਿੰਨੇ ਮੈਡਲ ਗਰੀਬ ਘਰਾਂ ਦੀਆਂ ਬੱਚਿਆਂ ਨੇ ਜਿੱਤੇ ਹਨ, ਅਮੀਰ ਘਰਾਂ ਦੇ ਲਾਡਲਿਆਂ ਨੇ ਉਹਦਾ 10ਵਾਂ ਹਿੱਸਾ ਵੀ ਨਹੀਂ ਜਿੱਤੇ। ਮਿਲਖਾ ਸਿੰਘ ਨੂੰ ਮੈਂ ਪਹਿਲੀ ਵਾਰ 1958 'ਚ ਫਿਲਮੀ ਪਰਦੇ 'ਤੇ ਦੌੜਦਾ ਵੇਖਿਆ ਸੀ। ਉਦੋਂ ਉਹਨੇ ਕਾਰਡਿਫ ਦੀਆਂ ਕਾਮਨਵੈਲਥ ਖੇਡਾਂ 'ਚੋਂ ਗੋਲਡ ਮੈਡਲ ਜਿੱਤਿਆ ਸੀ। ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਉਹਦੀ ਦੌੜ ਦਾ ਟ੍ਰੇਲਰ ਵਿਖਾਇਆ ਗਿਆ ਸੀ, ਜੋ ਅਸੀਂ ਜਗਰਾਉਂ ਦੇ ਰੀਗਲ ਸਿਨੇਮਾ ਘਰ 'ਚ ਵੇਖਿਆ। ਸੰਭਵ ਹੈ ਮੇਰੇ ਖੇਡ ਲੇਖਕ ਬਣਨ 'ਚ ਉਸ ਦੌੜ ਦਾ ਕੁਝ ਅਸਰ ਹੋਵੇ, ਪਰ ਮੈਂ 1962 'ਚ ਉਹਨੂੰ ਦਿੱਲੀ ਦੇ ਨੈਸ਼ਨਲ ਸਟੇਡੀਅਮ 'ਚ ਦੌੜਦੇ ਵੇਖਿਆ। ਨਾ ਸਿਰਫ ਵੇਖਿਆ ਬਲਕਿ ਉਸੇ ਟਰੈਕ ਉੱਤੇ ਅਸੀਂ ਦਿੱਲੀ ਯੂਨੀਵਰਸਿਟੀ ਦੇ ਐਥਲੀਟ ਵੀ ਪ੍ਰੈਕਟਿਸ ਕਰਦੇ ਸਾਂ। ਉਹ ਛੱਕ ਛੱਕ ਕਰਦਾ ਦੌੜਦਾ ਸੀ ਅਤੇ ਉਹਦਾ ਚਿੱਟਾ ਕੱਛਾ ਹਵਾ 'ਚ ਛੂਕਦਾ ਸੀ। ਕੋਚ ਚੌਹਾਨ ਉਹਦੀਆਂ ਸਪ੍ਰਿੰਟਾਂ ਲਵਾਈ ਜਾਂਦਾ ਅਤੇ ਸਟੋਪ ਵਾਚ ਨਾਲ ਟਾਈਮ ਨੋਟ ਕਰੀ ਜਾਂਦਾ ਸੀ। ਉਸ ਤੋਂ ਪਹਿਲਾਂ ਮੈਂ ਉਹਦੀਆਂ ਤਸਵੀਰਾਂ ਹੀ ਵੇਖੀਆਂ ਸਨ ਜਾਂ ਜਿੱਤਾਂ ਜਿੱਤਣ ਦੀਆਂ ਖਬਰਾਂ ਪੜ੍ਹੀਆਂ ਸਨ। ਪ੍ਰੈਕਟਿਸ ਕਰਨ ਪਿੱਛੋਂ ਪੌੜੀਆਂ ਤੋਂ ਆਇਆ ਅਤੇ ਮੈਂ ਵੀ ਉਹਦੇ ਨਾਲ ਹੱਥ ਮਿਲਾਇਆ। ਉਹਦੇ ਹੱਥ ਕੁੜੀਆਂ ਵਾਂਗ ਪਤਲੇ, ਉਂਗਲਾਂ ਪਤਲੀਆਂ ਅਤੇ ਕਲਾਈਆਂ ਵੀ ਪਤਲੀਆਂ ਸਨ। ਛਾਂਗਵਾਂ ਸੂਤਵਾਂ ਚਿਹਰਾ ਤਕੜੇ ਐਥਲੀਟਾਂ ਵਰਗਾ ਨਹੀਂ, ਮਾੜੇ ਪਾੜਿਆਂ ਵਰਗਾ ਸੀ। ਦੰਦ ਵੱਡੇ ਅਤੇ ਬੁੱਲ ਛੋ ਮੋਟੇ ਸਨ। ਗੱਲਾਂ ਜਾਬਾਂ 'ਚ ਵੜੀਆਂ ਪਈਆਂ ਸਨ। ਉਹ ਖਿਡਾਰੀ ਦੀ ਥਾਂ ਫਿਲੋਸਫਰ ਲੱਗਦਾ ਸੀ। ਸਿਰ 'ਤੇ ਵੱਡਾ ਸਾਰਾ ਜੂੜਾ ਸੀ ਜੋ ਚਿੱਟੇ ਰੁਮਾਲ ਨਾਲ ਬੱਧਾ ਸੀ। ਉਦੋਂ ਮੇਰਾ ਆਪਣਾ ਵਜ਼ਨ 70 ਕੁ ਕਿੱਲੇ ਸੀ, ਜਦਕਿ ਮਿਲਖਾ ਸਿੰਘ ਦਾ ਵਜ਼ਨ ਮੈਨੂੰ 60 ਕੁ ਕਿੱਲੋ ਲੱਗਾ। ਰੰਗ ਕਣਕ ਬੰਨਾ ਸੀ ਜੋ ਭਖਿਆ ਹੋਇਆ ਤਾਂਬੇ ਵਾਂਗ ਦਗ ਰਿਹਾ ਸੀ। ਉਹਦੇ ਨਾਲ ਹੀ ਪਹਿਲਵਾਨਾਂ ਵਰਗੇ ਥਰੋਰ ਪਰਦਮਨ ਸਿੰਘ ਅਤੇ ਬਲਕਾਰ ਸਿੰਘ ਹੋਰੀ ਸਨ। ਮੱਖਣ ਸਿੰਘ ਸੀ, ਗੁਰਬਚਨ ਰੰਧਾਵਾ ਸੀ ਅਤੇ ਤਰਲੋਕ ਸਿੰਘ ਅਤੇ ਮਹਿੰਦਰ ਸਿੰਘ ਹੋਰੀ ਸਨ, ਜਿਹੜੇ ਜਕਾਰਤਾ ਦੀਆਂ ਏਸ਼ੀਆਈ ਖੇਡਾਂ ਲਈ ਤਿਆਰੀ ਕਰ ਰਹੇ ਸਨ। ਨੈਸ਼ਨਲ ਸਟੇਡੀਅਮ ਵਿੱਚ ਸਾਡਾ 2 ਵਾਰ ਮੇਲ ਹੋਇਆ, ਪਰ ਉਦੋਂ ਖੁੱਲ੍ਹੀਆਂ ਗੱਲਾਂ ਨਾ ਹੋ ਸਕੀਆਂ। ਮਿਲਖਾ ਸਿੰਘ ਤੋਂ ਪਿੱਛੋਂ 400 ਮੀਟਰ ਦੌੜ 'ਚ ਅਜਮੇਰ ਸਿੰਘ ਚਮਕਿਆ, ਜੋ ਏਸ਼ੀਆ ਦਾ ਚੈਂਪੀਅਨ ਬਣਿਆ। ਉਹ ਮੇਰਾ ਮਿੱਤਰ ਸੀ। ਮੇਰੇ ਕਹਿਣ 'ਤੇ 66 ਵਿੱਚ ਉਹ ਮੈਨੂੰ ਚੰਡੀਗੜ੍ਹ ਮਿਲਖਾ ਸਿੰਘ ਦੇ ਘਰ ਲੈ ਗਿਆ। ਘਰ 'ਚ ਮਿਲਖਾ ਸਿੰਘ ਅਤੇ ਮੈਡਮ ਨਿਰਮਲ ਨਿਮੀ ਸਨ। ਮੈਡਮ ਖਾਣਾ ਬਣਾਉਣ ਦੇ ਆਰ ਲੱਗੇ ਰਹੇ ਅਤੇ ਅਸੀਂ ਗੱਲਾਂ ਕਰਦੇ ਰਹੇ। ਘਰੇਲੂ ਮਾਹੌਲ 'ਚ ਖੁੱਲ੍ਹ ਕੇ ਗੱਲਾਂ ਹੋਈਆਂ, ਇੰਟਰਵਿਊ ਕਰਨ ਦਾ ਸਵਾਦ ਆ ਗਿਆ। ਮਿਲਖਾ ਸਿੰਘ ਨੇ ਆਪਣਾ ਪਿਛੋਕੜ ਅਤੇ ਦੌੜਾਂ ਦੌੜਨ ਦਾ ਸੰਘਰਸ਼ ਖੁੱਲ੍ਹ ਕੇ ਬਿਆਨ ਕੀਤਾ। ਉਹਨੇ ਦੱਸਿਆ ਕਿ ਉਹ ਸਿਆਲ ਦੀ ਕਕਰੀਲੀ ਰਾਤ ਨੂੰ ਜੰਮਿਆ ਸੀ। ਕਿਹੜਾ ਦਿਨ ਸੀ, ਕਿਹੜੀ ਤਰੀਕ, ਕਿਹੜਾ ਸਾਲ, ਉਹ ਕਿਸੇ ਨੂੰ ਵੀ ਨਹੀਂ ਪਤਾ। ਉਹਨਾਂ ਦੇ ਪਿੰਡ ਬੱਚਿਆਂ ਦੇ ਜਨਮ ਦਿਨ ਯਾਦ ਰੱਖਣ ਦਾ ਉਦੋਂ ਰਿਵਾਜ਼ ਨਹੀਂ ਸੀ।
ਜੇ ਕੋਈ ਬੱਚਾ ਸਕੂਲ ਪੜ੍ਹ ਨਹੀਂ ਪਾਇਆ ਜਾਂਦਾ ਤਾਂ ਅਟੇ ਸਟੇ ਉਹਦੀ ਜਨਮ ਤਰੀਕ ਲਿਖਾ ਦਿੱਤੀ ਜਾਂਦੀ। ਉਸਤਾਦ ਆਪੇ ਲਿਖ ਲੈਂਦਾ ਅਟੇ ਸਟੇ ਨਾਲ ਉਹਦੀ ਜਨਮ ਤਰੀਕ 20 ਨਵੰਬਰ 1932 ਹੈ ਜੋ ਉਹਦੇ ਪਾਸਪੋਰਟ ਉੱਤੇ ਦਰਜ ਹੈ। ਉਂਝ ਕੋਈ ਉਹਨੂੰ 29 ਸਾਲ ਦਾ ਜੰਮਿਆ ਕਹਿੰਦਾ ਅਤੇ ਕੋਈ 35 ਦਾ, ਪਰ ਲੱਗਦਾ ਇਹ ਹੈ ਕਿ ਉਹ 31 ਤੋਂ 33 ਦੇ ਦਰਮਿਆਨ ਹੀ ਜੰਮਿਆ ਹੋਇਆ। ਉਸਦਾ ਜਨਮ ਪਿੰਡ ਗੋਬਿੰਦਪੁਰਾ, ਤਹਿਸੀਲ ਕੋਟ ਅੱਦੂ, ਜ਼ਿਲ੍ਹਾ ਮੁਜ਼ੱਫਰਗੜ੍ਹ, ਪੱਛਮੀ ਪੰਜਾਬ 'ਚ ਸਰਦਾਰ ਸੰਪੂਰਨ ਸਿੰਘ ਦੇ ਘਰ ਮਾਤਾ ਵਧਾਵੀ ਬਾਈ ਦੀ ਕੁੱਖੋਂ ਹੋਇਆ। ਵਧਾਵੀ ਬਾਈ ਦਾ ਪੇਕੜਾ ਨਾਮ ਚਾਵਲੀ ਬਾਈ ਸੀ। ਗੋਬਿੰਦਪੁਰਾ ਮੁਲਤਾਨ ਤੋਂ 100 ਕੁ ਕਿਲੋਮੀਟਰ ਦੱਖਣ ਪੱਛਮ ਵੱਲ ਸੀ। ਉਸ ਪਿੰਡ 'ਚ ਵਧੇਰੇ ਘਰ ਰਾਜਪੂਤ ਰਠੌੜ ਸਿੱਖਾਂ ਦੇ ਸਨ। ਮੁਸਲਮਾਨ ਉਸ ਪਿੰਡ ਵਿੱਚ ਨਾ ਹੋਣ ਬਰਾਬਰ ਸਨ। ਮਿਲਖਾ ਸਿੰਘ ਦੇ ਵਡੇਰੇ ਖੁਦ ਰਾਠੌਰ ਸਿੱਖ ਸਨ, ਜਿਨ੍ਹਾਂ ਦਾ ਪਿਛੋਕੜ ਰਾਜਪੂਤਾਂ ਨਾਲ ਜੋੜਿਆ ਜਾਂਦਾ ਹੈ। ਰਾਏ ਸਿੱਖ ਵੀ ਆਪਣਾ ਪਿਛੋਕੜ ਰਾਜਪੂਤਾਂ ਨਾਲ ਜੋੜਦੇ ਹਨ। ਮੈਂ ਜਦੋਂ ਫਾਜ਼ਿਲਕਾ ਪੜ੍ਹਦਾ ਸਾਂ ਤਾਂ ਅਕਸਰ ਰਾਠੌੜਾਂ ਦੇ ਮਹੱਲੇ 'ਚੋਂ ਲੰਘਦਾ ਸਾਂ ਅਤੇ ਭੂਆ ਫੁੱਫੜ ਦੇ ਪਿੰਡ ਕੋਠੇ ਰਾਏ ਸਿੱਖਾਂ 'ਚ ਰਹਿੰਦਾ ਸਾਂ। ਉਹਨਾਂ ਦੀਆਂ ਔਰਤਾਂ ਦੇ ਨਾਵਾਂ ਪਿੱਛੇ ਰਾਜਪੂਤਾਂ ਵਾਂਗ ਬਾਈ ਲਾਇਆ ਜਾਂਦਾ ਸੀ। ਬਾਈ ਨਾਂ ਅਜੇ ਵੀ ਪ੍ਰਚਲਿਤ ਹੈ। ਜਿਸ ਇਲਾਕੇ 'ਚ ਮਿਲਖਾ ਸਿੰਘ ਜੰਮਿਆ ਉਹ ਪੱਧਰਾ ਮੈਦਾਨੀ ਹੈ ਅਤੇ ਦੌੜਨ ਦੌੜਨ ਦੇ ਅਨੁਕੂਲ ਹੈ। ਪੂਰਬ ਵੱਲ ਦਰਿਆ ਝਨਾ ਵਗਦਾ ਹੈ, ਪੱਛਮ ਵੱਲ ਸਿੰਧ। ਉਹ ਫਲ ਮੇਵੇ ਖਜੂਰਾਂ ਕਣਕ ਕਪਾਹ ਅਤੇ ਕਮਾਦ ਆਦਿ ਦੀਆਂ ਭਰਪੂਰ ਫਸਲਾਂ ਦੇਣ ਵਾਲੀ ਧਰਤੀ ਹੈ। ਹੁਣ ਬਿਜਲੀ ਨੇ ਹੋਰ ਵੀ ਰੰਗ ਭਾਗ ਲਾ ਦਿੱਤੇ ਹਨ। ਮੁਜ਼ੱਫਰਗੜ੍ਹ ਮੁਲਤਾਨ ਤੋਂ ਡੇਰਾ ਗਾਜ਼ੀ ਖਾਨ ਨੂੰ ਜਾਂਦੀ ਜਰਨੈਲੀ ਸੜਕ ਉੱਤੇ ਆਬਾਦ ਹੈ। ਹੁਣ ਉੱਥੇ ਪਾਕਿਸਤਾਨ ਦਾ ਥਰਮਲ ਪਾਵਰ ਸਟੇਸ਼ਨ ਹੈ। ਜਦੋਂ ਮਿਲਖਾ ਸਿੰਘ ਜੰਮਿਆ ਉਦੋਂ ਉਹਨਾਂ ਦਾ ਪਰਿਵਾਰ ਥੋੜ੍ਹੀ ਜਿਹੀ ਜ਼ਮੀਨ ਉੱਤੇ ਖੇਤੀਬਾੜੀ ਕਰਦਾ ਸੀ। ਉਹਨਾਂ ਦੇ 2 ਕੱਚੇ ਕੋਠੇ ਸਨ। ਇੱਕ 'ਚ ਪਰਿਵਾਰ ਦੇ ਜੀ ਰਹਿੰਦੇ, ਦੂਜੇ 'ਚ ਤੂੜੀ ਪੱਠੇ ਪਏ ਹੁੰਦੇ ਅਤੇ ਸਿਆਲ 'ਚ ਡੰਗਰ ਬੱਝਦੇ। ਘਰ ਦੀ ਕਣਕ, ਘਰ ਦਾ ਦੁੱਧ ਘਿਓ, ਘਰ ਦਾ ਚਾਰਾ, ਘਰ ਦੀ ਸਬਜ਼ੀ ਭਾਜੀ ਖਾਣ ਪੀਣ ਲਈ ਹੁੰਦੀ। ਉਹ 10 ਨੌਵਾਂ ਦੀ ਕਿਰਤ ਕਰਦੇ ਅਤੇ ਰੱਬ ਦਾ ਸ਼ੁਕਰ ਮਨਾਉਂਦੇ। ਮਿਲਖਾ ਸਿੰਘ ਉਰੇ 8 ਭੈਣ ਭਾਈ ਸਨ, 5 ਭਰਾ ਅਤੇ 3 ਭੈਣਾਂ। ਵੱਡਾ ਅਮੀਰ ਸਿੰਘ, ਫਿਰ ਦੌਲਤ ਸਿੰਘ, ਮੱਖਣ ਸਿੰਘ, ਮਿਲਖਾ ਸਿੰਘ ਅਤੇ ਸਭ ਤੋਂ ਛੋਟਾ ਗੋਬਿੰਦ ਸਿੰਘ ਸੀ। ਭੈਣਾਂ ਈਸ਼ਰ, ਹਰਬੰਸ ਅਤੇ ਮੱਖਣੀ ਸਨ। ਮਾਂ ਸਵਖਤੇ ਉੱਠਦੀ, ਚੱਕੀ ਚੌਂਦੀ, ਧਾਰਾਂ ਕੱਢਦੀ, ਮਧਾਣੀ ਪਾਉਂਦੀ ਅਤੇ ਟੱਬਰ ਦਾ ਖਾਣਾ ਤਿਆਰ ਕਰਦੀ। ਦਾਲ ਰਿੱਝਦੀ, ਤੰਦੂਰ ਤਪਦਾ ਅਤੇ ਰੋਟੀਆਂ ਦੇ ਭੂਰ ਲੈਂਦੀ। ਮਾਂ ਘਰ ਦੇ ਜੀਆਂ ਨੂੰ ਰੀਝ ਨਾਲ ਖਾਣਾ ਖਵਾਉਂਦੀ। ਦਾਲ ਸਬਜ਼ੀ 'ਚ ਦੇਸੀ ਘਿਓ ਉੱਤਰ ਉੱਤਰ ਹੁੰਦਾ। ਉਹਨਾਂ ਦਿਨਾਂ 'ਚ ਧੀਆਂ ਪੁੱਤਰਾਂ ਦੇ ਛੋਟੇ ਹੁੰਦਿਆਂ ਦੇ ਵਿਆਹ ਕਰ ਦਿੱਤੇ ਜਾਂਦੇ ਸਨ। ਅਮੀਰ, ਦੌਲਤ, ਮੱਖਣ, ਹਰਬੰਸ ਅਤੇ ਈਸ਼ਰ ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਵਿਆਹ ਦਿੱਤੇ ਗਏ ਸਨ ਅਤੇ ਉਹਨਾਂ ਦੇ ਬਾਲ ਬੱਚੇ ਵੀ ਸਨ। ਵੰਡ ਵੇਲੇ ਮੱਖਣ ਸਿੰਘ ਫੌਜ ਵਿੱਚ ਸੀ ਅਤੇ ਮਿਲਖਾ ਸਿੰਘ ਸਕੂਲੇ ਪੜ੍ਹ ਰਿਹਾ ਸੀ। ਪਿਤਾ ਚਾਹੁੰਦਾ ਸੀ ਕਿ ਉਹਦੇ ਬੱਚੇ ਪੜ੍ਹ ਜਾਣ, ਪਰ ਗੋਬਿੰਦਪੁਰ ਵਿੱਚ ਪੜ੍ਹਾਈ ਦਾ ਕੋਈ ਖਾਸ ਪ੍ਰਬੰਧ ਨਹੀਂ ਸੀ। ਇੱਕ ਦਿਨ ਮੱਖਣ ਸਿੰਘ ਘਰਦਿਆਂ ਨੂੰ ਦੱਸੇ ਬਿਨਾਂ ਫੌਜ 'ਚ ਭਰਤੀ ਹੋ ਗਿਆ। ਮਾਂ ਉਹਦੇ ਵਿਯੋਗ 'ਚ ਰੋਣ ਕੁਰਲਾਉਣ ਲੱਗੀ। ਉਹਨੇ ਦਿਨ ਹੀ ਦੂਜੀ ਵਿਸ਼ਵ ਜੰਗ ਦੇ ਬੱਦਲ ਛਾਏ ਸਨ। ਮਾਂ ਆਪਣੇ ਪਤੀ ਨੂੰ ਬਾਰ ਬਾਰ ਕਹਿੰਦੀ ਕਿ ਮੱਖਣ ਨੂੰ ਲੱਭੋ ਅਤੇ ਮੁੜ ਕੇ ਘਰ ਲਿਆਓ, ਨਹੀਂ ਤਾਂ ਮੈਂ ਨਹੀਂ ਬਚਦੀ। ਪਿਤਾ ਮੱਖਣ ਨੂੰ ਲੱਭਦਾ ਮਦਰਾਸ ਗਿਆ ਅਤੇ 2 ਹਫ਼ਤਿਆਂ ਦੀ ਭਾਲ ਪਿੱਛੋਂ ਪੁੱਤਰ ਨੂੰ ਮਿਲਿਆ। ਮੱਖਣ ਸਿੰਘ ਨੇ ਕਿਹਾ ਕਿ ਮੈਂ ਫੌਜ 'ਚ ਠੀਕ ਠਾਕ ਹਾਂ ਅਤੇ 6 ਮਹੀਨਿਆਂ ਬਾਅਦ ਛੁੱਟੀ ਮਿਲਣ 'ਤੇ ਪਿੰਡ ਆਵਾਂਗਾ। ਪਿਤਾ ਨੇ ਪਿੰਡ ਪਰਤ ਕੇ ਮੱਖਣ ਦੀ ਰਾਜੀ ਖੁਸ਼ੀ ਦੱਸੀ। ਮਾਂ ਸੰਭਲ ਗਈ। ਵੱਡੇ 3 ਪੁੱਤਰ ਪੜ੍ਹ ਨਹੀਂ ਸੀ ਸਕੇ। ਪਿਤਾ ਸਮਝਦਾ ਸੀ ਕੋਈ ਪੜ੍ਹ ਲਏਗਾ ਤਾਂ ਉਹਦੀ ਜੂਨ ਸਵਰ ਜਾਏਗੀ। ਮਿਲਖਾ ਸਿੰਘ ਦਾ ਬਚਪਨ ਖੇਡਣ ਮਲਣ ਵਾਲੇ ਨਿਆਣਿਆਂ ਵਾਂਗ ਬੀਤ ਰਿਹਾ ਸੀ। ਉਹਨੂੰ ਉਹਦੀ ਰੁਚੀ ਦੇ ਉਲਟ ਲਾਗਲੇ ਪਿੰਡ ਪੜ੍ਹਨੇ ਪਾ ਦਿੱਤਾ ਗਿਆ। ਉਹ ਬੋਰੀ ਬਸਤਾ ਲੈ ਕੇ ਮਦਰੱਸੇ ਜਾਂਦਾ ਜਿੱਥੇ ਮੌਲਵੀ ਗੁਲਾਮ ਮੁਹੰਮਦ ਉਹਨੂੰ ਉਰਦੂ ਦੇ ਅੱਖਰ ਸਿਖਾਉਂਦਾ ਅਤੇ ਹਿਸਾਬ ਦੇ ਸਵਾਲ ਸਮਝਾਉਂਦਾ। ਮਦਰੱਸੇ ਤੋਂ ਛੁੱਟੀ ਮਿਲਦੀ ਤਾਂ ਟਟੀਰੀ ਬਣਿਆ ਘਰ ਨੂੰ ਦੌੜਦਾ। ਪ੍ਰਾਇਮਰੀ ਪਾਸ ਕਰਨ ਪਿੱਛੋਂ ਉਹਨੂੰ ਕੋਟ ਅੱਦੂ ਦੇ ਸਕੂਲ ਵਿੱਚ ਪੜ੍ਹਨੇ ਪਾਇਆ ਗਿਆ। ਉਹਦੇ ਨਾਲ ਉਹਦੇ ਪਿੰਡ ਦਾ ਸਾਹਿਬ ਸਿੰਘ ਵੀ ਸੀ। ਕੋਟ ਅੱਦੂ ਗੋਬਿੰਦਪੁਰੇ ਤੋਂ 7 ਮੀਲ ਸੀ, ਜਿੱਥੇ ਪਹੁੰਚਣ ਨੂੰ 2 ਘੰਟੇ ਲੱਗਦੇ। ਸਵੇਰੇ ਮੁਲਤਾਨ ਵਾਲੀ ਗੱਡੀ ਲੰਘਦੀ ਤਾਂ ਘਰੋਂ ਤੁਰ ਪੈਂਦੇ। ਗੱਡੀ ਸਕੂਲ ਲੱਗਣ ਤੋਂ 2 ਘੰਟੇ ਪਹਿਲਾਂ ਲੰਘਦੀ ਸੀ, ਜਿਸ ਨਾਲ ਪਤਾ ਲੱਗ ਜਾਂਦਾ ਸੀ ਸਕੂਲ ਜਾਣ ਦਾ ਵਕਤ ਹੋ ਗਿਆ। ਉਸ ਇਲਾਕੇ 'ਚ ਗਰਮੀ ਇੰਨੀ ਪੈਂਦੀ ਕਿ ਪਾਰਾ 50 ਡਿਗਰੀ ਤੋਂ ਵੀ ਉੱਪਰ ਚਲਾ ਜਾਂਦਾ। ਪੜ੍ਹਨ ਉਹ ਨੰਗੇ ਪੈਰੀਂ ਜਾਂਦੇ। ਰੇਤਲੇ ਰਾਹ ਉੱਤੇ ਮਿਲਖਾ ਸਿੰਘ ਦੇ ਪੈਰ ਤਪਦੇ ਤਾਂ ਦੌੜ ਕੇ ਕਿਸੇ ਕਿੱਕਰੀ ਦੀ ਛਾਵੇਂ ਖੜ ਕੇ ਠੰਡੇ ਕਰਦਾ। ਫਿਰ ਛਾਂ ਤੋਂ ਛਾਂ ਤੱਕ ਦੌੜਦਾ, ਖੜਦਾ, ਦੌੜਦਾ, ਉਹ 7 ਮੀਲ ਦਾ ਪੈਂਡਾ ਮੁਕਾਉਂਦਾ, ਘਰ ਪਹੁੰਚਦਾ। ਤੱਤੀ ਰੇਤ ਉੱਤੇ ਲਾਈਆਂ ਦੌੜਾਂ ਉਹਦੇ ਜੀਵਨ 'ਚ ਮੁੱਢਲੀਆਂ ਦੌੜਾਂ ਸਨ ਜੋ ਬਾਅਦ ਵਿੱਚ ਓਲੰਪਿਕ ਖੇਡਾਂ ਤੱਕ ਜਾ ਪੁੱਜੀਆਂ। ਸਿਆਲ 'ਚ ਠਾਰੀ ਹੁੰਦੀ ਤਾਂ ਦੌੜ ਦੌੜ ਕੇ ਪੈਰ ਨਿੱਘੇ ਕਰਦਾ।
ਇੰਜ ਉਹਦੀਆਂ ਲੱਤਾਂ 'ਚ ਤਾਕਤ ਭਰਦੀ ਗਈ ਪਰ ਸਰੀਰ ਕਹਿਰਾ ਹੀ ਰਿਹਾ। ਫਿਰ 1947 ਦਾ ਸਾਲ ਆਇਆ, ਪੰਜਾਬੀਆਂ ਵੱਢ ਟੁੱਕ ਦਾ ਸਾਲ। ਰਾਵਲਪਿੰਡੀ ਅਤੇ ਡੇਰਾ ਗਾਜ਼ੀ ਖਾਨ ਵੱਲੋਂ ਮਾਰ ਧਾੜ ਦੀਆਂ ਖਬਰਾਂ ਮੁਲਤਾਨ ਮੁਜ਼ੱਫਰਗੜ੍ਹ ਵੱਲ ਵੀ ਪੁੱਜਣ ਲੱਗੀਆਂ। ਪੱਛਮੀ ਪੰਜਾਬ ਵਿੱਚੋਂ ਹਿੰਦੂ ਸਿੱਖ ਕੱਢੇ ਜਾਣ ਲੱਗੇ ਅਤੇ ਪੂਰਬੀ ਪੰਜਾਬ ਵਿੱਚੋਂ ਮੁਸਲਮਾਨ। ਹੋਰਨਾਂ ਪਿੰਡਾਂ ਦੇ ਜਨੂੰਨੀਆਂ ਵੱਲੋਂ ਗੋਬਿੰਦਪੁਰ ਵੀ ਧਮਕੀਆਂ ਪੁੱਜਣ ਲੱਗੀਆਂ ਕਿ ਜਾਂ ਤਾਂ ਮੁਸਲਮਾਨ ਬਣ ਜਾਓ ਨਹੀਂ ਫਿਰ ਲੁੱਟੇ ਪੁੱਟੇ ਅਤੇ ਮਾਰੇ ਜਾਣ ਲਈ ਤਿਆਰ ਹੋ ਜਾਓ। ਪਿੰਡ ਦੇ ਹਿੰਦੂ ਸਿੱਖਾਂ ਨੇ ਗੁਰਦੁਆਰੇ 'ਚ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਨਾ ਉਹ ਧਰਮ ਛੱਡਣਗੇ ਅਤੇ ਨਾ ਹੀ ਪਿੰਡ ਛੱਡਣਗੇ। ਆਲੇ ਦੁਆਲੇ ਦੇ ਪਿੰਡਾਂ ਵਿੱਚ ਹਿੰਦੂ ਸਿੱਖਾਂ ਦੇ ਘਰ ਲੁੱਟੇ ਪੁੱਟੇ ਅਤੇ ਸਾੜੇ ਜਾ ਰਹੇ ਸਨ, ਬੰਦੇ ਮਾਰੇ ਜਾ ਰਹੇ ਸਨ ਅਤੇ ਧੀਆਂ ਭੈਣਾਂ ਦੀ ਅਸਮਤ ਰੋਲੀ ਜਾ ਰਹੀ ਸੀ। ਚੁਫੇਰੇ ਸਹਿਮ ਦਾ ਮਾਹੌਲ ਸੀ। ਕਈ ਮਾਪੇ ਆਪਣੀਆਂ ਜਵਾਨ ਧੀਆਂ ਨੂੰ ਆਪਣੇ ਹੱਥੀਂ ਮਾਰ ਰਹੇ ਸਨ ਤਾਂ ਕਿ ਉਹ ਬਲਾਤਕਾਰਾਂ ਤੋਂ ਬਚ ਜਾਣ। ਉਦੋਂ ਮੱਖਣ ਸਿੰਘ ਦੀ ਰੈਜੀਮੈਂਟ ਮੁਲਤਾਨ 'ਚ ਸੀ, ਉਹਨੂੰ ਪਤਾ ਲੱਗਾ ਕਿ ਉਹਦਾ ਪਿੰਡ ਖਤਰੇ 'ਚ ਹੈ। ਉਹਨੇ ਆਪਣੇ ਕਮਾਂਡਰ ਨੂੰ ਇਸ ਬਾਰੇ ਦੱਸਿਆ। ਕਮਾਂਡਰ ਨੇ ਮੱਖਣ ਸਿੰਘ ਨਾਲ ਕੁਝ ਸਿਪਾਹੀ ਭੇਜ ਦਿੱਤੇ। ਜਦੋਂ ਕੋਟ ਅੱਧੂ ਪੁੱਜੇ ਤਾਂ ਸ਼ਹਿਰ ਵਿੱਚ ਹਿੰਦੂ ਸਿੱਖਾਂ ਦੇ ਘਰ ਜਲ ਰਹੇ ਸਨ, ਜਨੂੰਨੀ ਲੁਟੇਰੇ ਮਾਰੋ ਮਾਰ ਕਰਦੇ ਫਿਰ ਰਹੇ ਸਨ। ਸ਼ਹਿਰ ਦੀ ਪੁਲਿਸ ਦੰਗਾਕਾਰੀਆਂ ਨਾਲ ਰਲੀ ਹੋਈ ਸੀ। ਥਾਣੇਦਾਰ ਨੇ ਮੱਖਣ ਸਿੰਘ ਹੋਰਾਂ ਨੂੰ ਕਿਹਾ ਕਿ ਉਹ ਪੁਲਿਸ ਸਟੇਸ਼ਨ ਚਲੇ ਚੱਲਣ, ਥਾਣੇ ਤੋਂ ਉਹਨਾਂ ਨਾਲ ਪੁਲਿਸ ਦੇ ਸਿਪਾਹੀ ਭੇਜ ਦੇਣਗੇ ਤਾਂ ਜੋ ਉਹਨਾਂ ਦੇ ਪਿੰਡ ਵਾਸੀਆਂ ਨੂੰ ਸੁਰੱਖਿਅਤ ਭਾਰਤ ਪਹੁੰਚਾਇਆ ਜਾ ਸਕੇ। ਮੱਖਣ ਸਿੰਘ ਹੋਰੀ ਪੁਲਿਸ ਦੀ ਚਾਲ 'ਚ ਆ ਗਏ। ਜਿਉਂ ਹੀ ਮੱਖਣ ਸਿੰਘ ਹੋਰੀ ਥਾਣੇ ਪਹੁੰਚੇ ਉਹਨਾਂ ਦੇ ਹਥਿਆਰ ਲੈ ਲਏ ਗਏ ਕਿ ਉਹ ਸੁਰੱਖਿਅਤ ਰਹਿਣਗੇ। ਮਿਲਟਰੀ ਅਨੁਸ਼ਾਸਨ ਦੇ ਪੱਕੇ ਫੌਜੀ ਸਮਝਦੇ ਸਨ ਕਿ ਦੰਗੇ ਰੋਕਣ ਦੀ ਜ਼ਿੰਮੇਵਾਰੀ ਪੁਲਿਸ ਦੀ ਹੈ, ਪਰ ਪੁਲਿਸ ਉਹਨਾਂ ਨਾਲ ਦਾਅ ਖੇਡ ਗਈ ਅਤੇ ਨਿਹੱਥੇ ਕੀਤੇ ਫੌਜੀਆਂ ਨੂੰ ਹਵਾਲਾ 'ਚ ਡੱਕ ਦਿੱਤਾ। ਪਿੰਡ ਵਾਸੀਆਂ ਨੂੰ ਪਤਾ ਲੱਗਾ ਤਾਂ ਸੰਪੂਰਨ ਸਿੰਘ ਥਾਣੇ ਵਿੱਚ ਮੱਖਣ ਸਿੰਘ ਦਾ ਪਤਾ ਲੈਣ ਗਿਆ। ਮੱਖਣ ਸਿੰਘ ਨੇ ਆਪਣੇ ਪਿਤਾ ਨੂੰ ਦੱਸ ਦਿੱਤਾ ਕਿ ਹੁਣ ਪਿੰਡ ਵਾਸੀਆਂ ਦੀ ਜਾਨ ਖਤਰੇ 'ਚ ਹੈ, ਇਸ ਲਈ ਤੁਸੀਂ ਤੁਰੰਤ ਨਿਕਲ ਜਾਓ। ਪਿਤਾ ਪਿੰਡ ਮੁੜਿਆ ਤਾਂ ਲੋਕਾਂ ਨੇ ਇਕੱਠ ਕਰਕੇ ਫੈਸਲਾ ਕੀਤਾ ਕਿ ਪਿੰਡ ਕਿਸੇ ਹਾਲਤ ਵਿੱਚ ਵੀ ਨਹੀਂ ਛੱਡਣਾ, ਮਰਨਾ ਮਨਜ਼ੂਰ ਪਰ ਧਰਮ ਨਹੀਂ ਬਦਲਣਾ। ਔਰਤਾਂ ਨੂੰ ਗੁਰਦੁਆਰੇ ਅੰਦਰ ਭੇਜ ਕੇ ਬੰਦਿਆਂ ਨੇ ਪਿੰਡ ਦੁਆਲੇ ਪਹਿਰੇ ਲਾ ਲਏ। ਉੱਧਰ ਪੁਲਿਸ ਨੇ ਜਨੂੰਨੀਆਂ ਨੂੰ ਹਥਿਆਰ ਦੇ ਕੇ ਗੋਬਿੰਦਪੁਰੇ 'ਚ ਕਤਲਾਮ ਕਰਨ ਦੀ ਖੁੱਲ੍ਹ ਦੇ ਦਿੱਤੀ। ਉਹ ਨਾਅਰੇ ਮਾਰਦੇ ਅਤੇ ਬਲਦੀਆਂ ਮਿਸਾਲਾਂ ਲੈ ਕੇ ਤੜਕੇ 4 ਵਜੇ ਪਿੰਡ ਦੀ ਜੂਹ 'ਤੇ ਪਹੁੰਚ ਗਏ। ਪਿੰਡ ਦਾ ਨੰਬਰਦਾਰ ਹੌਸਲੇ ਨਾਲ ਘੋੜੇ 'ਤੇ ਸਵਾਰ ਹੋ ਕੇ ਉਹਨਾਂ ਕੋਲ ਪਹੁੰਚਿਆ ਅਤੇ ਪਿੰਡ ਦਾ ਫੈਸਲਾ ਦੱਸਿਆ ਕਿ ਨਾ ਤਾਂ ਉਹ ਪਿੰਡ ਛੱਡਣਗੇ ਅਤੇ ਨਾ ਹੀ ਧਰਮ ਬਦਲਣਗੇ। ਨੰਬਰਦਾਰ ਨੂੰ ਉਮੀਦ ਸੀ ਕਿ ਲੁਟੇਰੇ ਵਾਪਸ ਪਰਤ ਜਾਣਗੇ, ਪਰ ਉਹ ਤਾਂ ਗੋਲੀ ਸਿੱਕੇ ਨਾਲ ਲੈਸ ਸਨ। ਨੰਬਰਦਾਰ ਮੁੜਨ ਲੱਗਾ ਤਾਂ ਕਿਸੇ ਨੇ ਪਿੱਛੋਂ ਗੋਲੀ ਮਾਰ ਕੇ ਉਹਨੂੰ ਢੇਰ ਕਰ ਦਿੱਤਾ। ਫਿਰ ਹਮਲਾਵਰ ਮਾਰੋ ਮਾਰ ਕਰਦੇ ਪਿੰਡ ਉੱਤੇ ਆ ਚੜ੍ਹੇ। ਪਿੰਡ ਵਾਸੀਆਂ ਕੋਲ ਡਾਂਗਾਂ ਤਲਵਾਰਾਂ ਅਤੇ ਕੁਹਾੜੀਆਂ ਹੀ ਸਨ। ਉਹ ਜਿਨ੍ਹਾਂ ਕੋਲ ਲੜ ਸਕਦੇ ਸਨ ਲੜੇ, ਪਰ ਗੋਲੀ ਸਿੱਕੇ ਨਾਲ ਹਥਿਆਰਬੰਦ ਹਮਲਾਵਰਾਂ ਅੱਗੇ ਉਹਨਾਂ ਦੀ ਕੋਈ ਵਾਹ ਨਾ ਚੱਲੀ। ਮਿਲਖਾ ਸਿੰਘ ਲੁੱਕ ਕੇ ਜਾਨ ਬਚਾ ਰਿਹਾ ਸੀ। ਪਿੰਡ 'ਚ ਕੋਹਰਾਮ ਮੱਚਿਆ ਪਿਆ ਸੀ। ਉਹਨੇ ਵੇਖਿਆ ਉਹਦੀਆਂ ਅੱਖਾਂ ਸਾਹਮਣੇ ਉਹਦੇ ਘਰ ਦੇ ਜੀਆਂ ਨੂੰ ਮਾਰਿਆ ਜਾ ਰਿਹਾ ਸੀ। ਲਹੂ ਲੁਹਾਣ ਹੋਏ ਪਿਤਾ ਨੇ ਮਿਲਖਾ ਸਿੰਘ ਨੂੰ ਵੇਖਿਆ ਤਾਂ ਉਹਨੇ ਮਰਨ ਤੋਂ ਪਹਿਲਾਂ ਆਖਰੀ ਬੋਲ ਬੋਲੇ, ਦੌੜ ਜਾ ਪੁੱਤਰਾ ਦੌੜ ਜਾ। ਮਿਲਖਾ ਸਿੰਘ ਜਾਨ ਬਚਾਉਂਦਾ ਗੋਬਿੰਦਪੁਰੇ ਤੋਂ ਦੌੜ ਗਿਆ। ਪੈਰੋਂ ਨੰਗਾ ਹਮਲਾਵਰਾਂ ਤੋਂ ਉਤਰਹਿੰਦਾ ਡੰਡੀਆਂ ਪਗਡੰਡੀਆਂ ਅਤੇ ਖੇਤਾਂ ਵਿੱਚ ਦੀ ਦੌੜਦਾ ਉਹ ਕੋਟ ਅੱਧੂ ਦੇ ਰੇਲਵੇ ਸਟੇਸ਼ਨ 'ਤੇ ਪੁੱਜਾ ਅਤੇ ਸਾਹਮਣੇ ਖੜ੍ਹੀ ਗੱਡੀ ਦੇ ਪਹਿਲੇ ਡੱਬੇ 'ਚ ਚੜ੍ਹ ਕੇ ਬੈਂਚ ਹੇਠ ਲੁੱਕ ਗਿਆ। ਗੱਡੀ ਲਹੂ ਨਾਲ ਲਿਬੜੀ ਹੋਈ ਸੀ ਜਿਵੇਂ ਉਹਦੇ ਵਿੱਚ ਵੀ ਵੱਢ ਟੁੱਕ ਕੀਤੀ ਗਈ ਹੋਵੇ। ਜਿਸ ਡੱਬੇ 'ਚ ਮਿਲਖਾ ਸਿੰਘ ਲੁਕਿਆ ਉਹ ਜਨਾਨਾ ਡੱਬਾ ਸੀ। ਬੁਰਕੇ ਵਾਲੀਆਂ ਕੁਝ ਜਨਾਨੀਆਂ ਉਸ ਡੱਬੇ 'ਚ ਚੜ੍ਹੀਆਂ ਤਾਂ ਬੈਂਚ ਹੇਠ ਲੁਕਿਆ ਜੂੜੇ ਵਾਲਾ ਮੁੰਡਾ ਉਹਨਾਂ ਦੀ ਨਜ਼ਰੇ ਪੈ ਗਿਆ। ਉਹ ਜੇਬ ਕਤਰਾ ਸਮਝ ਕੇ ਰੌਲਾ ਪਾਉਣ ਲੱਗਿਆ ਤਾਂ ਮਿਲਖਾ ਸਿੰਘ ਨੇ ਮਿਹਨਤ ਕਰਦਿਆਂ ਉਹਨਾਂ ਦੇ ਪੈਰ ਪਕੜ ਲਏ। ਉਹਨੇ ਤਰਲਾ ਕੀਤਾ ਕਿ ਉਹਦੇ ਮਾਪੇ ਮਾਰੇ ਗਏ ਹਨ ਅਤੇ ਉਹ ਜਾਨ ਬਚਾ ਕੇ ਦੌੜਿਆ, ਜੇ ਉਹਨਾਂ ਨੇ ਰੌਲਾ ਪਾਇਆ ਤਾਂ ਉਹਨੂੰ ਵੀ ਮਾਰ ਦਿੱਤਾ ਜਾਏਗਾ। ਜਨਾਨੀਆਂ ਵਿੱਚੋਂ ਕੁਦਰਤੋਂ ਦਇਆ ਵੱਧ ਹੁੰਦੀ ਹੈ। ਮਾਸੂਮ ਮਿਲਖਾ ਸਿੰਘ 'ਤੇ ਤਰਸ ਕਰਦੀਆਂ ਚੁੱਪ ਕਰ ਗਈਆਂ ਅਤੇ ਉਹਨੂੰ ਲੁਕਿਆ ਰਹਿਣ ਦਿੱਤਾ। ਗੱਡੀ ਚੱਲ ਪਈ। ਜਨਾਨਾ ਡੱਬਾ ਹੋਣ ਕਰਕੇ ਉਹ ਕਿਸੇ ਦੀ ਨਜ਼ਰੇ ਨਾ ਪੈ ਸਕਿਆ, ਵਰਨਾ ਰਾਹ ਵਿੱਚ ਹੀ ਗੱਡੀ 'ਚੋਂ ਉਤਾਰ ਲਿਆ ਜਾਂਦਾ ਅਤੇ ਮਾਰ ਦਿੱਤਾ ਜਾਂਦਾ। ਡਰਿਆ ਸਹਿਮਿਆ ਉਹ ਮੁਲਤਾਨ ਪੁੱਜ ਗਿਆ, ਜਿੱਥੇ ਉਹ ਪਹਿਲਾਂ ਵੀ ਆਪਣੇ ਵੱਡੇ ਭਰਾ ਮੱਖਣ ਸਿੰਘ ਕੋਲ ਜਾ ਆਇਆ ਸੀ। ਰੇਲਵੇ ਸਟੇਸ਼ਨ ਤੋਂ ਸਿੱਧਾ ਫੌਜ ਦੀਆਂ ਬੈਰਕਾਂ 'ਚ ਮੱਖਣ ਸਿੰਘ ਦੇ ਕੁਆਟਰ ਪੁੱਜਾ। ਉੱਥੇ ਉਹਦੀ ਭਰਜਾਈ ਜੀਤ ਆਪਣੇ ਪਤੀ ਦੀ ਉਡੀਕ 'ਚ ਸੀ, ਜੋ ਅਜੇ ਮੁੜਿਆ ਨਹੀਂ ਸੀ। ਮੱਖਣ ਸਿੰਘ 3-4 ਦਿਨਾਂ ਬਾਅਦ ਮੁੜਿਆ ਤਾਂ ਦੋਵੇਂ ਭਰਾ ਫੁੱਟ ਫੁੱਟ ਕੇ ਰੋਏ ਅਤੇ ਜੀਤ ਉਹਨੂੰ ਵਰਾਉਂਦੀ ਰਹੀ। ਮੱਖਣ ਸਿੰਘ ਨੇ ਦੱਸਿਆ ਕਿ ਸਾਨੂੰ ਕੋਟ ਅੱਦੂ ਦੀ ਪੁਲਿਸ ਨੇ ਬੰਦੀ ਬਣਾ ਲਿਆ ਸੀ। ਜਦੋਂ ਅਸੀਂ ਵਾਪਸ ਨਾ ਮੁੜ ਸਕੇ ਤਾਂ ਸਾਡੇ ਕਮਾਂਡੈਂਟ ਆਫਿਸਰ ਨੇ ਪੁਲਿਸ ਨੂੰ ਟੈਲੀਫੋਨ ਕੀਤਾ, ਪਰ ਉਹਨੂੰ ਕੋਈ ਜਵਾਬ ਨਾ ਮਿਲਿਆ। ਫਿਰ ਉਹ ਆਪ ਸਿਪਾਹੀਆਂ ਦੇ 2 ਟਰੱਕ ਲੈ ਕੇ ਕੋਟ ਅੱਦੂ ਆਇਆ ਅਤੇ ਸਾਨੂੰ ਪੁਲਿਸ ਦੀ ਕੈਦ 'ਚੋਂ ਛੁਡਾਇਆ।
ਉੱਥੋਂ ਅਸੀਂ ਗੋਬਿੰਦਪੁਰੇ ਗਏ ਤਾਂ ਪਿੰਡ ਵਿੱਚ ਗਿਰਜਾਂ ਤੇ ਕੁੱਤੇ ਲਾਸ਼ਾਂ ਦਾ ਮਾਸ ਚੂੰਡ ਰਹੇ ਸਨ। ਚਾਰ ਚੁਫੇਰੇ ਲਹੂ ਡੁੱਲਿਆ ਹੋਇਆ ਸੀ, ਜਿਉਂਦਾ ਇੱਕ ਬੰਦਾ ਵੀ ਪਿੰਡ 'ਚੋਂ ਨਾ ਲੱਭਿਆ। ਗਲੀਆਂ ਸੜੀਆਂ ਲਾਸ਼ਾਂ ਬੋ ਮਾਰ ਰਹੀਆਂ ਸਨ। ਵੱਡੀਆਂ ਟੁੱਕੀਆਂ ਉਹ ਇੰਨੀਆਂ ਬੇਪਛਾਣ ਹੋ ਚੁੱਕੀਆਂ ਸਨ ਕਿ ਘਰ ਦੇ ਜੀਆਂ ਨੂੰ ਪਛਾਣਨਾ ਵੀ ਮੁਸ਼ਕਲ ਸੀ। ਸਿਪਾਹੀਆਂ ਨੇ ਸਾਰੀਆਂ ਲਾਸ਼ਾਂ ਦਾ ਇੱਕ ਥਾਂ ਢੇਰ ਲਾਇਆ, ਕੁਝ ਲੱਕੜਾਂ ਇਕੱਠੀਆਂ ਕੀਤੀਆਂ ਤੇ ਮਿੱਟੀ ਦਾ ਤੇਲ ਪਾ ਕੇ ਲਾਸ਼ਾਂ ਦਾ ਸੰਸਕਾਰ ਕਰ ਦਿੱਤਾ। ਇਹ ਤਾਂ ਬਾਅਦ 'ਚ ਪਤਾ ਲੱਗਾ ਕਿ ਮਿਲਖਾ ਸਿੰਘ ਦੇ ਮਾਂ ਬਾਪ, ਵੱਡੇ ਭਰਾ ਅਮੀਰ ਤੇ ਦੌਲਤ ਦੇ ਪਰਿਵਾਰ, ਭੈਣ ਮੱਖਣੀ ਤੇ ਛੋਟੇ ਭਰਾ ਗੋਬਿੰਦੇ ਸਮੇਤ ਸਾਰੇ ਮਾਰ ਦਿੱਤੇ ਗਏ ਸਨ। ਪਿੱਛੋਂ ਖਬਰ ਮਿਲੀ ਕਿ ਅਮੀਰ ਤੇ ਦੌਲਤ ਨੇ ਮਰਨ ਤੋਂ ਪਹਿਲਾਂ ਆਪਣੀਆਂ ਪਤਨੀਆਂ ਤੇ ਧੀਆਂ ਆਪਣੇ ਹੱਥੀਂ ਮਾਰ ਦਿੱਤੀਆਂ ਸਨ ਕਿ ਹਮਲਾਵਰਾਂ ਦੀ ਹਵਸ ਦਾ ਸ਼ਿਕਾਰ ਨਾ ਹੋਣ। ਗੁਰਦੁਆਰੇ ਨੂੰ ਅੱਗ ਲਾਈ ਗਈ ਤਾਂ ਮਿਲਖਾ ਸਿੰਘ ਦੀ ਭੈਣ ਹਰਬੰਸ ਕੁਝ ਸਮੇਂ ਲਈ ਬਾਹਰ ਗਈ ਹੋਈ ਸੀ। ਜਦੋਂ ਉਹਨੇ ਆਪਣੀ ਧੀ ਦੀਆਂ ਚੀਕਾਂ ਸੁਣੀਆਂ ਤਾਂ ਉਹ ਮੁੜ ਗੁਰਦੁਆਰੇ 'ਚ ਗਈ ਤੇ ਅੱਗ ਦੀਆਂ ਲਾਟਾਂ 'ਚੋਂ ਧੀ ਨੂੰ ਕੱਢ ਲਿਆਈ। ਅਜਿਹੀ ਸੀ ਮਾਂ ਦੀ ਮਮਤਾ। ਮੁਲਤਾਨ ਦੀਆਂ ਫੌਜੀ ਬੈਰਕਾਂ ਵਿੱਚ ਹਿੰਦੂ ਸਿੱਖਾਂ ਦੇ ਪਰਿਵਾਰਾਂ ਨੂੰ ਖਤਰਾ ਵੇਖਦਿਆਂ ਆਰਮੀ ਵੱਲੋਂ ਸਰਕੂਲਰ ਕੱਢਿਆ ਗਿਆ ਕਿ ਪਰਿਵਾਰਾਂ ਨੂੰ ਭਾਰਤ ਭੇਜ ਦਿੱਤਾ ਜਾਏ। ਹੋਰਨਾਂ ਪਰਿਵਾਰਾਂ ਨਾਲ ਮਿਲਖਾ ਸਿੰਘ ਤੇ ਉਹਦੀ ਭਰਜਾਈ ਜੀਤ ਫੌਜੀ ਟਰੱਕ ਨਾਲ ਚੜ੍ਹ ਗਏ ਤੇ ਹੁਸੈਨੀਵਾਲਾ ਦੇ ਪੁਲ ਉੱਤੋਂ ਦੀ ਫਿਰੋਜ਼ਪੁਰ ਪੁੱਜੇ। 8 ਘੰਟਿਆਂ ਦਾ ਉਹ ਸਫ਼ਰ ਬੜਾ ਖੌਫਨਾਕ ਸੀ। ਥਾਂ ਪਰ ਥਾਂ ਗੋਲੀਆਂ ਚੱਲਦੀਆਂ ਤੇ ਟਰੱਕ 'ਚੋਂ ਲਾਸ਼ਾਂ ਦੇ ਢੇਰ ਦਿਸਦੇ, ਪਾਣੀ ਵਿੱਚ ਲਹੂ ਤਰਦਾ ਦਿਸਦਾ, ਗਿਰਜਾਂ ਮੁਰਦਿਆਂ ਉੱਤੇ ਮੰਡਰਾਉਂਦੀਆਂ ਫਿਰਦੀਆਂ, ਉੱਜੜੇ ਪੁੱਜੜੇ ਲੋਕਾਂ ਦੇ ਕਾਫਲੇ ਇੱਧਰ ਉੱਧਰ ਜਾਂਦੇ ਦਿਸਦੇ। ਫਿਰੋਜ਼ਪੁਰ ਸਟੇਸ਼ਨ ਉੱਤੇ ਵੀ ਕਰਮਾਂ ਮਾਰੇ ਲੋਕਾਂ ਦੀ ਕੁਰਬਲ ਕੁਰਬਲ ਹੋ ਰਹੀ ਸੀ। ਆਪਣੇ ਪਿਆਰਿਆਂ ਦੀਆਂ ਮੌਤਾਂ ਦੇ ਦੁੱਖ ਨਾਲ ਸ਼ਰਨਾਰਥੀਆਂ ਨੂੰ ਪੇਟ ਦੀ ਭੁੱਖ ਵੀ ਸਤਾ ਰਹੀ ਸੀ। ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹਨਾਂ ਦੇ ਪਰਿਵਾਰ 'ਚੋਂ ਕੌਣ ਜਿਉਂਦਾ ਬਚਿਆ ਤੇ ਕੌਣ ਮਰ ਗਿਆ। ਕੁਝ ਸਮਾਂ ਸਟੇਸ਼ਨ ਉੱਤੇ ਕੱਟਣ ਪਿੱਛੋਂ ਮਿਲਖਾ ਸਿੰਘ ਨੂੰ ਇੱਕ ਕਮਰੇ ਦਾ ਉਜੜਿਆ ਘਰ ਮਿਲ ਗਿਆ। ਉਹ ਦੋਵੇਂ ਜੀ ਉੱਥੇ ਚਲੇ ਗਏ। ਭੁੱਖ ਮਿਟਾਉਣ ਲਈ ਮਿਲਖਾ ਸਿੰਘ ਫੌਜੀਆਂ ਦੀ ਛਾਉਣੀ ਗਿਆ, ਫੌਜੀਆਂ ਦੇ ਬੂਟ ਪਾਲਿਸ਼ ਕੀਤੇ, ਸਾਫ਼ ਸਫਾਈ ਦਾ ਕੰਮ ਕੀਤਾ ਤੇ ਦੋ ਜਣਿਆਂ ਜੋਗੀ ਰੋਟੀ ਲੈ ਸਕਿਆ ਜੋ ਉਹਨਾਂ ਨੇ ਗੰਢੇ ਨਾਲ ਖਾਧੀ। ਮੱਖਣ ਸਿੰਘ ਦਾ ਅਤਾ ਪਤਾ ਨਹੀਂ ਸੀ ਮਿਲ ਰਿਹਾ। ਮਿਲਖਾ ਸਿੰਘ ਕੋਈ ਐਸਾ ਰੁਜ਼ਗਾਰ ਚਾਹੁੰਦਾ ਸੀ ਜਿਸ ਨਾਲ ਦੋਹਾਂ ਜਣਿਆਂ ਦਾ ਗੁਜ਼ਾਰਾ ਹੋ ਸਕੇ, ਪਰ ਫਿਰੋਜ਼ਪੁਰ ਵਿੱਚ ਐਸਾ ਕੋਈ ਰੁਜ਼ਗਾਰ ਨਹੀਂ ਸੀ। ਉੱਤੋਂ ਹੜ੍ਹ ਆ ਗਿਆ ਜਿਸ ਨਾਲ ਉਹਨਾਂ ਦਾ ਰਹਿਣ ਬਸੇਰਾ ਪਾਣੀ 'ਚ ਡੁੱਬ ਗਿਆ। ਉਹਨਾਂ ਨੇ ਛੱਤ ਉੱਤੇ ਚੜ੍ਹ ਕੇ ਜਾਨਾਂ ਬਚਾਈਆਂ। ਹੜ੍ਹ ਕੁਝ ਲੱਥਾ ਤਾਂ ਉਹਨਾਂ ਨੇ ਲੱਕ ਲੱਕ ਪਾਣੀ 'ਚ ਇੱਕ ਦੂਜੇ ਦਾ ਹੱਥ ਫੜ ਕੇ ਰੇਲਵੇ ਸਟੇਸ਼ਨ ਦਾ ਰਾਹ ਫੜਿਆ। ਉਹਨਾਂ ਨੂੰ ਲੱਗਦਾ ਸੀ ਕਿ ਉਹ ਦਿੱਲੀ ਪੁੱਜ ਜਾਣ ਤਾਂ ਸ਼ਾਇਦ ਉੱਥੇ ਕੋਈ ਰੁਜ਼ਗਾਰ ਮਿਲ ਸਕੇ। ਸਟੇਸ਼ਨ ਉੱਤੇ ਬੇਅੰਤ ਭੇਡ ਸੀ ਤੇ ਦਿੱਲੀ ਜਾਣ ਵਾਲੀ ਗੱਡੀ ਤੁੱਸੀ ਪਈ ਸੀ। ਜਿਵੇਂ ਕਿਵੇਂ ਜੀਤ ਨੂੰ ਇੱਕ ਜਨਾਨੇ ਡੱਬੇ 'ਚ ਫਸਣ ਦੀ ਥਾਂ ਮਿਲ ਗਈ। ਮਿਲਖਾ ਸਿੰਘ ਡੱਬੇ ਦੀ ਛੱਤ 'ਤੇ ਚੜ੍ਹ ਗਿਆ। ਜੋ ਕੁਝ ਉਹਨਾਂ ਨੂੰ ਮੁਲਤਾਨ ਤੋਂ ਟਰੱਕ ਵਿੱਚ ਫਿਰੋਜ਼ਪੁਰ ਆਉਂਦਿਆਂ ਦਿਸਿਆ ਸੀ, ਉਹੀ ਕੁਝ ਫਿਰੋਜ਼ਪੁਰ ਤੋਂ ਗੱਡੀ ਉੱਤੇ ਦਿੱਲੀ ਨੂੰ ਜਾਂਦਿਆਂ ਦਿਸਦਾ ਗਿਆ। ਥਾਂ ਥਾਂ ਲਹੂ ਡੁੱਲਿਆ, ਗਿਰਜਾਂ ਲਾਸ਼ਾਂ ਚੂੰਡਦੀਆਂ, ਬਿਪਤਾ ਮਾਰੇ ਲੋਕਾਂ ਦੇ ਆਉਂਦੇ ਜਾਂਦੇ ਕਾਫਲੇ ਤੇ ਲਹੂ ਭਰੇ ਛੱਪੜ ਤੇ ਨਦੀਆਂ ਨਾਲੇ। ਦਿੱਲੀ ਸਟੇਸ਼ਨ ਉੱਤੇ ਵੀ ਫਿਰੋਜ਼ਪੁਰ ਸਟੇਸ਼ਨ ਵਰਗਾ ਦ੍ਰਿਸ਼ ਸੀ। ਭੁੱਖ ਸੀ, ਗੰਦਗੀ ਸੀ, ਖੋਹਾ ਖਿੱਜੀ ਸੀ। ਕੋਈ ਦਾਨੀ ਸੱਜਣ ਭੁੱਖਿਆਂ ਲਈ ਰੋਟੀਆਂ ਲਿਆਉਂਦਾ ਤਾਂ ਲੋਕ ਹਾਬੜ ਕੇ ਪੈਂਦੇ ਤੇ ਇੱਕ ਦੂਜੇ ਦੇ ਹੱਥੋਂ ਰੋਟੀਆਂ ਖੋਣ ਤੱਕ ਜਾਂਦੇ। ਭਵਿੱਖ ਦਾ ਭਾਰਤ ਏਸ਼ੀਆ ਤੇ ਕਾਮਨਵੈਲਥ ਦੇਸ਼ਾਂ ਦਾ ਚੈਂਪੀਅਨ ਬਣਨ ਵਾਲਾ ਤੇ ਪਹਿਲਾ ਓਲੰਪਿਕ ਰਿਕਾਰਡ ਤੋੜਨ ਵਾਲਾ ਮਿਲਖਾ ਸਿੰਘ ਜੂਨ ਗੁਜ਼ਾਰੇ ਲਈ ਮਾਰਾ ਮਾਰਿਆ ਫਿਰਦਾ ਸੀ। ਆਖਿਰ ਉਹਨੂੰ ਅਜਮੇਰੀ ਗੇਟ ਦੇ ਇੱਕ ਦੁਕਾਨਦਾਰ ਨੇ ਸਾਫ਼ ਸਫਾਈ ਦਾ ਕੰਮ ਦਿੱਤਾ। ਉਹਦੇ ਬਦਲੇ ਉਹਨੇ ਮਿਲਖਾ ਸਿੰਘ ਨੂੰ ਮਹੀਨੇ ਦੇ ਸਿਰਫ 10 ਰੁਪਏ ਦੇਣੇ ਕੀਤੇ। ਉਹ ਲੂਣ ਮਿਰਚਾਂ ਨਾਲ ਬਹੀਆਂ ਰੋਟੀਆਂ ਖਾ ਕੇ ਗੁਜ਼ਰ ਬਸਰ ਕਰਦੇ। ਜਿੱਥੇ ਲਾਊਡ ਸਪੀਕਰ ਤੋਂ ਸ਼ਰਨਾਰਥੀਆਂ ਦੇ ਨਾਮ ਬੋਲੇ ਸਨ ਕਿ ਕੋਈ ਰਿਸ਼ਤੇਦਾਰ ਸੁਣਦਾ ਹੋਵੇ ਤਾਂ ਆ ਕੇ ਮਿਲੇ, ਉੱਥੇ ਮਿਲਖਾ ਸਿੰਘ ਦੇ ਨੇ ਵੀ ਨਾਂ ਦਰਜ ਕਰਾਇਆ ਸੀ। ਇੱਕ ਦਿਨ ਉਹਦੇ ਨਾਂ ਦੀ ਆਵਾਜ਼ ਪਈ ਤਾਂ ਉਹ ਕੀ ਵੇਖਦਾ ਕਿ ਉਹਦੀ ਭੈਣ ਈਸ਼ਰ ਕੌਰ ਉਹਨੂੰ ਮਿਲ ਪਈ। ਉਹਨਾਂ ਨੇ ਰੋਹ ਧੋ ਕੇ ਪਰਿਵਾਰ ਦੇ ਜੀਆਂ ਦੇ ਮਰਨ ਦਾ ਦੁੱਖ ਸਾਂਝਾ ਕੀਤਾ। ਈਸ਼ਰ ਦੇ ਸਹੁਰੇ ਹੈਦਰਾਬਾਦ ਸਿੰਧ 'ਚ ਰਹਿੰਦੇ ਸਨ। ਉਹ ਜਾਨਾਂ ਬਚਾ ਕੇ ਦਿੱਲੀ ਸ਼ਾਹਦਰੇ ਪਹੁੰਚ ਚੁੱਕੇ ਸਨ। ਈਸ਼ਰ ਦੇ ਪਤੀ ਦਾ ਪਰਿਵਾਰ ਕਾਫੀ ਵੱਡਾ ਸੀ। ਜੀਤ ਉਹਦੇ ਪਤੀ ਦੀ ਹੀ ਭੈਣ ਸੀ। ਅਜਿਹੇ ਵਿਆਹ ਨੂੰ ਵੱਟੇ ਦਾ ਵਿਆਹ ਕਿਹਾ ਜਾਂਦਾ ਸੀ ਜੋ ਰਠੌਰ ਸਿੱਖਾਂ 'ਚ ਪ੍ਰਚਲਿਤ ਸੀ। ਈਸ਼ਰ ਉਹਨਾਂ ਨੂੰ ਸ਼ਾਹਦਰੇ ਲੈ ਗਈ। ਉੱਥੇ ਜੀਤ ਤਾਂ ਘਰ ਦੀ ਧੀ ਹੋਣ ਕਰਕੇ ਸਵੀਕਾਰੀ ਗਈ, ਜਦਕਿ ਮਿਲਖਾ ਸਿੰਘ ਨੂੰ ਦੁਰਕਾਰਾਂ ਮਿਲਦੀਆਂ ਰਹੀਆਂ। ਭੈਣ ਈਸ਼ਰ ਲਕੋਈ ਛਪੋਈ ਬੇਹੀ ਰੋਟੀ ਵੀ ਭਰਾ ਨੂੰ ਲੁਕਾ ਛੁਪਾ ਕੇ ਦਿੰਦੀ ਜਿਹਨੂੰ ਉਹ ਗੰਢੇ ਤੇ ਪਾਣੀ ਨਾਲ ਨਿਕਲਦਾ। ਉਦੋਂ ਉਹਨੂੰ ਮਾਂ ਦੇ ਖੁਆਏ ਪਰਾਂਠੇ ਯਾਦ ਆਉਂਦੇ ਤੇ ਉਹਦਾ ਰੋਣ ਨਿਕਲ ਜਾਂਦਾ। ਉਹਨੂੰ ਆਪਣੀ ਭੈਣ ਉੱਤੇ ਵੀ ਤਰਸ ਆਉਂਦਾ ਜੋ ਨੌਕਰਾਣੀ ਵਾਂਗ ਵੱਡੇ ਟੱਬਰ ਦੀ ਦਿਨ ਰਾਤ ਸੇਵਾ ਕਰਦੀ
फिर भी उन्हें कुटिया मारिया जाता। इसी दौरान पता लगा कि मक्खन सिंह भारत पुज गया पर अजे दिल्ली नहीं सी अपड़िया। मिल्खा सिंह भरा की उड़ीक कर लगा कि हो सकता वो आने नाली भैन की हालत कुछ सुधर सके। उदों तक वो मुछ फुट चुकी सी। महल्ले वाले प्रिंसिपल कमेटी के एक नलके तो पानी भरते सन जिथे लम्बी लाइन लग जा। उन्होंने एक लड़की खड़ी होंगी जो मिल्खा सिंह के मन में पाँदी। वोदी बाल्टी अपनी थावें भरा कई बार भरी हुई बाल्टी वो चुकी जाता। एक बार वो सारा दिन घूमते रहे। कुड़ी घर गई तो मापिया ने कुट धरी तो जिहो जिहा भी मुंडा मिलिया वह तुरंत विआह करता। मिल्खा सिंह का दिल टुट गया। वो हालात होर बदतर हो गए। तंग होया वो लफंडर की ढाणी नाल रलिया तो चोरिया चकारियां करन लगा। वो माल गड्डिया चो कणक चौल ज खंड दियां बोरियां चुराउंदे ते बाजार च सस्तियां वेच देंदे। जुआ खेडदे पतंग चढ़ाउंदे लड़दे झगड़दे चाकू भी चला जांदे। एक बार दिल्ली च रेल का बिन टिकटा सफर करदा फड़िया गया। मैजिस्ट्रेट दे पेश किया तो 15 रुपए जुर्माना सी। 3 महीने जेल की सज़ा हुई। उस पास पैसा एक भी नहीं सी जिस करके जेल जाना पिया। भैन नूं पता लगा तो उन्हें कन्नां दियां वालियां वेच के जुर्माना भरिया ते भरा नूं जेलों कढ़ाया। मिल्खा सिंह दी उहदे सहुरे घर होर भंडी हुई ते उहनूं होर चोरू चक्का ते निखट्टू होण दे ताने मेहणे मिलण लगे। उधर मक्खन सिंह की यूनिट दिल्ली के लाल किले च आ गई जिथों आग्या लैके वह शाहदरे परिवार को मिलन आया। मिल्खा सिंह अपने वड्डे भरा नूं धा के मिलिया क्योंकि उही हुण उहदे मापियां की थां सी। वड्डे भरा ने दिलासा दिता कि उन्हें स्कूले पढ़ने पाया पर मिल्खा सिंह की हुण पढ़ाई च रुचि नहीं सी रही। उन्हें भैन ईश्वर की हो रही दुर्गत बारे मक्खन सिंह नूं दस्सिया जिहदा मक्खन सिंह भी कोई इलाज ना कर सकिया। एक दिन सहुरिया ने बिना कारण उहदी भैन नूं फिर कुटिया तो मिल्खा सिंह तो बर्दाश्त ना होया। मक्खन सिंह अपनी ड्यूटी ते गया होया सी पर बंदूक घरे छड़ गया सी। मिल्खा सिंह ने बंदूक चुकी ते भैन नूं कुटन वाले वल सीधी करके दहाड़िया, खबरदार जे किसी ने मेरी भैन नूं हाथ चुकिया तो सारे टब्बर नूं भुन दो। उस पिछों ईश्वर की जान कुछ सौखी हुई। मिल्खा सिंह ने 1950-51 विच 2-3 बार फौज च भर्ती होने की कोशिश की थी पर माड़चू शरीर ते छाती घट होने कारण रद्द कर दिता जाता रहा। उदों किसी नूं की पता सी कि माड़ूआ जिहा मुंडा मौका मिलन ते देश का नाम चमकाएगा। मक्खन सिंह की बदली दिल्ली तो कश्मीर की हो गई। वो दिल्ली तो जाण लगा तो मिल्खा सिंह ने वड्डे भरा नूं कहा मैनूं फौज च भर्ती करवा दिओ नहीं तो मैथों कोई माड़ा काम हो जू। फिर ना कहना परिवार के नाँ नूं कलंक लाता। मक्खन सिंह की सिफारिश नाल उह कश्मीर के एक भर्ती सेंटर विच 1952 च सिपाही भर्ती हो गया। उस दिन वह कई साल बाद पहली बार खुश होया। भर्ती किए रंगरूटा नूं पहलां श्रीनगर लिजाया गया फिर पठानकोट ते अगों सिकंदराबाद सेंटर पहुंचे जिथे इलैक्ट्रिकल इंजीनियरिंग कोर का ट्रेनिंग सेंटर सी। उही सेंटर फिर उहदी दौड़ का मक्का बनिया। उत्थे उह सवेरे 5 बजे उठदा, हाजरी लगदी, ड्रिल कराई जांदी, कसरतां हुंदियां ते चांदमारी दे निशाने लगदे, खाकी वर्दी विच परेड कराई जांदी, फर्जी सबक दित्ते जांदे। उत्थे सख्त अनुशासन लागू सी। जे कोई गलती करदा तां मोर्चे पुट्टण ते साफ सफाई करन दी सज़ा मिलदी। हुक्म अदूली करन वालियां नूं क्वार्टर गार्द जां जेल भेजिया जांदा। रंगरूटी ने विगड़े हुए मिल्खा सिंह नूं तीर वांग सिधा कर दिता। उहदी तनखा 39 रुपए महीना सी जिस नूं उह गनीमत समझदा। रात दी रोटी खा के फौजी गप शप मारदे मिल्खा सिंह गोबिंदपुरे तों सिखे ढोले माहिए गाउंदा ते भंगड़ा पाउंदा। 1 जनवरी 1953 च सवेर दी रोल कॉल पिछों उस्ताद गुरदेव सिंह ने दस्सिया कि भलके ऐतवार नूं 6 मील दी क्रॉस कंट्री दौड़ लगेगी। जिहड़े 10 जवान सब तों मूहरे आउणगे उहनां नूं इक इक गिलास दुध दी स्पैशल डाइट लाई जाएगी। मिल्खा सिंह उदों 21 साल च सी जदों मुकाबले की पहली दौड़ दौड़िया। इस उम्र च अथलीट ओलंपिक खेडां दे चैंपियन बन जाते हैं। क्रॉस कंट्री चो 6वें स्थान ते रहा जदकि उन्हां दा उस्ताद पहले नंबर ते आया। उन्हें 300 जवानों की हाजरी में मिल्खा सिंह नूं शाबाशी दित्ती। दुध दे गिलास नाल उन्हें दौड़न की होर प्रैक्टिस करवाई जाण लगी। 6 हफ्तों बाद सेंटर की अथलैटिक मीट आ गई। उहदे विच हैदराबाद ते सिकंदराबाद दीआं सब यूनिटां दे अथलीटां ने भाग लेना सी। गुरदेव सिंह ने मिल्खा सिंह नूं पुछया 400 मीटर दौड़ लएंगा। मिल्खा सिंह ने पुछया किन्नी हुंदी है 400 मीटर। उत्तर मिलिया ट्रैक दा 1 चक्कर। मिल्खा सिंह ने कहा 1 चक्कर की, मैं तां 20 चक्कर ला सकदा।
उस्ताद ने समझाया कि इको चक्कर च भी चक्करां जिन्ना जोर लाउणा है। नवीं पीढ़ी यह जान के हैरान होएगी कि जिस दौड़ाक नूं 20-21 साल की उम्र च 400 मीटर दौड़ का पता ही नहीं सी, उही दौड़ाक उस दौड़ विच ओलंपिक खेडां दा रिकॉर्ड तोड़ गया। तदे तां कहिंदे हन कि बंदे अंदर सुतियां पईआं संभावनावां दा की पता कदों जाग पै। हर जवान अंदर मिल्खा सिंह मौजूद है, सिर्फ जगाउण दी लोड़ है। मिल्खा सिंह 400 मीटर दौड़ की प्रैक्टिस करन लगा। पहले दिन 63 सैकेंड विच ट्रैक का चक्कर लगा। इन्ने कु समय च लगभग हर हुंदड़हेल नौजवान ये दौड़ दौड़ लैंदा है। मिल्खा सिंह का कद 5 फुट 9 इंच हो गया सी, पर शरीर का ही कहरा होने कारण भार 1.5 माणी सी। उहदे पैर भी पतले सन ते गिट्टे भी पतले, जिवें खरगोश जां शिकारी कुत्ते दे होण। मोढ़िआं तों पुड़िआं वल नूं जुस्सा छांटवां सी, लक लचकवां सी, जो दौड़न लई चंगेरा सी। उस्ताद ने भांप लिया सी कि मिल्खा सिंह लंबीआं दौड़ां दी थां वधिया स्प्रिंटर बन सकदा सी। अथलैटिक मीट विच 400 मीटर की दौड़ शुरू होण लगी तां फौज दे मन्ने दन्ने दौड़ाकां विचकार मिल्खा सिंह भी नंगे पैरी खड़ा सी। ਉਹਨੂੰ ਦੌੜ ਦੀਆਂ ਰਸਮਾਂ ਦਾ ਵੀ ਅਜੇ ਪੂਰਾ ਗਿਆਨ ਨਹੀਂ ਸੀ। ਮਿਲਖਾ ਸਿੰਘ ਫਿਰ ਵੀ ਚੌਥੇ ਨੰਬਰ 'ਤੇ ਆ ਗਿਆ ਅਤੇ ਬਰੀਗੇਡ ਦੀ 4+400 ਮੀਟਰ ਦੀ ਰਿਲੇਅ ਟੀਮ ਲਈ ਚੁਣਿਆ ਗਿਆ। ਫਿਰ ਉਹ ਗੰਭੀਰ ਹੋ ਕੇ ਦੌੜ ਦੀ ਪ੍ਰੈਕਟਿਸ ਕਰਨ ਲੱਗਾ। ਉਹ ਆਪਣੀ ਸਿਪਾਹੀ ਦੀ ਡਿਊਟੀ ਵੀ ਪੂਰੀ ਕਰਦਾ ਅਤੇ ਜਦੋਂ ਵਕਤ ਮਿਲਦਾ ਦੌੜ ਦਾ ਅਭਿਆਸ ਵੀ ਕਰੀ ਜਾਂਦਾ। ਉਹ ਰਾਤ ਦੀ ਰੋਟੀ ਲਿਆ ਕੇ ਪਲੇਟ ਨਾਲ ਢੱਕ ਦਿੰਦਾ, ਚਾਰਪਾਈ ਹੇਠ ਰੱਖ ਦਿੰਦਾ, ਰਾਤ ਦੇ ਹਨੇਰੇ ਵਿੱਚ ਹੀ ਗਰਾਊਂਡ 'ਚ ਦੌੜਦਾ ਫਿਰਦਾ, ਇੱਕ ਚੱਕਰ ਲਾਉਂਦਾ ਫਿਰ ਬੈਠ ਜਾਂਦਾ, ਫਿਰ ਚੱਕਰ ਲਾਉਂਦਾ ਫਿਰ ਬੈਠਦਾ। ਜਦੋਂ ਸਰੀਰ ਨੂੰ ਦੀ ਬੱਸ ਹੋ ਜਾਂਦੀ ਤਾਂ ਚਾਰਪਾਈ ਹੇਠੋਂ ਠੰਡੀ ਪਈ ਰੋਟੀ ਖਾ ਕੇ ਸੌਂ ਜਾਂਦਾ। ਉਹਨੂੰ ਦੌੜਨ ਦੀ ਕੋਈ ਸਾਇੰਟਿਫਿਕ ਕੋਚਿੰਗ ਨਹੀਂ ਸੀ ਮਿਲ ਰਹੀ, ਪਰ ਉਹ ਕੁਝ ਹੋਰ ਕਰ ਵਿਖਾਉਣ ਲਈ ਆਪਣੇ ਅੰਦਰਲੀ ਸਿਰੜ ਨਾਲ ਅੰਨੀ ਦੌੜ ਦੌੜੀ ਜਾਂਦਾ। ਇੱਕ ਰਾਤ ਜਦੋਂ ਹਨੇਰੇ 'ਚ ਦੌੜ ਰਿਹਾ ਸੀ ਤਾਂ ਬ੍ਰਿਗੇਡੀਅਰ ਵੋਹਰਾ ਨੇ ਉਹਨੂੰ ਵੇਖ ਲਿਆ। ਬ੍ਰਿਗੇਡੀਅਰ ਡਿਨਰ ਕਰਕੇ ਸੈਰ ਕਰ ਰਿਹਾ ਸੀ। ਉਹਨੇ ਪੁੱਛ ਗਿੱਛ ਕੀਤੀ। ਡਰੇ ਹੋਏ ਮਿਲਖਾ ਸਿੰਘ ਨੇ ਕਿਹਾ, ਸਰ ਮੈਂ ਬ੍ਰਿਗੇਡ ਦੀ ਟੀਮ ਵੱਲੋਂ ਦੌੜਨ ਜਾਣਾ, ਦਿਨੇ ਡਿਊਟੀ ਦੇਣ ਕਾਰਨ ਮੈਨੂੰ ਦੌੜਨ ਦਾ ਵਕਤ ਨਹੀਂ ਮਿਲਦਾ, ਇਸ ਲਈ ਰਾਤ ਨੂੰ ਦੌੜਨਾ, ਮੈਨੂੰ ਮਾਫ਼ ਕਰ ਦਿੱਤਾ ਜਾਵੇ। ਬ੍ਰਿਗੇਡੀਅਰ ਨੇ ਅਗਲੇ ਦਿਨ JCO ਨੂੰ ਕਿਹਾ ਕਿ ਮਿਲਖਾ ਸਿੰਘ ਦੀ ਦਿਨ ਦੀ ਡਿਊਟੀ ਹਟਾ ਦਿੱਤੀ ਜਾਏ ਤਾਂ ਕਿ ਉਹ ਦੌੜਨ ਲਈ ਪ੍ਰੈਕਟਿਸ ਕਰ ਸਕੇ, ਨਾਲੇ ਉਹ ਮੈਨੂੰ ਮਿਲਣ ਆਵੇ। JCO ਨੇ ਹੁਕਮ ਮਿਲਖਾ ਸਿੰਘ ਦੇ ਉਸਤਾਦ ਨੂੰ ਪਹੁੰਚਾ ਦਿੱਤਾ। ਉਸਤਾਦ ਸਮਝ ਬੈਠਾ ਕਿ ਮਿਲਖਾ ਸਿੰਘ ਨੇ ਉਹਦੀ ਸ਼ਿਕਾਇਤ ਕੀਤੀ ਹੋਏਗੀ। ਉਸ ਤੋਂ ਅਸਲੀ ਗੱਲ ਪੁੱਛੇ ਬਿਨਾਂ ਉਹਨੇ ਮਿਲਖਾ ਸਿੰਘ ਦੀਆਂ ਪਸਲੀਆਂ 'ਚ ਡੰਡਾ ਚਬਾਉਂਦਿਆਂ ਕਿਹਾ, ਤੈਨੂੰ ਕੋਈ ਸ਼ਿਕਾਇਤ ਸੀ ਤਾਂ ਮੈਨੂੰ ਦੱਸਦਾ, ਬ੍ਰਿਗੇਡੀਅਰ ਕੋਲ ਕਿਉਂ ਗਿਆ? ਨਾਲ ਹੀ ਉਹਨੇ ਮਿਲਖਾ ਸਿੰਘ ਨੂੰ ਪਿੱਠੂ ਚੁੱਕ ਕੇ ਦੌੜਨ ਦੀ ਟੀਗ ਲਗਾ ਦਿੱਤੀ। ਇਉਂ ਉਹਦੀ ਹੋਰਨਾਂ ਜਵਾਨਾਂ ਸਾਹਮਣੇ ਬੇਇੱਜ਼ਤੀ ਹੋਈ। ਸਜ਼ਾ ਭੁਗਤ ਕੇ ਮਿਲਖਾ ਸਿੰਘ ਨੇ ਅਸਲੀ ਗੱਲ ਦੱਸੀ ਤਾਂ ਉਹਨੂੰ ਦਿਨ ਦੀ ਡਿਊਟੀ ਤੋਂ ਛੋਟ ਦੇ ਦਿੱਤੀ ਗਈ। ਹਫ਼ਤੇ ਬਾਅਦ ਉਹ ਬ੍ਰਿਗੇਡੀਅਰ ਨੂੰ ਮਿਲ ਸਕਿਆ। ਬ੍ਰਿਗੇਡੀਅਰ ਵੋਹਰਾ ਪਿਆਰ ਨਾਲ ਮਿਲਿਆ, ਉਹਦਾ ਹੌਸਲਾ ਵਧਾਇਆ ਅਤੇ ਕਿਹਾ ਕਿ ਜਦੋਂ ਵੀ ਜ਼ਰੂਰਤ ਪਵੇ ਉਹ ਬਿਨਾਂ ਝਿਜਕ ਮਿਲੇ। ਬ੍ਰਿਗੇਡੀਅਰ ਦੇ ਹੁਕਮ ਅਨੁਸਾਰ ਉਹਦੀ ਦਿਨ ਦੀ ਮੁਸ਼ੱਕਤ ਮਾਫ਼ ਕਰਨ ਨਾਲ ਦੌੜਨ ਲਈ ਸਹੂਲਤਾਂ ਵਧਾ ਦਿੱਤੀਆਂ ਗਈਆਂ। ਉਹਦੀ ਖੁਰਾਕ 'ਚ ਦੁੱਧ ਨਾਲ ਅੰਡੇ ਵੀ ਲਾ ਦਿੱਤੇ ਗਏ ਅਤੇ ਦੌੜਨ ਵਾਲੇ ਬੂਟ ਵੀ ਦਿੱਤੇ ਗਏ। ਇਹਦੇ ਨਾਲ ਮਿਲਖਾ ਸਿੰਘ ਲਈ ਦੌੜਾਂ ਦੀ ਦੁਨੀਆ ਦੇ ਦਰਵਾਜ਼ੇ ਖੁੱਲ੍ਹ ਗਏ। December 1954 'ਚ ਸਿਕੰਦਰਾਬਾਦ 'ਚ EME ਸੈਂਟਰ ਦੀ ਸਪੋਰਟਸ ਮੀਟ ਹੋਈ। ਉਸ ਵਿੱਚ ਮਿਲਖਾ ਸਿੰਘ 400 ਮੀਟਰ 52 ਸੈਕਿੰਡ 'ਚ ਦੌੜ ਕੇ ਫਸਟ ਆਇਆ। January 1955 'ਚ ਬਰੀਗੇਡ ਦੀ ਟੀਮ 'ਚ ਉਹਨੇ 50 ਸੈਕਿੰਡ ਟਾਈਮ ਕੱਢਿਆ ਅਤੇ ਸੈਕਿੰਡ ਰਿਹਾ। ਹੈਲਸਿੰਕੀ ਓਲੰਪਿਕਸ ਦੇ ਮਨੀਲਾ ਦੀਆਂ ਏਸ਼ੀਆਈ ਖੇਡਾਂ 'ਚ ਭਾਗ ਲੈ ਕੇ ਆਇਆ ਸੋਹਣ ਸਿੰਘ 49 ਸੈਕਿੰਡ ਨਾਲ ਪ੍ਰਥਮ ਰਿਹਾ। 2 ਹਫ਼ਤੇ ਬਾਅਦ ਪੂਨੇ ਵਿੱਚ ਦੱਖਣੀ ਕਮਾਂਡ ਦੀ ਮੀਟ ਹੋਈ। ਸੋਹਣ ਸਿੰਘ ਉੱਥੇ ਦੌੜਿਆ ਹੀ ਨਾ ਅਤੇ ਮਿਲਖਾ ਸਿੰਘ 49.4 ਸੈਕਿੰਡ ਵਿੱਚ ਦੌੜ ਕੇ ਫਸਟ ਆ ਗਿਆ। ਫਿਰ ਅੰਬਾਲੇ ਸਾਰੀ ਫੌਜ ਦੀਆਂ ਖੇਡਾਂ ਹੋਈਆਂ। ਏਸ਼ੀਆਈ ਖੇਡਾਂ 'ਚੋਂ ਮੈਡਲ ਜਿੱਤਣ ਵਾਲਾ ਜੋਗਿੰਦਰ ਸਿੰਘ ਪ੍ਰਥਮ ਰਿਹਾ ਅਤੇ ਮਿਲਖਾ ਸਿੰਘ 2। ਇੰਜੋ ਭਾਰਤੀ ਫੌਜ ਦੀ ਟੀਮ 'ਚ ਚੁਣਿਆ ਗਿਆ। 1956 ਵਿੱਚ ਨੈਸ਼ਨਲ ਖੇਡਾਂ ਪਟਿਆਲੇ ਹੋਈਆਂ। ਮਹਾਰਾਜਾ ਯਾਦਵਿੰਦਰ ਸਿੰਘ ਨੇ ਖੇਡਾਂ ਦਾ ਉਦਘਾਟਨ ਕਰਦਿਆਂ ਕਿਹਾ ਕਿ ਇੱਥੇ ਜਿਹੜੇ ਖਿਡਾਰੀ ਵਧੀਆ ਨਤੀਜੇ ਦੇਣਗੇ ਉਹਨਾਂ ਨੂੰ ਮੈਲਬੋਰਨ ਦੀਆਂ ਓਲੰਪਿਕ ਖੇਡਾਂ ਦੀ ਤਿਆਰੀ ਲਈ ਚੁਣਿਆ ਜਾਏਗਾ। ਮੁਕਾਬਲੇ ਤੋਂ ਪਹਿਲਾਂ ਨੰਗੇ ਪੈਰੀਂ ਪ੍ਰੈਕਟਿਸ ਕਰਦਿਆਂ ਮਿਲਖਾ ਸਿੰਘ ਦੀ ਹੱਡੀ ਵਿੱਚ ਤਿੱਖਾ ਪੱਥਰ ਚੁੱਭ ਗਿਆ, ਖੂਨ ਨਿਕਲਿਆ, ਸੋਜ ਹੋ ਗਈ, ਪਰ ਮਿਲਖਾ ਸਿੰਘ ਨੇ ਪ੍ਰੈਕਟਿਸ ਜਾਰੀ ਰੱਖੀ ਜਿਸ ਨਾਲ ਜ਼ਖਮ ਵਿਗੜ ਗਿਆ। ਫਿਰ ਵੀ ਮਿਲਖਾ ਸਿੰਘ ਦੌੜ ਦੇ ਫਾਈਨਲ 'ਚ ਪੁੱਜ ਗਿਆ। ਉਹਦੇ ਪੈਰ ਦਾ ਬੁਰਾ ਹਾਲ ਵੇਖ ਕੇ ਡਾਕਟਰ ਨੇ ਉਹਨੂੰ ਦੌੜ 'ਚ ਭਾਗ ਲੈਣ ਵਰਜਿਆ। ਉਸ ਤੋਂ ਚੰਗੀ ਤਰ੍ਹਾਂ ਤੁਰ ਵੀ ਨਹੀਂ ਸੀ ਹੁੰਦਾ, ਪਰ ਉਹ ਹੱਠ ਕਰਕੇ ਦੌੜਿਆ ਅਤੇ 4 ਨੰਬਰ 'ਤੇ ਆਇਆ। ਮੈਲਬੋਰਨ ਦੀਆਂ ਓਲੰਪਿਕ
ਖੇਡਾਂ ਲਈ ਕੋਚਿੰਗ ਕੈਂਪ ਵਾਸਤੇ ਜਿੰਨੇ ਐਥਲੀਟਾਂ ਦੀ ਚੋਣ ਕੀਤੀ ਗਈ ਉਹਨਾਂ 'ਚ ਮਿਲਖਾ ਸਿੰਘ ਦਾ ਨਾਂ ਨਹੀਂ ਸੀ। ਮਹਾਰਾਜੇ ਨੇ ਜ਼ਖਮੀ ਹਾਲਤ 'ਚ ਮਿਲਖਾ ਸਿੰਘ ਦੀ ਦੌੜ ਵੇਖੀ ਸੀ, ਜਿਸ ਤੋਂ ਬੜਾ ਪ੍ਰਭਾਵਿਤ ਹੋਇਆ ਸੀ। ਜੇ ਉਹ ਜ਼ਖਮੀ ਨਾ ਹੁੰਦਾ ਤਾਂ ਸੰਭਵ ਸੀ ਦੌੜ ਜਿੱਤ ਲੈਂਦਾ। ਮਹਾਰਾਜੇ ਦੀ ਇੱਛਾ ਅਨੁਸਾਰ ਉਹਨੂੰ ਵੀ ਕੋਚਿੰਗ ਕੈਂਪ 'ਚ ਰੱਖ ਲਿਆ ਗਿਆ। ਕੋਚਿੰਗ ਕੈਂਪ ਬੈਂਗਲੌਰ ਲੱਗਾ, ਜਿੱਥੇ ਮਿਲਖਾ ਸਿੰਘ ਨੂੰ ਪਹਿਲੀ ਵਾਰ ਸਾਇੰਟਿਫਿਕ ਕੋਚਿੰਗ ਮਿਲੀ, ਸਹੀ ਸਟਾਰਟ ਲੈਣ ਦਾ ਪਤਾ ਲੱਗਾ ਅਤੇ ਦੌੜ ਫਿਨਿਸ਼ ਕਰਨ ਦੀ ਜਾਂਚ ਆਈ। ਖੁਰਾਕ ਵੀ ਚੰਗੀ ਮਿਲਦੀ ਰਹੀ। ਉੱਥੇ ਹੀ ਉਹਨੂੰ ਪਹਿਲੀ ਵਾਰ ਸਪਾਈਕ ਸਪੋਨ ਲਈ ਮਿਲੇ। ਇਸ ਤੋਂ ਪਹਿਲਾਂ ਉਹ ਨੰਗੇ ਪੈਰੀ ਹੀ ਦੌੜਦਾ ਸੀ। ਤਿੰਨ ਹਫ਼ਤਿਆਂ ਦੇ ਕੋਚਿੰਗ ਕੈਂਪ ਬਾਅਦ ਟ੍ਰਾਇਲ ਹੋਈ ਤਾਂ ਇੰਡੀਆ ਦੇ ਚੈਂਪੀਅਨ ਜੋਗਿੰਦਰ ਸਿੰਘ ਅਤੇ ਮਿਲਖਾ ਸਿੰਘ ਦਾ ਟਾਈਮ ਬਰਾਬਰ ਰਿਹਾ। ਦੋਹਾਂ ਨੇ 400 ਮੀਟਰ ਦੌੜ 48.2 ਸੈਕਿੰਡ 'ਚ ਦੌੜੀ। ਮੈਲਬੋਰਨ 1956 ਦੀ ਓਲੰਪਿਕ ਖੇਡਾਂ ਲਈ ਫਾਈਨਲ ਟ੍ਰਾਇਲ ਪਟਿਆਲੇ ਹੋਣੇ ਸਨ। ਪਹਿਲੀ ਵਾਰ ਤਾਂ ਪਟਿਆਲੇ ਉਹਦੀ ਅੱਡੀ 'ਚ ਤਿੱਖਾ ਪੱਥਰ ਚੁਭਿਆ ਸੀ। ਦੂਜੀ ਵਾਰ ਉਹਨੂੰ ਨਕਾਰਾ ਕਰਨ ਲਈ ਮੂੰਹ ਸਿਰ ਢੱਕੇ ਕੁਝ ਬੰਦਿਆਂ ਨੇ ਉਹਦੇ ਕਮਰੇ 'ਚ ਜਾ ਕੇ ਉਹਦੇ ਉੱਤੇ ਕੰਬਲ ਸੁੱਟਿਆ ਅਤੇ ਹਾਕੀਆਂ ਨਾਲ ਕੁੱਟਣ ਲੱਗੇ। ਉਹਦੀ ਚੀਕ ਪੁਕਾਰ ਸੁਣ ਕੇ ਜਦੋਂ ਉਹਦੇ ਸਾਥੀ ਮਿਲਖਾ ਸਿੰਘ ਕੋਲ ਪਹੁੰਚੇ ਉਦੋਂ ਤੱਕ ਹਮਲਾਵਰ ਭੱਜ ਚੁੱਕੇ ਸਨ। ਮਿਲਖਾ ਸਿੰਘ ਨੂੰ ਪਤਾ ਤਾਂ ਲੱਗ ਗਿਆ ਸੀ ਕਿ ਉਹ ਕੌਣ ਹੋ ਸਕਦੇ ਸਨ, ਪਰ ਉਸਨੇ ਕਿਸੇ ਦਾ ਨਾਂ ਨਹੀਂ ਲਿਆ। ਉਸਨੂੰ ਰਗੜਾਂ ਅਤੇ ਗੁੱਝੀਆਂ ਸੱਟਾਂ ਲੱਗੀਆਂ ਸਨ। ਕੋਈ ਡੂੰਘਾ ਘਾਅ ਨਹੀਂ ਸੀ ਹੋਇਆ ਅਤੇ ਨਾ ਕੋਈ ਹੱਡੀ ਪਸਲੀ ਟੁੱਟੀ ਸੀ। ਉਹ ਹੌਸਲੇ ਅਤੇ ਰੋਹ ਨਾਲ ਟ੍ਰਾਇਲ ਦੇਣ ਨਿਤਰਿਆ। ਇੱਥੇ ਵੀ ਡਾਕਟਰ ਨੇ ਦੌੜ ਨੂੰ ਮਨ੍ਹਾ ਕੀਤਾ, ਪਰ ਮਿਲਖਾ ਸਿੰਘ ਸਮਝਦਾ ਸੀ ਉਹਦਾ ਭਵਿੱਖ ਇਸੇ ਦੌੜ ਉੱਤੇ ਹੈ। ਉਹਨੇ ਬੜੀਆਂ ਮੁਸੀਬਤਾਂ ਸਹੀਆਂ ਸਨ ਅਤੇ ਸੋਚਿਆ ਇੱਕ ਹੋਰ ਸਹੀ। ਉਹ ਸਟਾਰਟਿੰਗ ਲਾਈਨ 'ਤੇ ਆਇਆ ਤਾਂ ਦੂਜੇ ਦੌੜਾਕਾਂ ਨੇ ਉਸ ਵੱਲ ਹੈਰਾਨੀ ਨਾਲ ਵੇਖਿਆ, ਇਹ ਤਾਂ ਫਿਰ ਵੀ ਆ ਗਿਆ। ਦੌੜ ਸ਼ੁਰੂ ਹੋਈ ਅਤੇ ਚੈਂਪੀਅਨ ਬਣੇ ਆਉਂਦੇ ਦਬੰਗ ਦੌੜਾਕ ਪਛੜਨੇ ਸ਼ੁਰੂ ਹੋ ਗਏ। ਮਿਲਖਾ ਸਿੰਘ ਨੇ ਤਕਲੀਫ ਦੀ ਪਰਵਾਹ ਨਾ ਕਰਦਿਆਂ ਆਪਣੀ ਸਾਰੀ ਸ਼ਕਤੀ ਦੌੜ 'ਚ ਝੋਕ ਦਿੱਤੀ ਅਤੇ ਸਭ ਤੋਂ ਅੱਗੇ ਨਿਕਲ ਗਿਆ। ਪਹਿਲੇ ਸਥਾਨ 'ਤੇ ਆਉਣ ਨਾਲ ਉਹਨੂੰ ਭਾਰਤ ਦੀ ਐਥਲੈਟਿਕ ਟੀਮ 'ਚ ਚੁਣ ਲਿਆ ਗਿਆ। ਇਸ ਨਾਲ ਮਿਲਖਾ ਸਿੰਘ ਨੂੰ ਸਾਰੀਆਂ ਤਕਲੀਫਾਂ ਭੁੱਲ ਗਈਆਂ ਅਤੇ ਉਹਨੇ ਕੁੱਟਣ ਮਾਰਨ ਵਾਲਿਆਂ ਨੂੰ ਵੀ ਮਾਫ਼ ਕਰ ਦਿੱਤਾ। ਇਹ ਉਹਦੀ ਵਡੱਤਣ ਸੀ ਕਿ ਹਮਲਾਵਰਾਂ ਨੂੰ ਜਾਣਦੇ ਹੋਏ ਵੀ ਉਹਨੇ ਕਿਸੇ ਦਾ ਨਾਂ ਨਹੀਂ ਲਿਆ। ਇਸ ਨਾਲ ਇਹ ਵੀ ਪਤਾ ਲੱਗਦਾ ਕਿ ਦੌੜਾਂ ਦੇ ਖੇਤਰ ਵਿੱਚ ਅੱਗੇ ਵਧਣ ਲਈ ਕਿਹੋ ਜਿਹੀਆਂ ਰੁਕਾਵਟਾਂ ਰਾਹ ਰੋਕਦੀਆਂ ਅਤੇ ਉਹਨਾਂ ਰੁਕਾਵਟਾਂ ਤੋਂ ਪਾਰ ਹੋਣ ਲਈ ਕਿਹੋ ਜਿਹੇ ਸਿਰੜ ਦੀ ਲੋੜ ਹੈ। ਓਲੰਪਿਕ ਖੇਡਾਂ 'ਚ ਭਾਗ ਲੈਣਾ ਮਿਲਖਾ ਸਿੰਘ ਦੇ ਸੁਪਨੇ ਵਿੱਚ ਵੀ ਨਹੀਂ ਸੀ। ਜਿਸ ਦੌੜ ਦਾ 3 ਸਾਲ ਪਹਿਲਾਂ ਉਹਨੂੰ ਪਤਾ ਵੀ ਨਹੀਂ ਸੀ ਕਿ ਕਿੰਨੀ ਹੁੰਦੀ ਹੈ, ਉਹੀ ਦੌੜ ਉਹਦਾ ਕੈਰੀਅਰ ਬਣ ਗਈ। ਇੰਡੀਆ ਦੀ ਵਰਦੀ ਪਾਉਣ ਲਈ ਉਹਦਾ ਨਾਪ ਲਿਆ ਗਿਆ ਅਤੇ ਇੰਡੀਆ ਦੇ ਕਲਰ ਵਾਲਾ ਕੋਟ ਸੀਤਾ ਗਿਆ। ਇੰਡੀਆ ਦੀ ਜੇਬ ਵਾਲਾ ਕੋਟ ਪਾ ਕੇ ਉਹ ਫੁੱਲਿਆ ਨਹੀਂ ਸੀ ਸਮਾ ਰਿਹਾ, ਉਹ ਬਾਰ ਬਾਰ ਸ਼ੀਸ਼ਾ ਵੇਖਦਾ। ਆਸਟ੍ਰੇਲੀਆ ਜਾਣ ਤੋਂ ਪਹਿਲਾਂ ਇਹੋ ਕੋਟ ਪਾ ਕੇ ਉਹ ਭੈਣ ਨੂੰ ਮਿਲਿਆ। ਬਹੀਆਂ ਸੁੱਕੀਆਂ ਰੋਟੀਆਂ ਖਾਣ ਵਾਲਾ ਉਹਦਾ ਵੀਰ ਹੁਣ ਹਵਾਈ ਜਹਾਜ਼ਾਂ ਦਾ ਸਵਾਰ ਬਣ ਗਿਆ ਸੀ। ਬੰਬਈ ਦੇ ਸਾਂਤਾ ਕਰੂਜ਼ ਹਵਾਈ ਅੱਡੇ ਤੋਂ ਭਾਰਤੀ ਟੀਮ ਹਵਾਈ ਜਹਾਜ਼ ਚੜ੍ਹੀ। ਜਹਾਜ਼ ਉੱਡਣ ਲੱਗਾ ਤਾਂ ਮਿਲਖਾ ਸਿੰਘ ਨੇ ਵਾਹਿਗੁਰੂ ਨੂੰ ਧਿਆਇਆ ਅਤੇ ਅੱਖਾਂ ਮੀਟ ਲਈਆਂ। ਇੰਜਣ ਦੇ ਧੂੰਏ ਤੋਂ ਉਹਨੇ ਸਮਝਿਆ ਕਿ ਜਹਾਜ਼ ਨੂੰ ਅੱਗ ਲੱਗ ਗਈ, ਪਰ ਏਅਰ ਹੋਸਟੇਸ ਨੇ ਉਹਨੂੰ ਨਿਸ਼ਚਿੰਤ ਕੀਤਾ। ਇਹ ਉਹਦਾ ਪਹਿਲਾ ਹਵਾਈ ਸਫ਼ਰ ਸੀ, ਉਹਨੂੰ ਬੈਲਟ ਬੰਨਣੀ ਵੀ ਨਹੀਂ ਸੀ ਆ ਰਹੀ ਜੋ ਏਅਰ ਹੋਸਟੇਸ ਨੇ ਬੰਨੀ। ਮੈਲਬਰਨ ਓਲੰਪਿਕ ਪਿੰਡ 'ਚ ਰਹੇ ਜਿੱਥੇ ਮਹਿੰਦਰ ਸਿੰਘ ਉਹਦੇ ਨਾਲ ਰਿਹਾ। ਦੋਹਾਂ ਦਾ ਅੰਗਰੇਜ਼ੀ ਵੱਲੋਂ ਹੱਥ ਤੰਗ ਸੀ, ਜਿਸ ਕਰਕੇ ਮਖੌਲਾਂ ਦੇ ਪਾਤਰ ਬਣਦੇ ਅਤੇ ਹੋਰਨਾਂ ਨੂੰ ਬਣਾਉਂਦੇ ਰਹੇ। ਉੱਥੇ ਉਹ ਅੰਗਰੇਜ਼ੀ ਡਾਂਸ ਕਰਨਾ ਵੀ ਸਿੱਖੇ, ਪਰ ਡਾਂਸ ਉਹ ਭੰਗੜਾ ਪਾਉਣ ਵਾਂਗ ਹੀ ਕਰਦੇ। ਉੱਥੇ ਉਹਨਾਂ ਦੇ ਆਟੋਗ੍ਰਾਫ ਲਏ ਜਾਂਦੇ ਅਤੇ ਰਾਤ ਨੂੰ ਸੌਣ ਲੱਗੇ ਉਹ ਗਿਣਦੇ ਕਿ ਅੱਜ ਕਿੰਨੇ ਦਸਖਤ ਕੀਤੇ। ਮਿਲਖਾ ਸਿੰਘ ਬੇਸ਼ੱਕ ਆਪਣੀ ਪਹਿਲੀ ਹੀਟ ਵਿੱਚ ਫਾਡੀ ਰਹਿ ਕੇ ਦੌੜ ਤੋਂ ਬਾਹਰ ਹੋ ਗਿਆ, ਪਰ ਮੈਲਬਰਨ ਤੋਂ ਨਵਾਂ ਉਤਸ਼ਾਹ ਲੈ ਕੇ ਮੁੜਿਆ। 400 ਮੀਟਰ ਦੌੜ ਦਾ ਓਲੰਪਿਕ ਚੈਂਪੀਅਨ ਅਮਰੀਕਾ ਦਾ ਚਾਰਲਸ ਜੈਕਿੰਸ ਉਹਨਾਂ ਦੇ ਨੇੜੇ ਹੀ ਠਹਿਰਿਆ ਹੋਇਆ ਸੀ। ਉਹਨੇ ਮਿਲਖਾ ਸਿੰਘ ਨੂੰ ਇਸ ਦੌੜ ਦੀ ਤਿਆਰੀ ਦੇ ਕੁਝ ਗੁਰ ਦੱਸੇ ਜੋ ਉਹਨੇ ਪੱਲੇ ਬੰਨ ਲਏ ਅਤੇ ਭਾਰਤ ਪਰਤ ਕੇ ਉਹਨਾਂ ਮੁਤਾਬਿਕ ਪ੍ਰੈਕਟਿਸ ਕਰਨ ਲੱਗਾ। ਕਦੇ ਉਹ ਭਾਰ ਚੁੱਕ ਕੇ ਦੌੜਦਾ, ਕਦੇ ਰੇਤੇ 'ਤੇ ਦੌੜਦਾ, ਕਦੇ ਚੜ੍ਹਾਈ 'ਤੇ ਦੌੜਦਾ, ਜਿੰਮ ਜਾਂਦਾ, ਕਸਰਤਾਂ ਕਰਦਾ, ਕ੍ਰੋਸ ਕੰਟਰੀਆਂ 'ਤੇ ਫਾਟ ਲੀਕਾਂ ਲਾਉਂਦਾ, ਪਸੀਨਾ ਵਹਾਉਂਦਾ, ਬਨੈਨਾ ਨਚੋੜਦਾ, ਮੁੜਕੇ ਨਾਲ ਮੱਗ ਭਰੀ ਜਾਂਦਾ, ਵਿੱਤੋਂ ਬਾਰਾ ਜ਼ੋਰ ਲਾਉਂਦੇ ਉਹ ਬੇਹੋਸ਼ ਹੁੰਦਾ ਅਤੇ ਕਦੇ ਕਦੇ ਲਹੂ ਦੀਆਂ ਉਲਟੀਆਂ ਕਰਦਾ। ਉਹਨੇ ਨਿਸ਼ਾਨਾ ਮਿੱਥ ਲਿਆ ਸੀ ਕਿ ਓਲੰਪਿਕ ਰਿਕਾਰਡ ਤੋੜਨਾ ਅਤੇ ਗੋਲਡ ਮੈਡਲ ਜਿੱਤਣਾ ਹੈ। ਉਹ ਪੋਹ ਮਾਘ ਦੀਆਂ ਠਾਰੀਆਂ ਅਤੇ ਜੀ ਠਾੜ ਦੀਆਂ ਧੁੱਪਾਂ ਵਿੱਚ ਵੀ ਦੌੜਿਆ ਫਿਰਦਾ।
मेहनत मेहनत ते सख्त मेहनत ही उहदा रोजाना रूटीन सी। 12 महीने 364 दिन मीं नेरी कुछ भी उहनूं दौड़ नूं रोक नहीं सन सकदे। पहलां गुरदेव सिंह, फिर बलदेव सिंह, फिर रणधीर सिंह ते अखीर च डॉक्टर हावर्ड दा चंडिया उह तेज़ तों तेज़ दौड़न लगा। 1957 चढ़दियां उहदियां जित्तां दा दौर शुरू हो गया। उस साल कौमी खेडां बैंगलोर विच होईयां। उहने 200 मीटर दौड़ 21.3 ते 400 मीटर 47.5 सैकेंड च दौड़ दे के 2 गोल्ड मैडल जितते। उहदियां फौज विच ही नहीं घर घर गल्लां होण लगियां। 1958 दियां नैशनल खेडां कटक दे बाराबत्ती स्टेडियम विच होईयां तां मिल्खा सिंह ने कटक ही चाढ़ दिता। उहने 200 मीटर दौड़ 21.2 400 मीटर 46.6 सैकेंड च दौड़ के हेठली उत्ते लिया दिती। ये ना सिर्फ भारत के नवे नैशनल रिकॉर्ड सन बल्कि एशिया के दौड़ाकों लिए भी चैलेंज सन। 2 महीनों बाद टोक्यो दियाँ एशियाई खेडां हो रही सन। उदो ओलंपिक रिकॉर्ड 45.9 सैकेंड से जो उसकी पहुँच विच आ गया सी। मिल्खा सिंह की मशहूरी भारत दियाँ हदा लंघ के कुल एशिया होनी शुरू हो गई। 1958 विच कलकत्ते तो टोक्यो नूं हवाई जहाज चढ़े। टोक्यो उन्हां दा भरपूर स्वागत होया ते मीडिया ने मिल्खा सिंह नूं घेरी रख्या। मिल्खा सिंह जिथे भी जांदा कैमरे उहदा स्वागत करदे। उत्थे प्रदमन सिंह उहदा रूममेट सी जिसने गोले ते डिस्कस सुट्टन विच गोल्ड मैडल जिते सन। उन्हां दे कमरे च सवेरे जापानी कुड़ी चाह लै के आई तां उहने मिल्खा सिंह नूं गुड मॉर्निंग कहिंदिआं पुछिआ, नींबू वाली चाह लओगे जां चीनी वाली? जे चीनी वाली पीओगे तो किन्नी चीनी पावां? उन्हें बड़े प्रेम नाल मिल्खा सिंह नूं चाह बना के पेश की। जो प्रदमन सिंह नूं चाह पुछण लगी तो मछले जट ने कहा, मैं चाह फिर पीऊं, पहला गुड मॉर्निंग कह। अजिहा हासा मखौल भारतीय खिडारी अक्सर करते रहते सन, खास करके फौज के खिडारी। मिल्खा सिंह ते प्रदमन सिंह भगता एक दूजे नूं नींबू वाली चाह की गल सुना के छेड़ते। एक बार मैं भगते गया तो प्रदमन सिंह ने नींबू वाली चाह नाल मिल्खा सिंह दी कई होर गल्लां सुनाईयां। उहदे दसण अनुसार मिल्खा सिंह चीड़ा बहुत सी, थकण दा ना ही नहीं सी लैंदा। मुहिलती भी बहुत सी, अंबाले कैंप च चोरियों गन्ने चुकदा सी। एक बार किसी जट दे गन्ने भन्न बैठा, उत्तों मालक आ गए। मिल्खा मूहरे ते जट मगर भज्जिया, ये कदों डाही दिंदा सी। ये बैरकां च आके लुक गया ते सानू कहिंदा, बचाओ इन्हां जट बावियां तों। वह बैरगां च लभदे साढ़े कोल आए तो कहिंदे, ये नित गन्ने भांदा सी साढ़े, अज नहीं छड़ना, कढ़ो बाहर इनू, बनाइए वड्डा चैंपियन। असी बथेरा किया भी माफ़ कर दिओ, पर वह सिर ही चढ़ते गए। अखीर मैं ही दबका मारिया भी, जे चाह पीनी आ तो चाह पी लो, जे रम पीनी आ तो रम पी लो। उन्हें गन्ने ही भन्ने आ, कोई कुड़ी तो नहीं कढ़ लिया आ जिहड़ी एड्डी बार चाढ़ी आ? इन्नी कहण दी देर सी कि वह ढैले पै गए ते उत्थों ही पत्रा वाच गए। टोकियो दियां खेडां विच दो एथलीट स्टार समझे जा रहे सन, एक पाकिस्तान दा अब्दुल खालिक सी ते दूजा भारत दा मिल्खा सिंह। अब्दुल खालिक ने 100 मीटर की दौड़ जित ली, मिल्खा सिंह ने 400 मीटर की। जिहड़ा 200 मीटर की दौड़ जितदा वह एशिया का बेस्ट एथलीट बनना सी। मीडिया ने 200 मीटर दौड़ के मुकाबले की उत्तेजना बहुत वधा दित्ती सी। अब्दुल ते मिल्खा सिंह उत्ते शर्तां लग चुकियां सन। दौड़ तो पहला मिल्खा सिंह नूं अब्दुल खालिक नाल मिलाया तो अब्दुल ने पाडी मारी, इस सिखड़े ने मेरा धक्का कित्थों सहना है। अब्दुल डाढ़े गुमान विच सी ते नवें उठ रहे मिल्खा सिंह नूं टिच समझ रहा सी। 200 मीटर दौड़ शुरू होण लगी तो स्टेडियम कंढियां तक भरपूर सी। एक कुड़ी ने मिल्खा सिंह नूं हल्लाशेरी दिंदिया कहा, अज अब्दुल खालिक नूं हरा देवे तो जो मंगे मिलेगा। इस हल्लाशेरी ने उहदे अंदर तूफान लै आंदा। उन्हें सोचिया भावें जान चली जाए उस कुड़ी नूं खुश करेगा। लेना मलण लई परचियां चुकाईयां तो मिल्खा सिंह नूं अंदरली लेन मिली ते अब्दुल खालिक नूं बाहरली। ऑन योर मार्क कहण उत्ते दौड़ाक स्टार्टिंग ब्लॉकां उत्ते बैठे, सैट कहण उत्ते उठे ते दौड़न लई तैयार होए। फायर होया तां ब्लॉकां तों गोली वांग निकली। कर्व तो सेध ते आउंदिआं दोहां दे कदम बराबर उठ रहे सन ते मोढे इंचां नाल अगे पिछे हो रहे सन। सारे दर्शक उतेजना च सीटां तों उठ खड़े सन। सामने फीता सी, जिन्हें भी जितना सी बस इंचां दे फासले नाल जितना सी। फीते तो 3-4 मीटर पिछे मिल्खा सिंह दा मसल खिंचिया गया।
ਉਹਦੀਆਂ ਲੱਤਾਂ ਇੱਕ ਦੂਜੀ 'ਚ ਅੜ ਗਈਆਂ ਜਿਸ ਨਾਲ ਉਹ ਫੀਤੇ ਨੂੰ ਛੂੰਹਦਾ ਭੁੰਜੇ ਡਿੱਗ ਪਿਆ। ਫੋਟੋ ਫਿਨਿਸ਼ ਵੇਖਣ ਬਾਅਦ ਐਲਾਨ ਹੋਇਆ ਮਿਲਖਾ ਸਿੰਘ ਫਸਟ। ਐਲਾਨ ਹੋਣ ਦੀ ਦੇਰ ਸੀ ਕਿ ਸਾਰੇ ਏਸ਼ੀਆ 'ਚ ਮਿਲਖਾ ਮਿਲਖਾ ਹੋ ਗਈ। ਉਹਨੇ ਏਸ਼ੀਆਈ ਖੇਡਾਂ ਦੇ 2 ਨਵੇਂ ਰਿਕਾਰਡ ਕੀਤੇ ਅਤੇ ਉਸਨੂੰ ਏਸ਼ੀਆ ਦਾ ਬੈਸਟ ਐਥਲੀਟ ਐਲਾਨਿਆ ਗਿਆ। ਸਾਥੀਆਂ ਨੇ ਉਹਨੂੰ ਵਧਾਈਆਂ ਦਿੱਤੀਆਂ ਅਤੇ ਜੱਫੀਆਂ 'ਚ ਮਧੋੜ ਲਿਆ। ਉਸ ਕੁੜੀ ਤੋਂ ਵੀ ਖੁਸ਼ੀ ਨਹੀਂ ਸੀ ਸਾਂਭੀ ਜਾ ਰਹੀ ਜਿਹਨੇ ਮਿਲਖਾ ਸਿੰਘ ਨੂੰ ਹੱਲਾਸ਼ੇਰੀ ਦਿੱਤੀ ਸੀ। ਮਿਲਖਾ ਸਿੰਘ ਆਪਣੇ ਕਮਰੇ 'ਚ ਪਰਤਿਆ ਤਾਂ ਸ਼ੀਸ਼ਾ ਉਹਦੇ ਨਾਲ ਗੱਲਾਂ ਕਰਨ ਲੱਗਾ। ਉਹਨੂੰ ਆਪਣਾ ਬਚਪਨ ਯਾਦ ਆਇਆ, ਮਾਂ ਪਿਓ ਯਾਦ ਆਏ, ਕਤਲੋ ਗਾਰਤ, ਖੂਨ ਖਰਾਬਾ, ਲਹੂ ਲਿਬੜੀ ਗੱਡੀ, ਸੁੱਕੀਆਂ ਬਹੀਆਂ ਰੋਟੀਆਂ, ਦਿੱਲੀ ਦੀ ਜੇਲ੍ਹ, ਦੁੱਧ ਦਾ ਗਲਾਸ, ਦੌੜਾਂ ਦੀ ਬੇਹੋਸ਼ੀ, ਲਹੂ ਦੀਆਂ ਉਲਟੀਆਂ, ਸਾਥੀਆਂ ਦੀ ਕੁੱਟਮਾਰ। ਉਹਨੇ ਅੱਖਾਂ ਬੰਦ ਕਰ ਲਈਆਂ ਅਤੇ ਮੂੰਹ ਦੇ ਮੂੰਹ ਲੇਟ ਗਿਆ। ਅੱਖਾਂ 'ਚੋਂ ਸਿੰਮਦੇ ਹੰਝੂ ਉਹਦਾ ਸਿਰਹਾਣਾ ਸਿੰਜਣ ਲੱਗੇ। ਉਹ ਪਤਾ ਨਹੀਂ ਕਦੋਂ ਤੱਕ ਯਾਦਾਂ 'ਚ ਖੋਇਆ ਰਹਿੰਦਾ ਜੇ ਹੱਸਦਾ ਹਸਾਉਂਦਾ, ਪਰ ਦਮਨ ਸਿੰਘ ਉਹਨੂੰ ਨਾ ਉਠਾਲਦਾ। ਭਗਤੇ ਦੇ ਮਲਵਈ ਦੀਆਂ ਮੁਸਕਣੀਆਂ ਨੇ ਚੇਤਾ ਕਰਾਇਆ ਉਹ ਕੁੜੀ ਕਿੱਥੇ ਆ ਜਿਹੜੀ ਕਹਿੰਦੀ ਸੀ ਜੋ ਮੰਗੇਗਾ ਸੋ ਮਿਲੇਗਾ। ਉਸ ਰਾਤ ਜਪਾਨ ਦੇ ਸ਼ਹਿਨਸ਼ਾਹ ਨੇ ਜੇਤੂਆਂ ਨੂੰ ਸ਼ਾਹੀ ਖਾਣੇ ਉੱਤੇ ਸੱਦਿਆ। ਮਿਲਖਾ ਸਿੰਘ ਮੀਡੀਆ ਦੀਆਂ ਨਜ਼ਰਾਂ ਦਾ ਕੇਂਦਰ ਬਣਿਆ ਰਿਹਾ। ਸ਼ਹਿਨਸ਼ਾਹ ਨੇ ਮਿਲਖਾ ਸਿੰਘ ਨੂੰ ਉਚੇਚੀ ਵਧਾਈ ਦਿੱਤੀ ਜਿਸ ਨੇ ਟੋਕੀਓ ਦੀਆਂ ਏਸ਼ੀਆਈ ਖੇਡਾਂ ਨੂੰ ਰੰਗ ਭਾਗ ਲਾ ਦਿੱਤੇ ਸਨ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਏਸ਼ੀਆ ਦਾ ਚੈਂਪੀਅਨ ਬਚਪਨ ਵਿੱਚ ਆਪਣੇ ਜੱਦੀ ਪਿੰਡ ਗੋਬਿੰਦਪੁਰੇ 'ਚੋਂ ਕਿਹੜੇ ਹਾਲੀ ਨਿਕਲਿਆ ਸੀ। ਜਾਨ ਬਚਾ ਕੇ ਦੌੜਿਆ ਯਤੀਮ ਬਾਲਕ, ਕੋਟ ਅੱਦੂ ਤੋਂ ਮੁਲਤਾਨ ਨੂੰ ਜਾਂਦੀ ਗੱਡੀ 'ਚ ਲੁਕਤਾ ਗਿਆ ਸੀ, ਪਰ ਉਹ ਬੁਰਕੇ ਵਾਲੀਆਂ ਔਰਤਾਂ ਹੀ ਸਨ ਜਿਨ੍ਹਾਂ ਨੇ ਉਹਦੀ ਜਾਨ ਬਚਾਈ ਸੀ। ਉਹਨਾਂ ਰਹਿਮ ਦਿਲ ਸੁਆਣੀਆਂ ਨੂੰ ਕੀ ਪਤਾ ਸੀ ਕਿ ਜੂੜੇ ਵਾਲਾ ਇਹੋ ਬਾਲ ਪਾਕਿਸਤਾਨ ਦੇ ਅਬਦੁਲ ਖਾਲਿਕ ਨੂੰ ਹਰਾ ਕੇ ਏਸ਼ੀਆ ਦਾ ਰੁਸਤਮ ਬਣੇਗਾ। ਮਿਲਖਾ ਸਿੰਘ ਦੇ ਦਿਲੋਂ ਦੁਆਵਾਂ ਨਿਕਲ ਰਹੀਆਂ ਸਨ, ਜੀਂਦੀਆਂ ਰਹਿਣ ਉਹ ਸੁਆਣੀਆਂ। ਟੋਕੀਓ ਨੂੰ ਸਾਯੋਨਾਰਾ, ਅਲਵਿਦਾ ਕਹਿੰਦੇ ਹੋਏ ਭਾਰਤੀ ਖਿਡਾਰੀ ਜਹਾਜ਼ ਚੜ੍ਹੇ, ਹਾਂਗਕਾਂਗ ਰਹੀਂ ਕਲਕੱਤੇ ਅਤੇ ਫਿਰ ਦਿੱਲੀ ਪਰਤੇ। ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ, ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਅਤੇ ਜਨਰਲ ਥਮਈਆ ਨੇ ਜੇਤੂ ਖਿਡਾਰੀਆਂ ਨੂੰ ਸ਼ਾਬਾਸ਼ੀ ਦਿੱਤੀ। ਨਹਿਰੂ ਨੇ ਤੀਨ ਮੂਰਤੀ ਭਵਨ 'ਚ ਪ੍ਰੀਤੀ ਭੋਜਨ ਉੱਤੇ ਬੁਲਾਇਆ। ਮਿਲਖਾ ਸਿੰਘ ਨੂੰ ਪ੍ਰਧਾਨ ਮੰਤਰੀ ਨਾਲ ਮੇਜ਼ ਉੱਤੇ ਬਹਿਣ ਦਾ ਮਾਣ ਮਿਲਿਆ। ਜਦੋਂ ਉਹਨੂੰ ਮਿਲਖਾ ਸਿੰਘ ਦੇ ਪਿਛੋਕੜ ਦਾ ਪਤਾ ਲੱਗਾ ਤਾਂ ਨਹਿਰੂ ਨੇ ਗੱਚ ਭਰ ਕੇ ਕਿਹਾ, ਬੇਟਾ ਮੈਂ ਤੇਰਾ ਖੋਇਆ ਬਚਪਨ ਤਾਂ ਨਹੀਂ ਮੋੜ ਸਕਦਾ ਅਤੇ ਨਾ ਮੋਏ ਮਾਂ ਬਾਪ ਵਾਪਸ ਲਿਆ ਸਕਦਾ। ਹੁਣ ਤੂੰ ਮੈਨੂੰ ਹੀ ਮਾਂ ਬਾਪ ਸਮਝ ਅਤੇ ਜਦੋਂ ਵੀ ਤੈਨੂੰ ਲੋੜ ਪਵੇ ਸਿੱਧਾ ਮੇਰੇ ਕੋਲ ਆਈ। ਜਿਨ੍ਹਾਂ ਖਿਡਾਰੀਆਂ ਨੇ ਗੋਲਡ ਮੈਡਲ ਜਿੱਤੇ ਸਨ ਨੌਕਰੀ 'ਚ, ਸਭ ਨੂੰ ਤਰੱਕੀ ਦਿੱਤੀ ਗਈ। ਮਿਲਖਾ ਸਿੰਘ ਨੂੰ ਸਿਪਾਹੀ ਤੋਂ ਸਿੱਧਾ JCO ਬਣਾ ਦਿੱਤਾ ਗਿਆ। ਜਨਰਲ ਥਮਈਆ ਨੇ ਖੁਦ ਤਰੱਕੀ ਦੇ ਸਟਾਰ ਲਾਏ। ਸਿਕੰਦਰਾਬਾਦ ਸੈਂਟਰ ਵਿੱਚ ਵਧਾਈਆਂ ਦੇਣ ਵਾਲਿਆਂ ਦੀ ਚਹਿਲ ਪਹਿਲ ਲੱਗੀ ਰਹੀ। ਕੁਦਰਤ ਮਿਲਖਾ ਸਿੰਘ 'ਤੇ ਦਿਆਲ ਹੋ ਗਈ ਸੀ। 1958 ਵਿੱਚ ਹੀ ਬ੍ਰਿਟਿਸ਼ ਐਮਪਾਇਰ ਅਤੇ ਕਾਮਨਵੈਲਥ ਦੇਸ਼ਾਂ ਦੀਆਂ ਖੇਡਾਂ ਹੋ ਰਹੀਆਂ ਸਨ ਜਿਨ੍ਹਾਂ ਵਿੱਚ ਅਥਲੈਟਿਕਸ ਦਾ ਮਿਆਰ ਏਸ਼ੀਆ ਤੋਂ ਉਚੇਰਾ ਸੀ। ਉਹਨਾਂ ਖੇਡਾਂ 'ਚੋਂ ਕੋਈ ਭਾਰਤੀ ਐਥਲੀਟ ਮੈਡਲ ਨਹੀਂ ਸੀ ਜਿੱਤ ਸਕਿਆ। ਹੁਣ ਮਿਲਖਾ ਸਿੰਘ 'ਤੇ ਉਮੀਦਾਂ ਸਨ। ਭਾਰਤੀ ਟੀਮ ਦਿੱਲੀ ਤੋਂ ਹਵਾਈ ਜਹਾਜ਼ ਚੜ੍ਹੀ ਅਤੇ ਲੰਡਨ ਦੇ ਹੀਥਰੋ ਹਵਾਈ ਅੱਡੇ 'ਤੇ ਜਾ ਉਤਰੀ। ਉੱਥੇ ਉਹ ਰੇਲ ਗੱਡੀ ਰਾਹੀਂ ਵੇਲਸ ਦੇ ਸ਼ਹਿਰ ਕਾਰਡਿਫ ਪਹੁੰਚੇ ਜਿੱਥੇ ਕਾਮਨਵੈਲਥ ਖੇਡਾਂ ਹੋਣੀਆਂ ਸਨ। ਉੱਥੇ ਅਮਰੀਕਨ ਪਿਛੋਕੜ ਵਾਲਾ ਡਾਕਟਰ ਹਾਵਰਡ ਮਿਲਖਾ ਸਿੰਘ ਦਾ ਕੋਚ ਸੀ। ਮਿਲਖਾ ਸਿੰਘ ਦੇ ਮੁਕਾਬਲੇ ਵਿੱਚ ਵਿਸ਼ਵ ਦੇ ਦੰਨੇ ਮੰਨੇ ਦੌੜਾਕ ਸਨ। ਦੱਖਣੀ ਅਫਰੀਕਾ ਦਾ ਮੈਲਕਮ ਸਪੈਂਸੀ, ਜਮਾਇਕਾ ਦਾ ਜਾਰਜ ਕੈਰ, ਆਸਟ੍ਰੇਲੀਆ ਦਾ ਕੇਵਨ ਗੋਸਪਰ, ਕੈਨੇਡਾ ਦਾ ਟੈਰੀ ਟੋਬਾਕੇ ਅਤੇ ਇੰਗਲੈਂਡ ਦਾ ਜੌਨ ਸਾਲਿਸਬਰੀ। ਦੌੜ ਵਾਲੇ ਦਿਨ ਮਿਲਖਾ ਸਿੰਘ ਫਿਕਰ ਨਾਲ ਜਾਗਿਆ। ਗਰਮ ਪਾਣੀ ਵਿੱਚ ਬੈਠਾ ਹਲਕਾ ਬ੍ਰੈਕਫਾਸਟ ਕੀਤਾ, ਚਪਕੀ ਲਈ, ਤੀਜਾ ਤਾਜ਼ਾ ਦਮ ਹੋਇਆ, 1 ਵਜੇ ਕੇਸ ਵਾਏ ਜੂੜਾ ਕੀਤਾ ਅਤੇ ਜੂੜੇ ਉੱਤੇ ਰਬੜ ਛੱਲੇ ਚਾੜੇ। ਬੈਗ ਵਿੱਚ ਸਪਾਈਕਸ, ਛੋਟਾ ਤੌਲੀਆ, ਕੰਘਾ, ਗਲੂਕੋਜ਼ ਦੇ ਪੈਕਟ ਪਾਏ, ਜੂਸ ਦਾ ਕੱਪ ਪੀ ਕੇ ਸਟੇਡੀਅਮ ਪੁੱਜਾ। ਵੱਖ ਵੱਖ ਦੇਸ਼ਾਂ ਦੇ ਰੰਗ ਬਿਰੰਗੇ ਝੰਡੇ ਝੁੱਲ ਰਹੇ ਸਨ। 400 ਮੀਟਰ ਦੌੜ ਦੀ ਪਹਿਲੀ ਕਾਲ ਹੋਈ, ਦੌੜਾਕ ਸਟਾਰਟਿੰਗ ਲਾਈਨ 'ਤੇ ਚਲੇ ਗਏ। ਦੌੜ ਸ਼ੁਰੂ ਹੋਣ ਲੱਗੀ ਤਾਂ ਮਿਲਖਾ ਸਿੰਘ ਨੇ ਟਰੈਕ ਸੂਟ ਉਤਾਰਿਆ, ਤੌਲੀਏ ਨਾਲ ਮੁੜਕਾ ਪੂੰਝਿਆ ਅਤੇ ਸਟਾਰਟਿੰਗ ਬਲੌਕ ਨੂੰ ਸੈੱਟ ਕੀਤਾ। ਉਹਦੀ ਬਨੈਣ ਉੱਤੇ ਇੰਡੀਆ ਦੇ ਅੱਖਰ ਚਮਕ ਰਹੇ ਸਨ। ਫਿਰ ਫਾਇਰ ਹੋਇਆ, ਦੌੜ ਸ਼ੁਰੂ ਹੋਈ। 300 ਮੀਟਰ ਤੱਕ ਮਿਲਖਾ ਸਿੰਘ ਸਭ ਤੋਂ ਮੂਹਰੇ ਸੀ। ਅਖੀਰਲੇ 100 ਮੀਟਰਾਂ ਵਿੱਚ ਸਪੈਂਸ ਨੇ ਉਹਨੂੰ ਪਛਾੜਨ ਦੀ ਪੂਰੀ ਵਾਹ ਲਾਈ, ਪਰ ਮਿਲਖਾ ਸਿੰਘ ਦੀ ਛਾਤੀ ਫੀਤੇ ਨੂੰ ਪਹਿਲਾਂ ਜਾ ਛੋਈ, ਇਹਦੇ ਨਾਲ ਹੀ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਸਟੇਡੀਅਮ ਹੱਲਾਸ਼ੇਰੀ ਦੀਆਂ ਗੂੰਜਦੀਆਂ ਆਵਾਜ਼ਾਂ ਪਿੱਛੋਂ ਸਖਤੇ 'ਚ ਆ ਗਿਆ। ਮਿਲਖਾ ਸਿੰਘ ਨੂੰ ਸਟ੍ਰੈਚਰ 'ਤੇ ਪਾ ਕੇ ਟਰੈਕ ਤੋਂ ਲਾਂਭੇ ਲਿਜਾਇਆ ਗਿਆ। ਡਾਕਟਰੀ ਸਹਾਇਤਾ ਅਤੇ ਆਕਸੀਜਨ ਦਿੱਤੀ ਗਈ। ਜਦੋਂ ਹੋਸ਼ 'ਚ ਆਇਆ ਤਾਂ ਇਹ ਜਾਣ ਕੇ ਬੇਹੱਦ ਖੁਸ਼ ਹੋਇਆ ਕਿ ਦੌੜ ਜਿੱਤ ਗਿਆ।
ਇਹ ਪਹਿਲਾ ਮੌਕਾ ਸੀ ਕਿ ਕੋਈ ਭਾਰਤੀ ਐਥਲੀਟ ਕਾਮਨਵੈਲਥ ਮੁਲਕਾਂ ਦਾ ਚੈਂਪੀਅਨ ਬਣਿਆ। ਮਿਲਖਾ ਸਿੰਘ ਨੂੰ ਭਾਰਤੀ ਝੰਡਾ ਫੜਾਇਆ ਗਿਆ, ਜਿਸ ਨੂੰ ਲੈ ਕੇ ਉਹਨੇ ਸਟੇਡੀਅਮ ਦਾ ਜੇਤੂ ਚੱਕਰ ਲਾਇਆ। ਇੱਕ ਪੱਤਰਕਾਰ ਨੇ ਪੁੱਛਿਆ, ਆਪਣੇ ਦੇਸ਼ ਵਾਸੀਆਂ ਲਈ ਕੋਈ ਸੰਦੇਸ਼? ਮਿਲਖਾ ਸਿੰਘ ਨੇ ਕਿਹਾ, ਮੇਰੇ ਪਿਆਰੇ ਦੇਸ਼, ਤੇਰੇ ਇੱਕ ਪੁੱਤਰ ਨੇ ਆਪਣੀ ਡਿਊਟੀ ਨਿਭਾ ਦਿੱਤੀ ਹੈ। ਮੈਂ ਚਾਹੁੰਦਾ ਹਰ ਬੰਦਾ ਆਪਣੀ ਡਿਊਟੀ ਨਿਭਾਏ। ਬਰਤਾਨੀਆ ਵਿੱਚ ਭਾਰਤੀ ਹਾਈ ਕਮਿਸ਼ਨਰ ਲੱਗੀ ਪੰਡਿਤ ਜਵਾਹਰ ਲਾਲ ਦੀ ਭੈਣ ਸ਼੍ਰੀਮਤੀ ਵਿਜੇ ਲਕਸ਼ਮੀ ਪੰਡਿਤ ਨੇ ਮਿਲਖਾ ਸਿੰਘ ਨੂੰ ਉਚੇਚੀ ਮੁਬਾਰਕਬਾਦ ਦਿੱਤੀ। ਇਹ ਵੀ ਦੱਸਿਆ ਕਿ ਪ੍ਰਧਾਨ ਮੰਤਰੀ ਜੀ ਦਾ ਸੁਨੇਹਾ ਹੈ ਕਿ ਮਿਲਖਾ ਸਿੰਘ ਨੂੰ ਪੁੱਛ ਕੇ ਦੱਸੋ ਉਹ ਕਿਹੋ ਜਿਹਾ ਇਨਾਮ ਚਾਹੁੰਦਾ ਹੈ। ਮਿਲਖਾ ਸਿੰਘ ਸੰਗ ਦਾ ਚੁੱਪ ਰਿਹਾ। ਦੁਬਾਰਾ ਪੁੱਛਣ 'ਤੇ ਉਹਨੇ ਕਿਹਾ, ਜਿੱਦਣ ਅਸੀਂ ਭਾਰਤ ਪੁੱਜੀਏ ਜੇ ਹੋ ਸਕੇ ਤਾਂ ਉਸ ਦਿਨ ਨੈਸ਼ਨਲ ਛੁੱਟੀ ਕੀਤੀ ਜਾਵੇ। ਰਾਤ ਨੂੰ ਮਹਾਰਾਣੀ ਐਲਿਜ਼ਬੈਥ ਨੇ ਸ਼ਾਹੀ ਮਹਿਲਾਂ ਵਿੱਚ ਸ਼ਾਹੀ ਭੋਜ ਦਿੱਤਾ। ਉਸ ਨੇ ਅਤੇ ਉਹਦੀ ਧੀ ਰਾਜਕੁਮਾਰੀ ਐਨ ਨੇ ਵਧਾਈਆਂ ਦਿੱਤੀਆਂ। ਇਹ ਪਹਿਲਾ ਮੌਕਾ ਸੀ ਕਿ ਮਿਲਖਾ ਸਿੰਘ ਨੇ ਬੀਅਰ ਦਾ ਘੁੱਟ ਭਰਿਆ। ਫਿਰ ਡਾਂਸ ਸ਼ੁਰੂ ਹੋਇਆ। ਡਾਂਸ ਕਰਦਿਆਂ ਕੁਝ ਪਲ ਲਾਈਟ ਬੁਝਾਈ ਗਈ ਤਾਂ ਚਾਨਣ ਹੋਣ ਪਿੱਛੋਂ ਵੇਖਿਆ ਕਿ ਕਈਆਂ ਦੇ ਮੂੰਹਾਂ ਉੱਤੇ ਲਿਪਸਟਿਕ ਲੱਗੀ ਹੋਈ ਸੀ। ਮਿਲਖਾ ਪਰਦਮਨ ਨੂੰ ਛੇੜ ਰਿਹਾ ਸੀ ਅਤੇ ਪਰਦਮਨ ਮਿਲਖੇ ਨੂੰ। ਅਗਲੇ ਦਿਨ ਉਹ ਲੰਡਨ ਤੋਂ ਦਿੱਲੀ ਪੁੱਜੇ ਤਾਂ ਦੇਸ਼ ਵਿੱਚ ਸੱਚਮੁੱਚ ਛੁੱਟੀ ਸੀ। ਮਿਲਖਾ ਸਿੰਘ ਦਾ ਨਾਂ ਘਰ ਘਰ ਪੁੱਜ ਗਿਆ ਸੀ। ਇਹ ਸੀ ਮਿਲਖਾ ਸਿੰਘ ਦੀ ਦੌੜ ਦਾ ਜਾਦੂ। ਉਸਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਦਾ ਪੁਰਸਕਾਰ ਦਿੱਤਾ ਅਤੇ ਅਮਰੀਕਾ ਨੇ ਹੈਲਮਸ ਟਰੋਫੀ ਦਾ ਐਵਾਰਡ। ਉਸ ਦੇ ਪ੍ਰਸ਼ੰਸਕਾਂ ਨੇ ਪਿਆਰ ਨਿਸ਼ਾਨੀਆਂ ਅਤੇ ਤੋਹਫ਼ਿਆਂ ਦੇ ਢੇਰ ਲਾ ਦਿੱਤੇ। 70ਵਿਆਂ 'ਚ ਇੰਗਲੈਂਡ ਵਿੱਚ ਫਿਰ ਕਾਮਨਵੈਲਥ ਖੇਡਾਂ ਹੋਈਆਂ ਤਾਂ ਮਿਲਖਾ ਸਿੰਘ ਨੂੰ ਬਤੌਰ ਮਹਿਮਾਨ ਉੱਥੇ ਸੱਦਿਆ ਗਿਆ। ਉਦੋਂ ਤਰਸੇਮ ਪੁਰੇਵਾਲ ਪੰਜਾਬੀ ਰਸਾਲੇ ਦੇਸ ਪ੍ਰਦੇਸ਼ ਦਾ ਸੰਪਾਦਕ ਸੀ। ਉਸ ਨਾਲ ਪੰਜਾਬੀਆਂ ਦਾ ਪੂਰਾ ਜਥਾ ਹੀ ਮਿਲਖਾ ਸਿੰਘ ਦੇ ਚੋਲੇ ਦੀਆਂ ਤਣੀਆਂ ਫੜ ਕੇ ਸਟੇਡੀਅਮ ਅੰਦਰ ਪ੍ਰਵੇਸ਼ ਕਰ ਗਿਆ ਸੀ। ਇਹ ਤਰਸੇਮ ਪੁਰੇਵਾਲ ਹੀ ਸੀ ਜਿਸ ਨੇ ਵਿੱਚ ਪੈ ਕੇ ਉਹਦੀ ਜੀਵਨੀ ਪਾਸ਼ ਤੋਂ ਲਿਖਵਾਈ ਸੀ। ਬੱਗੀ ਵਿੱਚ ਜਾਂਦੀ ਰਾਜਕੁਮਾਰੀ ਐਨ ਨੇ ਕਿਤੇ ਮਿਲਖਾ ਸਿੰਘ ਨੂੰ ਜਾਂਦੇ ਵੇਖਿਆ ਤਾਂ ਬੱਗੀ ਰੁਕਵਾ ਕੇ ਹੈਲੋ ਮਿਲਖਾ ਸਿੰਘ ਕਿਹਾ ਕਿ ਹਾਲ ਪੁੱਛਿਆ ਸੀ। ਉਹ ਖੁਦ ਘੋੜਸਵਾਰੀ ਦੀ ਓਲੰਪੀਅਨ ਸੀ। 1960 'ਚ ਰੋਮ ਦੀਆਂ ਓਲੰਪਿਕ ਖੇਡਾਂ ਹੋਣੀਆਂ ਸਨ। 2 ਸਾਲ ਮਿਲਖਾ ਸਿੰਘ ਉਹਦੀ ਤਿਆਰੀ 'ਚ ਲੱਗਾ ਰਿਹਾ। 1958 ਤੋਂ 60 ਤੱਕ ਉਹ ਕੁੱਲ ਦੁਨੀਆਂ 'ਚ ਦੌੜਿਆ। ਉਹਦੇ ਦੱਸਣ ਮੁਜਬ ਉਹਨੇ ਮੁਕਾਬਲੇ ਦੀਆਂ 80 ਦੌੜਾਂ 'ਚ ਭਾਗ ਲਿਆ, ਜਿਨ੍ਹਾਂ 'ਚੋਂ 77 ਜਿੱਤੀਆਂ। ਉਹਨੀ ਦਿਨੀ ਉਹਦਾ ਹੈੱਡਕੁਆਟਰ ਲੰਡਨ ਹੁੰਦਾ ਸੀ, ਪਰ ਉਹ ਲੱਭਿਆ ਨਹੀਂ ਸੀ ਲੱਭਦਾ। ਕਦੇ ਪੈਰਿਸ ਦੌੜਦਾ, ਕਦੇ ਮਾਸਕੋ ਅਤੇ ਕਦੇ ਲੰਡਨ। ਉਹ ਘਰ ਦੀ ਦਾਲ ਰੋਟੀ ਨੂੰ ਤਰਸ ਜਾਂਦਾ। ਕਹਿੰਦਾ, ਕੁਝ ਦਿਨ ਦੇਸ਼ ਲੈ ਚਲੋ, ਗੰਢੇ ਅਚਾਰ ਨਾਲ ਰੋਟੀ ਖਾ ਆਵਾਂ। 1960 ਦੀਆਂ ਨੈਸ਼ਨਲ ਖੇਡਾਂ ਵਿੱਚ ਤਾਂ ਉਹਨੇ ਕਮਾਲ ਹੀ ਕਰ ਦਿੱਤੀ। ਖੇਡਾਂ ਜਨਵਰੀ 'ਚ ਦਿੱਲੀ ਦੇ ਨੈਸ਼ਨਲ ਸਟੇਡੀਅਮ 'ਚ ਹੋਈਆਂ। ਉਹਦੀ ਭੈਣ ਈਸ਼ਰ ਅਤੇ ਉਹਦਾ ਪਰਿਵਾਰ ਮਿਲਖਾ ਸਿੰਘ ਨੂੰ ਦੌੜਦਿਆਂ ਵੇਖਣਾ ਚਾਹੁੰਦੇ ਸਨ। ਉਹਨਾਂ ਨੇ ਮਿਲਖਾ ਸਿੰਘ ਦੀ ਜਿੱਤ ਦੀਆਂ ਖਬਰਾਂ ਤਾਂ ਬਥੇਰੀਆਂ ਪੜ੍ਹੀਆਂ ਸਨ, ਪਰ ਅਜੇ ਤੱਕ ਉਹਦੀ ਦੌੜ ਨਹੀਂ ਸੀ ਵੇਖੀ। ਮਿਲਖਾ ਸਿੰਘ ਇੰਡੀਆ ਦੇ ਕਲਰ ਵਾਲਾ ਕੋਟ ਪਾ ਕੇ ਭੈਣ ਦੇ ਘਰ ਆਇਆ। ਕੋਟ ਭੈਣ ਨੂੰ ਪਹਿਨਾ ਕੇ ਕਿਹਾ, ਜੇਬ 'ਚ ਹੱਥ ਪਾ ਕੇ ਵੇਖ। ਹੱਥ ਪਾਏ ਤਾਂ ਜੇਬ 'ਚ ਸੋਨੇ ਦੀਆਂ ਵਾਲੀਆਂ ਸਨ, ਜਿਨ੍ਹਾਂ ਨਾਲ ਉਹਨੂੰ ਪੁਰਾਣੇ ਦਿਨ ਯਾਦ ਆ ਗਏ ਜਦੋਂ ਉਸਨੇ ਵਾਲੀਆਂ ਵੇਚ ਕੇ ਵੀਰ ਨੂੰ ਜੇਲ੍ਹ 'ਚੋਂ ਛੁਡਾਇਆ ਸੀ। ਭੈਣ ਨੇ ਕਿਹਾ, ਜੇ ਅੱਜ ਮਾਂ ਬਾਪ ਜਿਉਂਦੇ ਹੁੰਦੇ ਤੇ ਉਹ ਆਪਣੇ ਪੁੱਤਰ ਦੀ ਚੜ੍ਹਤ ਵੇਖ ਕੇ ਕਿੰਨੇ ਖੁਸ਼ ਹੁੰਦੇ। ਮਾਂ ਬਾਪ ਨੂੰ ਯਾਦ ਕਰਕੇ ਉਹ ਇੱਕ ਦੂਜੇ ਦੇ ਗਲ ਲੱਗ ਕੇ ਤੇ ਹੁਬਕੀ ਰੋਣ ਲੱਗੇ। ਪਰ ਉਹ ਅਜਿਹਾ ਭਾਣਾ ਸੀ ਜੋ ਮਿਲਖਾ ਸਿੰਘ ਹੋਰਾਂ ਨਾਲ ਹੀ ਨਹੀਂ, ਲੱਖਾਂ ਹੋਰ ਪਰਿਵਾਰਾਂ ਨਾਲ ਵੀ ਵਰਤਿਆ ਸੀ। ਮਿਲਖਾ ਸਿੰਘ ਆਪਣੀ ਭੈਣ ਅਤੇ ਉਹਦੇ ਪਰਿਵਾਰ ਨੂੰ ਨੈਸ਼ਨਲ ਸਟੇਡੀਅਮ ਲੈ ਗਿਆ। ਭੈਣ ਦੀਆਂ ਨਜ਼ਰਾਂ ਭਰਾ ਦੀ ਦੌੜ ਉੱਤੇ ਸਨ। ਫਾਇਰ ਹੋਇਆ, ਦੌੜ ਸ਼ੁਰੂ ਹੋ ਗਈ। ਦੌੜ ਪੂਰੀ ਹੋਈ ਤਾਂ ਮਿਲਖਾ ਸਿੰਘ ਬੇਹੋਸ਼ ਹੋ ਕੇ ਡਿੱਗ ਪਿਆ। ਭੈਣ ਨੇ ਸਮਝਿਆ ਕਿ ਜਿਹੜਾ ਫਾਇਰ ਹੋਇਆ ਸੀ ਉਹੀ ਗੋਲੀ ਭਰਾ ਦੇ ਲੱਗੀ ਹੋਊ। ਰੋਂਦੀ ਕੁਰਲਾਉਂਦੀ ਮਿਲਖਾ ਸਿੰਘ ਵੱਲ ਜਾਣ ਲੱਗੀ ਤਾਂ ਲੋਕਾਂ ਨੇ ਸਮਝਾਇਆ ਕਿ ਤੇਰਾ ਭਰਾ ਠੀਕ ਠਾਕ ਹੈ, ਦੌੜ 'ਚ ਬਹੁਤਾ ਜ਼ੋਰ ਲਾਉਣ ਕਰਕੇ ਡਿੱਗ ਪਿਆ ਸੀ, ਹੁਣੇ ਹੋਸ਼ 'ਚ ਆ ਜਾਏਗਾ। ਮਿਲਖਾ ਸਿੰਘ ਹੋਸ਼ 'ਚ ਆਇਆ ਤਾਂ ਆਪਣੀ ਭੈਣ ਕੋਲ ਪੁੱਜਾ। ਭੈਣ ਨੇ ਕਿਹਾ, ਵੀਰੇ ਦੌੜ ਨਾ ਛੱਡ ਦੇ, ਮੈਂ ਤੈਨੂੰ ਇੰਨਾ ਦੁਖੀ ਹੁੰਦਾ ਨਹੀਂ ਦੇਖ ਸਕਦੀ। ਮਿਲਖਾ ਸਿੰਘ ਨੇ ਕਿਹਾ, ਭੈਣੇ ਨਜ਼ਰ ਮਾਰ ਕੇ ਦੇਖ, ਕਿੰਨੇ ਲੋਕ ਮੇਰੀ ਦੌੜ ਦੇਖਣ ਆਏ ਨੇ, ਦੌੜ ਨਾ ਛੱਡਦੇ ਹਾਂ ਤਾਂ ਮੈਨੂੰ ਕੌਣ ਦੇਖੇਗਾ। ਦਿੱਲੀ ਦੇ ਨੈਸ਼ਨਲ ਸਟੇਡੀਅਮ 'ਚੋਂ 100 ਮੀਟਰ 10.4, 200 ਮੀਟਰ 20.8, 400 ਮੀਟਰ 46.1, 4+100 ਮੀਟਰ 42.1 ਅਤੇ 4+400 ਮੀਟਰ ਰਿਲੇ ਦੌੜ 3:12.6 ਸੈਕਿੰਡ 'ਚ ਦੌੜਿਆ।
ਇਹ ਸਾਰੇ ਨਵੇਂ ਨੈਸ਼ਨਲ ਰਿਕਾਰਡ ਸਨ। ਇਹਦੇ ਨਾਲ ਉਹਦੀ ਗੁੱਡੀ ਅਸਮਾਨੇ ਚੜ ਗਈ। ਉੱਧਰ ਪਾਕਿਸਤਾਨ ਤੋਂ ਇੰਡੋ ਪਾਕ ਮੀਟ ਦਾ ਸੱਦਾ ਆ ਗਿਆ। ਮਿਲਖਾ ਸਿੰਘ ਉਸ ਧਰਤੀ 'ਤੇ ਨਹੀਂ ਸੀ ਜਾਣਾ ਚਾਹੁੰਦਾ ਜਿਸ ਨੇ ਉਹਦੇ ਪਰਿਵਾਰ ਅਤੇ ਪਿੰਡ ਦੇ ਲੋਕਾਂ ਨੂੰ ਨਿਗਲ ਲਿਆ ਸੀ। ਉਹ ਮਨਹੂਸ ਯਾਦਾਂ ਤੋਂ ਮੁਕਤ ਰਹਿਣਾ ਚਾਹੁੰਦਾ ਸੀ, ਪਰ ਪੰਡਿਤ ਨਹਿਰੂ ਦੀ ਪ੍ਰੇਰਣਾ ਨਾਲ ਪਾਕਿਸਤਾਨ ਜਾਣਾ ਹੀ ਪਿਆ। ਉਹ ਲਾਹੌਰ ਦੇ ਫਲੈਟੀਜ਼ ਹੋਟਲ 'ਚ ਰੁਕੇ। ਅਖਬਾਰਾਂ 'ਚ ਧੂੰਆਂਧਾਰ ਪ੍ਰਚਾਰ ਹੋ ਰਿਹਾ ਸੀ, ਇੰਡੋ ਪਾਕ ਮੀਟ ਯਾਨੀ ਅਬਦੁਲ ਖਾਲਿਕ ਅਤੇ ਮਿਲਖਾ ਸਿੰਘ ਦਾ ਮੁਕਾਬਲਾ, ਸਾਨਾ ਦਾ ਭੇੜ। ਲਾਹੌਰ ਦੇ ਸ਼ਾਨਦਾਰ ਸਟੇਡੀਅਮ 'ਚ ਇੰਡੋ ਪਾਕ ਮੀਟ ਦਾ ਉਦਘਾਟਨ ਪਾਕਿਸਤਾਨ ਦੇ ਪ੍ਰੈਜ਼ੀਡੈਂਟ ਜਨਰਲ ਅਯੂਬ ਖਾਨ ਨੇ ਕੀਤਾ। ਉੱਥੇ 30,000 ਦਰਸ਼ਕ ਮੌਜੂਦ ਸਨ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਔਰਤਾਂ ਵੀ ਬੁਰਕੇ ਪਾ ਕੇ ਆਈਆਂ ਹੋਈਆਂ ਸਨ। ਉੱਥੇ ਵੀ ਸਥਿਤੀ ਟੋਕੀਓ ਵਾਲੀ ਸੀ। ਅਬਦੁਲ ਖਾਲਿਕ 100 ਮੀਟਰ ਦੀ ਦੌੜ ਜਿੱਤ ਚੁੱਕਾ ਸੀ, ਮਿਲਖਾ ਸਿੰਘ 400 ਮੀਟਰ ਦੀ, ਨਿਤਾਰੇ 200 ਮੀਟਰ ਦੀ ਦੌੜ ਵਿੱਚ ਹੋਣੇ ਸਨ। ਟੋਕੀਓ ਨਾਲੋਂ ਵੱਡਾ ਫਰਕ ਇਹ ਸੀ ਕਿ ਲਾਹੌਰ ਅਬਦੁਲ ਖਾਲਿਕ ਆਪਣੇ ਹਮਵਤਨਾਂ ਸਾਵੇਂ ਆਪਣੇ ਸ਼ਹਿਰ ਵਿੱਚ ਹੀ ਦੌੜ ਰਿਹਾ ਸੀ। ਸਾਰਾ ਸਟੇਡੀਅਮ ਅਬਦੁਲ ਖਾਲਿਕ ਦੀ ਜ਼ਿੰਦਾਬਾਦ ਬੁਲਾ ਰਿਹਾ ਸੀ, ਉਹਨਾਂ ਦਾ ਆਪਣਾ ਹੀਰੋ ਜੋ ਸੀ। ਦੌੜ ਸ਼ੁਰੂ ਹੋਣ ਲੱਗੀ ਤਾਂ 2 ਮੌਲਵੀ ਪਾਕ ਕੁਰਾਨ ਹੱਥਾਂ 'ਚ ਲਈ ਅਬਦੁਲ ਕੋਲ ਆਏ ਅਤੇ ਉਹਦੀ ਜਿੱਤ ਲਈ ਦੁਆ ਕੀਤੀ। ਅੱਲਾ ਮੇਰ ਕਰੇ, ਮਿਲਖਾ ਸਿੰਘ ਨੇ ਮੌਲਵੀਆਂ ਨੂੰ ਕਿਹਾ, ਮੌਲਵੀ ਸਾਹਿਬ ਅਸੀਂ ਵੀ ਤਾਂ ਉਸੇ ਅੱਲਾ ਦੇ ਬੰਦੇ ਹਾਂ, ਕੀ ਸਾਨੂੰ ਮੇਰ ਦੀ ਲੋੜ ਨਹੀਂ? ਮੌਲਵੀਆਂ ਨੂੰ ਮਲਵੀਂ ਜੀਭ ਨਾਲ ਮਿਲਖਾ ਸਿੰਘ ਅਤੇ ਮੱਖਣ ਸਿੰਘ ਲਈ ਵੀ ਦੁਆ ਕਰਨੀ ਪਈ। ਮਿਲਖਾ ਸਿੰਘ ਨੂੰ ਉਸ ਦਿਨ ਮੱਠਾ ਮੱਠਾ ਬੁਖਾਰ ਸੀ, ਉਹਨੇ ਲੰਮਾ ਸਾਹ ਭਰਿਆ ਅਤੇ ਆਪਣੇ ਇਸ਼ਟ ਨੂੰ ਧਿਆਇਆ। ਇਹ ਦੌੜ ਉਹਦੇ ਲਈ ਜ਼ਿੰਦਗੀ ਮੌਤ ਦਾ ਸਵਾਲ ਸੀ। ਜਨਰਲ ਅਯੂਬ ਖਾਨ ਖੁਦ ਪ੍ਰੈਜ਼ੀਡੈਂਸ਼ੀਅਲ ਬਾਕਸ 'ਚ ਬੈਠਾ ਸਭ ਕੁਝ ਦੇਖ ਰਿਹਾ ਸੀ। ਦੌੜ ਤੋਂ ਪਹਿਲਾਂ ਅਬਦੁਲ ਖਾਲਿਕ ਉੱਤੋਂ ਥਾਪੜਾ ਲੈ ਕੇ ਆਇਆ ਸੀ। ਦੌੜਾਕ ਲਾਈਨ ਉੱਤੇ ਝੁਕੇ, ਫਾਇਰ ਹੋਇਆ। ਦੌੜਾਕਾਂ ਦੇ ਨਾਲ ਹੀ ਦਰਸ਼ਕ ਵੀ ਉੱਠ ਖੜ੍ਹੇ ਹੋਏ। ਮਿਲਖਾ ਸਿੰਘ ਬਾਜ ਵਾਂਗ ਉੱਡਦਾ ਅੱਖ ਪਲਕਾਰੇ 'ਚ ਫੀਤੇ ਨੂੰ ਜਾ ਛੋਇਆ। ਦੂਜੇ ਥਾਂ ਮੱਖਣ ਸਿੰਘ ਰਿਹਾ ਅਤੇ ਅਬਦੁਲ ਖਾਲਿਕ ਤੀਜੇ ਥਾਂ ਜਾ ਪਿਆ। ਮਿਲਖਾ ਸਿੰਘ ਦਾ ਸਮਾਂ ਸੀ 20.7 ਸੈਕਿੰਡ, ਜੋ ਵਿਸ਼ਵ ਰਿਕਾਰਡ ਦੇ ਬਰਾਬਰ ਸੀ। ਅਬਦੁਲ ਨੇ ਆਪਣੇ ਹੀ ਲੋਕਾਂ ਸਾਹਮਣੇ ਹਾਰਨ ਦੀ ਇੰਨੀ ਨਮੋਸ਼ੀ ਮੰਨਿਆ ਕਿ ਗਰਾਊਂਡ 'ਚ ਬੈਠਾ ਬੈਠਾ ਫੁੱਟ ਫੁੱਟ ਕੇ ਰੋਣ ਲੱਗਾ। ਮਿਲਖਾ ਸਿੰਘ ਉਹਦੇ ਕੋਲ ਗਿਆ, ਜੱਫੀ ਪਾਈ ਅਤੇ ਕਿਹਾ ਕਿ ਉਹ ਹਾਰ ਨੂੰ ਦਿਲ 'ਤੇ ਨਾ ਲਾਵੇ, ਕਿਉਂਕਿ ਹਾਰਾਂ ਜਿੱਤਾਂ ਦੌੜਾਂ ਦਾ ਹਿੱਸਾ ਹਨ। ਫਿਰ ਜਦੋਂ ਮਿਲਖਾ ਸਿੰਘ ਨੇ ਜੇਤੂ ਗੇੜੀ ਲਾਈ ਤਾਂ ਅਨਾਊਂਸਰ ਨੇ ਕਿਹਾ, ਮਿਲਖਾ ਸਿੰਘ ਦੌੜਿਆ ਨਹੀਂ, ਉੱਡਿਆ ਹੈ, ਅਸੀਂ ਉਹਨੂੰ ਫਲਾਇੰਗ ਸਿੱਖ ਦਾ ਖਿਤਾਬ ਦਿੰਦੇ ਹਾਂ। ਮਿਲਖਾ ਸਿੰਘ ਨੂੰ ਪ੍ਰੈਜ਼ੀਡੈਂਸ਼ੀਅਲ ਬਾਕਸ ਵਿੱਚ ਜਨਰਲ ਅਯੂਬ ਖਾਨ ਨਾਲ ਮਿਲਾਇਆ ਗਿਆ। ਉਹਨੇ ਵੀ ਕਿਹਾ, ਮਿਲਖਾ ਸਿੰਘ ਤੁਸੀਂ ਵਾਕਈ ਫਲਾਇੰਗ ਸਿੱਖ ਹੋ। ਮਿਲਖਾ ਸਿੰਘ ਬੁਰਕਿਆਂ ਵਾਲੀਆਂ ਔਰਤਾਂ ਮੂਹਰੋਂ ਦੀ ਲੰਘਿਆ ਤਾਂ ਉਹਨਾਂ ਨੇ ਵੀ ਬੁਰਕੇ ਮੂੰਹਾਂ ਤੋਂ ਉਤਾਰ ਕੇ ਫਲਾਇੰਗ ਸਿੱਖ ਦੇ ਦਰਸ਼ਨ ਕੀਤੇ। ਉਸ ਪਿੱਛੋਂ ਇਹੋ ਨਾਮ ਮਿਲਖਾ ਸਿੰਘ ਲਈ ਪ੍ਰਚਲਿਤ ਹੋ ਗਿਆ, ਸਾਰੇ ਉਹਨੂੰ ਫਲਾਇੰਗ ਸਿੱਖ ਕਹਿਣ ਲੱਗੇ। ਰੋਮ ਦੀਆਂ ਓਲੰਪਿਕ ਖੇਡਾਂ ਤੋਂ ਪਹਿਲਾਂ ਫਰਾਂਸ ਦੇ ਕਾਲੇ ਦੌੜਾ ਕਬਦੁਲ ਸਸਾਈ ਨੇ ਲੰਡਨ ਵਿੱਚ ਦੌੜਦਿਆਂ 400 ਮੀਟਰ ਦੀ ਦੌੜ ਦਾ ਟਾਈਮ 45.9 ਸੈਕਿੰਡ ਕੱਢ ਦਿੱਤਾ, ਜੋ ਓਲੰਪਿਕ ਖੇਡਾਂ ਦੇ ਰਿਕਾਰਡ ਬਰਾਬਰ ਸੀ। ਪੈਰਿਸ ਵਿੱਚ ਮਿਲਖਾ ਸਿੰਘ ਉਹਦੇ ਵਿਰੁੱਧ ਦੌੜਿਆ ਤਾਂ ਮਿਲਖਾ ਸਿੰਘ ਦਾ ਟਾਈਮ ਆਇਆ 45.8 ਸੈਕਿੰਡ। ਇਹ ਨਵਾਂ ਰਿਕਾਰਡ ਸੀ ਜਿਸ ਨਾਲ ਮਿਲਖਾ ਸਿੰਘ ਦੀ ਮਸ਼ਹੂਰੀ ਸਾਰੀ ਦੁਨੀਆ 'ਚ ਹੋ ਗਈ। ਰੋਮ ਵਿੱਚ ਉਹਨੂੰ 400 ਮੀਟਰ ਦੌੜ ਦਾ ਸੰਭਾਵਿਤ ਜੇਤੂ ਸਮਝਿਆ ਜਾਣ ਲੱਗਾ। ਰੋਮ ਦੀਆਂ ਓਲੰਪਿਕ ਖੇਡਾਂ ਵਿੱਚ 150 ਮੁਲਕਾਂ ਦੇ ਦੌੜਾ 400 ਮੀਟਰ ਦੀ ਦੌੜ 'ਚ ਸ਼ਾਮਿਲ ਸਨ। ਪਹਿਲੀ ਹੀਟ ਮਿਲਖਾ ਸਿੰਘ ਆਰਾਮ ਨਾਲ 47.6 ਅਤੇ ਦੂਜੀ ਹੀਟ 46.5 ਸੈਕਿੰਡ ਜਿੱਤਿਆ। ਸੈਮੀਫਾਈਨਲ 'ਚੋਂ 45.9 ਸੈਕਿੰਡ 'ਚ ਦੌੜ ਕੇ ਫਾਈਨਲ 'ਚ ਅੱਪੜਿਆ। ਮੈਂ 1956 'ਚ ਉਹਦੇ ਮੈਲਬਰਨ ਦੌੜਨ ਵੇਲੇ ਕਾਲਜ 'ਚ ਪੜ੍ਹਨ ਲੱਗਾ ਸੀ ਅਤੇ ਰੋਮ ਦੌੜਨ ਵੇਲੇ ਕਾਲਜ ਦਾ ਬੈਸਟ ਐਥਲੀਟ ਬਣ ਚੁੱਕਾ ਸੀ। ਅਸੀਂ ਕਾਲਜ ਦੀ ਲਾਇਬ੍ਰੇਰੀ ਦੇ ਅਖਬਾਰਾਂ ਦੇ ਰਸਾਲਿਆਂ 'ਚੋਂ ਓਲੰਪਿਕ ਖੇਡਾਂ ਦੀਆਂ ਰਿਪੋਰਟਾਂ ਹਰ ਰੋਜ਼ ਪੜ੍ਹਦੇ ਸਾਂ ਅਤੇ ਜਸਦੇਵ ਸਿੰਘ ਦੀ ਰੇਡੀਓ ਕਮੈਂਟਰੀ ਸੁਣਦੇ ਸਾਂ। ਸਾਰੇ ਦੇਸ਼ ਦੀਆਂ ਨਿਗਾਹਾਂ ਮਿਲਖਾ ਸਿੰਘ ਦੇ ਗੋਲਡ ਮੈਡਲ ਜਿੱਤਣ ਵੱਲ ਸਨ। ਅਖਬਾਰਾਂ ਨਿੱਤ ਮਿਲਖਾ ਸਿੰਘ ਦੇ ਨਾਂ ਦੀਆਂ ਸੁਰਖੀਆਂ ਨਾਲ ਭਰੀਆਂ ਹੋਈਆਂ। ਰੋਮ ਦੇ ਓਲੰਪਿਕ ਸਟੇਡੀਅਮ ਵਿੱਚ 400 ਮੀਟਰ ਦੀ ਫਾਈਨਲ ਦੌੜ ਲੱਗਣ ਲੱਗੀ ਤਾਂ ਬਹੁਤੇ ਲੋਕਾਂ ਦੀਆਂ ਨਿਗਾਹਾਂ ਮਿਲਖਾ ਸਿੰਘ ਉੱਤੇ ਸਨ। ਨਿੱਕੀ ਦਾੜ੍ਹੀ, ਨਿੱਕੀਆਂ ਮੁੱਛਾਂ, ਵੱਡੇ ਜੂੜੇ ਨਾਲ ਉਹ ਨਿਆਰਾ ਦਿਸ ਰਿਹਾ ਸੀ। ਬਹੁਤ ਸਾਰੇ ਦਰਸ਼ਕ ਉਹਨੂੰ ਸਾਧੂ ਸੰਤਾਂ ਵਰਗਾ ਕੋਈ ਧਾਰਮਿਕ ਪੁਰਸ਼ ਸਮਝ ਰਹੇ ਸਨ, ਜਿਵੇਂ ਪਾਦਰੀਆਂ ਨੂੰ ਸਮਝਦੇ ਹਨ। ਮਿਲਖਾ ਸਿੰਘ ਦੀ ਦਾੜ੍ਹੀ ਅਤੇ ਜੂੜਾ ਉਹਦੀ ਵਿਸ਼ੇਸ਼ ਪਛਾਣ ਅਤੇ ਮਸ਼ਹੂਰੀ ਦੇ ਕਾਰਨ ਬਣੇ, ਜਿਵੇਂ ਬਾਅਦ 'ਚ ਬਾਬਾ ਫੌਜਾ ਸਿੰਘ ਦੀ ਪੱਗ ਅਤੇ ਲੰਮੀ ਦਾੜ੍ਹੀ ਨੇ ਉਹਦੀ ਵੱਖਰੀ ਪਛਾਣ ਬਣਾਈ। ਲੇਨਾਂ ਲਈ ਪਰਚੀਆਂ ਚੁੱਕੀਆਂ ਗਈਆਂ। ਮਿਲਖਾ ਸਿੰਘ ਨੂੰ ਬਦਕਿਸਮਤੀ ਨਾਲ 5ਵੀਂ ਲੇਨ ਮਿਲੀ। ਪਹਿਲੀ ਲੇਨ ਜਰਮਨੀ ਦੇ ਕਾਰਲ ਕਾਫਮੈਨ,
ਦੂਜੀ ਲੇਨ ਅਮਰੀਕਾ ਦੇ ਓ ਡੇਵਿਸ, ਤੀਜੀ ਪੋਲੈਂਡ ਦੇ ਦੌੜਾਕ, ਚੌਥੀ ਦੱਖਣੀ ਅਫਰੀਕਾ ਦੇ ਮੈਲਕਮ ਸਪੈਂਸ, ਪੰਜਵੀਂ ਮਿਲਖਾ ਸਿੰਘ ਅਤੇ ਛੇਵੀਂ ਜਰਮਨ ਦੇ ਕੋਰ ਦੌੜਾਕ ਨੂੰ ਮਿਲੀ। ਪੰਜਵੀਂ ਲੇਨ ਵਾਲਾ ਸਿਰਫ ਛੇਵੀਂ ਲੇਨ ਵਾਲੇ ਨੂੰ ਹੀ ਵੇਖ ਸਕਦਾ ਹੈ, ਜਦਕਿ ਹੇਠਲੀਆਂ ਲੇਨਾਂ ਵਾਲੇ ਬਾਹਰਲੀਆਂ ਲੇਨਾਂ ਦੇ ਦੌੜਾਕਾਂ ਨੂੰ ਵੇਖਦੇ ਆਪਣੀ ਸਪੀਡ ਵਧਾ ਘਟਾ ਸਕਦੇ ਸਨ। ਮਿਲਖਾ ਸਿੰਘ 250 ਮੀਟਰ ਕਾਫੀ ਤੇਜ਼ ਦੌੜਿਆ, ਕਰਵ ਉੱਤੇ ਪਹੁੰਚਦਿਆਂ ਲੱਗਦਾ ਸੀ ਉਹ ਸਭ ਤੋਂ ਅੱਗੇ ਹੈ। ਮਿਲਖਾ ਸਿੰਘ ਦੇ ਦੱਸਣ ਅਨੁਸਾਰ ਉਹਨੂੰ ਅਚਾਨਕ ਮਹਿਸੂਸ ਹੋਇਆ ਕਿ ਉਹ ਖਤਰਨਾਕ ਹੱਦ ਤੱਕ ਤੇਜ਼ ਦੌੜ ਰਿਹਾ। ਸਿਰ ਚ ਆਈ ਸੋਚ ਇਕਦਮ ਉਹਦੇ ਪੈਰਾਂ 'ਚ ਲਹਿ ਗਈ, ਜਿਵੇਂ ਤੇਜ਼ ਰਫ਼ਤਾਰ ਚੱਲਦੀ ਗੱਡੀ ਗੇਅਰ 'ਚੋਂ ਨਿਕਲ ਜਾਵੇ। 300 ਮੀਟਰ 'ਤੇ ਪੁੱਜਦਿਆਂ ਉਹ ਕੱਟਿਆ ਗਿਆ, 3 ਦੌੜਾਕ ਉਹ ਤੋਂ ਮੂਹਰੇ ਨਿਕਲ ਗਏ। ਸੇਧ ਉੱਤੇ ਲਾਇਆ ਸਿਰ ਤੋੜ ਜ਼ੋਰ ਵੀ ਕੁਝ ਨਾ ਕਰ ਸਕਿਆ, ਉਹ ਚੌਥੀ ਥਾਂ ਆ ਸਕਿਆ, ਪਰ ਉਹਦਾ ਸਮਾਂ 45.6 ਸੈਕਿੰਡ ਪਹਿਲੇ ਓਲੰਪਿਕ ਰਿਕਾਰਡ ਨਾਲੋਂ ਬਿਹਤਰ ਸੀ। ਓ ਡੇਵਿਸ ਅਤੇ ਕਾਫਮੈਨ ਦਾ ਟਾਈਮ ਸੀ 44.9 ਸੈਕਿੰਡ ਅਤੇ ਦੱਖਣੀ ਅਫਰੀਕਾ ਅਤੇ ਸਪੈਂਸ ਦਾ ਟਾਈਮ ਸੀ 45.5। ਦੱਖਣੀ ਅਫਰੀਕਾ ਦੇ ਭਾਗ ਲੈਣ ਦੀ ਉਹ ਆਖਰੀ ਓਲੰਪਿਕ ਸੀ, ਉਸ ਪਿੱਛੋਂ ਕਈ ਸਾਲ ਉਹਨੂੰ ਓਲੰਪਿਕ ਬਰਾਦਰੀ 'ਚੋਂ ਛੇਕੀ ਰੱਖਿਆ ਗਿਆ। ਜੇਕਰ ਰੋਮ ਤੋਂ ਛੇਕਿਆ ਗਿਆ ਹੁੰਦਾ ਤਾਂ ਮਿਲਖਾ ਸਿੰਘ ਮੈਡਲ ਜਿੱਤ ਜਾਂਦਾ। ਸੈਕਿੰਡ ਦੇ 10ਵੇਂ ਹਿੱਸੇ ਦੀ ਦੇਰੀ ਨਾਲ ਮਿਲਖਾ ਸਿੰਘ ਓਲੰਪਿਕ ਮੈਡਲ ਤੋਂ ਵਾਂਝਾ ਰਹਿ ਗਿਆ। ਚੰਡੀਗੜ੍ਹ ਵਾਲੀ ਮੁਲਾਕਾਤ ਵਿੱਚ ਉਹਨੇ ਮੱਥੇ 'ਤੇ ਹੱਥ ਮਾਰਦਿਆਂ ਕਿਹਾ ਸੀ, 250 ਮੀਟਰ 'ਤੇ ਕੀਤੀ ਗਲਤੀ ਦਾ ਅਹਿਸਾਸ ਮੈਨੂੰ ਸਾਰੀ ਉਮਰ ਰਹੇਗਾ। ਰੋਮ ਤੋਂ ਮੁੜਨ ਵੇਲੇ ਮਿਲਖਾ ਸਿੰਘ ਅਸਲੋਂ ਟੁੱਟ ਚੁੱਕਾ ਸੀ। ਦੌੜ ਦੌੜ ਡੋਲਿਆ ਮੁੜਕਾ, ਜਾਗੀਆਂ ਰਾਤਾਂ, ਵਿੱਤੋਂ ਬਾਹਰਾ ਜ਼ੋਰ ਲਾਉਣ ਨਾਲ ਹੋਈਆਂ ਬੇਹੋਸ਼ੀਆਂ ਅਤੇ ਕੀਤੀਆਂ ਲਹੂ ਦੀਆਂ ਉਲਟੀਆਂ ਯਾਦ ਕਰਕੇ ਉਹਦਾ ਰੋਣ ਨਿਕਲ ਜਾਂਦਾ। ਬੰਬਈ ਦੇ ਹਵਾਈ ਅੱਡੇ 'ਤੇ ਉਹ ਸ਼ਰਾਬ ਦੇ ਨਸ਼ੇ 'ਚ ਉਤਰਿਆ। ਓਲੰਪਿਕ ਰਿਕਾਰਡ ਤੋੜਨ ਦੇ ਬਾਵਜੂਦ ਉੱਥੇ ਉਹਦੀ ਜ਼ਿੰਦਾਬਾਦ ਕਰਨ ਵਾਲਾ ਕੋਈ ਨਹੀਂ ਸੀ। ਨਿਰਾਸ਼ ਹੋਏ ਚੈਂਪੀਅਨ ਨੇ ਦੌੜ ਨੂੰ ਅਲਵਿਦਾ ਆਖ ਦਿੱਤੀ। ਉਦੋਂ ਉਹਦੀ ਉਮਰ 28 ਸਾਲਾਂ ਤੋਂ ਟੱਪ ਚੁੱਕੀ ਸੀ, ਪਰ ਦੋਸਤਾਂ, ਮਿੱਤਰਾਂ ਅਤੇ ਫੌਜੀ ਅਫਸਰਾਂ ਦੇ ਦਿਲਾਸਿਆਂ ਅਤੇ ਪ੍ਰੇਰਣਾ ਨੇ ਉਹਨੂੰ ਫਿਰ ਮੈਦਾਨ 'ਚ ਲੈ ਆਉਂਦਾ। ਉਹ ਮੁੜ ਦੌੜਨ ਦਾ ਅਭਿਆਸ ਕਰਨ ਲੱਗਾ। ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉਹਨੂੰ ਪੰਜਾਬ ਦੇ ਖੇਡ ਵਿਭਾਗ 'ਚ ਨੌਕਰੀ ਦੇਣ ਦੀ ਪੇਸ਼ਕਸ਼ ਕੀਤੀ, ਜੋ ਉਹਨੇ ਝਿਜਕਦਿਆਂ ਸਵੀਕਾਰ ਕਰ ਲਈ। ਉਹਨੂੰ ਪੰਜਾਬ 'ਚ ਲਿਆਉਣ ਦੀ ਗੱਲ ਗੁਰਨਾਮ ਸਿੰਘ ਤੀਰ ਨੇ ਕੈਰੋਂ ਕੋਲ ਤੋਰੀ ਸੀ, ਜੋ ਸਿਰੇ ਚੜ੍ਹ ਗਈ। ਫੌਜ ਵਿੱਚ ਉਹ ਜੂਨੀਅਰ ਅਫਸਰ ਸੀ, ਖੇਡ ਵਿਭਾਗ ਪੰਜਾਬ ਦਾ ਉਹ ਡਿਪਟੀ ਡਾਇਰੈਕਟਰ ਬਣ ਗਿਆ। ਈ ਸੈਂਟਰ ਸਿਕੰਦਰਾਬਾਦ 'ਚ ਉਹਨੂੰ ਭਾਵਭਿੰਨੀ ਵਿਦਾਇਗੀ ਦਿੱਤੀ ਗਈ। ਇਹ ਉਹਦੀ ਕਰਮ ਭੂਮੀ ਸੀ। ਫੌਜੀਆਂ ਨੇ ਉਹਨੂੰ ਚਾਂਦੀ ਦਾ ਗਿਲਾਸ, ਚਾਂਦੀ ਦੀ ਥਾਲੀ, ਸੁੰਦਰ ਟਰੋਫੀ, ਸੋਨੇ ਦਾ ਕੜਾ ਪਿਆਰ ਨਿਸ਼ਾਨੀ ਵਜੋਂ ਭੇਟ ਕੀਤਾ। ਮਿਲਖਾ ਸਿੰਘ ਦੇ ਹੰਝੂ ਵਹਿ ਤੁਰੇ, ਉਹਨੇ ਭਰੇ ਗਲੇ ਨਾਲ ਧੰਨਵਾਦ ਕੀਤਾ ਅਤੇ ਕਿਹਾ, ਦੋਸਤੋ ਤੁਹਾਡੀਆਂ ਪਿਆਰ ਨਿਸ਼ਾਨੀਆਂ ਮੇਰੇ ਅੰਗ ਸੰਗ ਰਹਿਣਗੀਆਂ। ਮੈਂ ਸਿਕੰਦਰਾਬਾਦ ਦੀਆਂ ਬੈਰਕਾਂ ਅਤੇ ਗਰਾਊਂਡਾਂ ਨੂੰ ਕਦੇ ਨਹੀਂ ਭੁੱਲਾਂਗਾ। ਸਿਕੰਦਰਾਬਾਦ ਮੇਰੇ ਦਿਲ 'ਚ ਵਸਦਾ ਰਹੇਗਾ। ਮੈਂ ਚਾਹਾਂਗਾ ਇੱਥੋਂ ਹੋਰ ਮਿਲਖਾ ਸਿੰਘ ਪੈਦਾ ਹੋਣ। ਫੌਜੀਆਂ ਦੀਆਂ ਪਿਆਰ ਨਿਸ਼ਾਨੀਆਂ ਅੱਜ ਵੀ ਮਿਲਖਾ ਸਿੰਘ ਦੇ ਘਰ ਦਾ ਸ਼ਿੰਗਾਰ ਹਨ। ਸਿਕੰਦਰਾਬਾਦ ਵੀ ਉਹਦੇ ਦਿਲ ਵਿੱਚ ਆਬਾਦ ਹੈ। ਰਤਾ ਕੁ ਮੇਘਲੇ ਰੰਗ ਦੀ ਉਹ ਇੱਕ ਸੰਗਾਊ ਕੁੜੀ ਵੀ ਉਹਦੇ ਦਿਲ 'ਚ ਆਬਾਦ ਹੈ। ਉਹ ਹੈ ਉਹਦੀ ਜੀਵਨ ਸਾਥਣ ਨਿਰਮਲ ਨਿੰਮੀ। ਉਹ ਉਹਨੂੰ ਪਹਿਲੀ ਵਾਰ 1956 'ਚ ਕੋਲੰਬੋ ਮਿਲੀ ਸੀ। ਉਦੋਂ ਸਰੀਰਕ ਸਿੱਖਿਆ ਕਾਲਜ ਪਟਿਆਲਾ ਦੀ ਵਿਦਿਆਰਥਣ ਸੀ। ਉਹ ਭਾਰਤੀ ਵਾਲੀਬਾਲ ਟੀਮ ਦੀ ਕਪਤਾਨ ਬਣ ਕੇ ਸਿਲੋਨ 'ਚ ਮੈਚ ਖੇਡਣ ਗਈ। ਮਿਲਖਾ ਸਿੰਘ ਉੱਥੇ ਦੌੜਨ ਗਿਆ ਸੀ। ਰੋਮਾਂਸ ਬੜੀ ਮਿੱਠੀ ਚਾਲ ਲਈ ਅੱਗੇ ਵਧਿਆ ਸੀ, ਜਿਹਦੀ ਕਹਾਣੀ ਲੰਮੀ ਹੈ ਅਤੇ ਵੱਖਰਾ ਬ੍ਰਿਤਾਂਤ ਮੰਗਦੀ ਹੈ। ਉਹ ਪਟਿਆਲੇ ਵੀ ਮਿਲੇ, ਦਿੱਲੀ ਵੀ ਮਿਲਦੇ ਰਹੇ ਅਤੇ ਚੰਡੀਗੜ੍ਹ ਤਾਂ ਐਸੇ ਮਿਲੇ ਕਿ ਕੈਰੋਂ ਸਾਹਿਬ ਨੂੰ ਵਿਚੋਲਾ ਬਣ ਕੇ ਇਹਨਾਂ ਦਾ ਵਿਆਹ ਕਰਾਉਣਾ ਪਿਆ। 5 ਮਈ 1963 ਨੂੰ ਬਰਾਤ ਪਠਾਨਕੋਟ ਢੁੱਕੀ ਅਤੇ ਡੋਲੀ ਚੰਡੀਗੜ੍ਹ ਆਈ। ਹਨੀਮੂਨ ਸ੍ਰੀਨਗਰ ਮਨਾਇਆ ਗਿਆ। ਹੁਣ ਉਹ ਦਾਦੀ ਨਾਨੀ ਬਣੀ ਹੋਈ ਹੈ। ਭਾਗ ਮਿਲਖਾ ਭਾਗ ਫਿਲਮ ਵਿੱਚ ਉਹਦਾ ਜ਼ਿਕਰ ਇਸ ਕਰਕੇ ਨਹੀਂ ਹੋਇਆ ਕਿਉਂਕਿ ਉਹ ਫਿਲਮ ਬਣੀ ਹੀ ਮਿਲਖਾ ਸਿੰਘ ਦੇ ਬਚਪਨ ਤੋਂ 1960 ਦੀਆਂ ਓਲੰਪਿਕ ਖੇਡਾਂ ਅਤੇ ਉਹਦੇ ਫਲਾਇੰਗ ਸਿੱਖ ਬਣਨ ਤੱਕ ਹੈ। ਸੰਭਵ ਹੈ ਕਦੇ ਫਿਲਮ ਦਾ ਦੂਜਾ ਭਾਗ ਵੀ ਬਣ ਜਾਏ। 1958 'ਚ ਜਦੋਂ ਮਿਲਖਾ ਸਿੰਘ ਅਤੇ ਪ੍ਰਦਮਨ ਸਿੰਘ ਹੋਰੀ ਟੋਕੀਓ ਤੋਂ ਗੋਲਡ ਮੈਡਲ ਜਿੱਤ ਕੇ ਮੁੜੇ ਸਨ ਤਾਂ ਪਟਿਆਲੇ 'ਚ ਉਹਨਾਂ ਦਾ ਜੇਤੂ ਜਲੂਸ ਕੱਢਿਆ ਗਿਆ ਸੀ। ਸਰੀਰਕ ਸਿੱਖਿਆ ਕਾਲਜ ਦੀ ਪ੍ਰਿੰਸੀਪਲ ਨੇ ਮਿਲਖਾ ਸਿੰਘ ਨੂੰ ਕਾਲਜ ਵਿੱਚ ਸੱਦਿਆ ਸੀ। ਮਿਲਖਾ ਸਿੰਘ ਵਿਦਿਆਰਥੀਆਂ ਨੂੰ ਸੰਬੋਧਨ ਹੋਇਆ ਤਾਂ ਨਿੰਮੀ ਵੀ ਉਹਨਾਂ 'ਚ ਬੈਠੀ ਸੀ। ਇਹ ਉਹਨਾਂ ਦੀ ਦੂਜੀ ਮੁਲਾਕਾਤ ਸੀ। ਤੀਜੀ ਮੁਲਾਕਾਤ 1960 'ਚ ਦਿੱਲੀ 'ਚ ਹੋਈ, ਜਦੋਂ ਲੇਡੀ ਈਵਿੰਗ ਕਾਲਜ 'ਚ DP ਲੱਗ ਚੁੱਕੀ ਸੀ। ਉਹਨੇ ਸਲਵਾਰ ਕਮੀਜ਼ ਨਾਲ ਦੋ ਗੁੱਤਾਂ ਕਰਨ ਦੀ ਥਾਂ ਸਾੜੀ ਲਾ ਕੇ ਚੂੜਾ ਕਰਨਾ ਸਿੱਖ ਲਿਆ ਸੀ। ਤਦ ਤੱਕ ਮਿਲਖਾ ਸਿੰਘ ਨੇ ਫੀਐਟ ਕਾਰ ਲੈ ਲਈ ਹੋਈ ਸੀ, ਜੋ 5000 'ਚ ਆਈ ਸੀ। ਮਹਾਰਾਜਾ ਯਾਦਵਿੰਦਰ ਸਿੰਘ ਨੇ ਟੋਕੀਓ 'ਚ ਕਿਹਾ ਸੀ, ਜੇ ਅਬਦੁਲ ਖਾਲਿਕ ਨੂੰ ਹਰਾ ਦੇਵੇ ਤਾਂ ਮੈਂ 5000 ਇਨਾਮ ਦੇਵਾਂਗਾ। ਮਿਲਖਾ ਸਿੰਘ ਨੂੰ ਮਹਾਰਾਜੇ ਵਾਲਾ 5000 ਮਿਲਿਆ ਤਾਂ ਉਹਨੇ ਕਾਰ ਲੈ ਲਈ।
ਕਾਰ 'ਚ ਨਿੰਮੀ ਨੂੰ ਬਹਾ ਕੇ ਦਿੱਲੀ ਦੀ ਮਥੁਰਾ ਰੋਡ 'ਤੇ ਚੱਲਿਆ ਤਾਂ ਕਾਰ ਇੱਕ ਮਜ਼ਦੂਰ ਉੱਤੇ ਜਾ ਚੜ੍ਹੀ। ਰਾਹਗੀਰਾਂ ਦਾ ਇਕੱਠ ਹੋ ਗਿਆ, ਕਈਆਂ ਨੇ ਮਿਲਖਾ ਸਿੰਘ ਨੂੰ ਸਿਆਣ ਲਿਆ। ਮਿਲਖਾ ਸਿੰਘ ਨੂੰ ਆਪਣਾ ਨਹੀਂ ਨਿੰਮੀ ਦਾ ਫਿਕਰ ਸੀ। ਨਿੰਮੀ ਮੁਸੀਬਤ ਵਿੱਚ ਮਿਲਖਾ ਸਿੰਘ ਨੂੰ ਛੱਡਣਾ ਨਹੀਂ ਸੀ ਚਾਹੁੰਦੀ, ਪਰ ਉਹਦੀ ਇੱਜ਼ਤ ਆਬਰੂ ਦਾ ਖਿਆਲ ਕਰਦਿਆਂ ਮਿਲਖਾ ਸਿੰਘ ਨੇ ਮੱਲੋ ਮੱਲੀ ਉਹਨੂੰ ਕਿਸੇ ਸਿਆਣੂ ਦੀ ਸਹਾਇਤਾ ਨਾਲ ਨਿੰਮੀ ਦੇ ਹੋਸਟਲ ਭੇਜ ਦਿੱਤਾ। ਆਪ ਜ਼ਖਮੀ ਹੋਏ ਮਜ਼ਦੂਰ ਨੂੰ ਹਸਪਤਾਲ ਲੈ ਗਿਆ ਅਤੇ ਇੱਕ ਮਹੀਨੇ ਦੀ ਤਨਖਾਹ ਉਹਦੇ ਇਲਾਜ ਉੱਤੇ ਲਾਈ। ਫਿਰ ਪੰਜਾਬ ਦੇ ਖੇਡ ਵਿਭਾਗ ਵਿੱਚੋਂ ਚੰਡੀਗੜ੍ਹ ਇਕੱਠੇ ਹੋ ਗਏ। ਦੋਵੇਂ ਖਿਡਾਰੀ, ਦੋਵੇਂ ਖੇਡ ਅਫਸਰ ਮਿਊਂਸਪੈਲਿਟੀ ਦੇ ਨਲਕੇ ਉੱਤੇ ਜਿਸ ਕੁੜੀ ਨਾਲ ਮੋਹ ਹੋਇਆ ਸੀ ਉਹ ਕੁੜੀ ਦੇ ਵਿਆਹੇ ਜਾਣ ਨਾਲ ਮੁੱਕ ਗਿਆ ਸੀ। ਮੈਲਬਰਨ ਦੀ ਦੌੜਾਕ ਬੈਟੀ ਨੇ ਮੋਹ ਪਾਇਆ ਜੋ ਉੱਥੇ ਹੀ ਰਹਿ ਗਿਆ। ਦਿੱਲੀ ਦੇ ਇੱਕ ਅਮੀਰ ਘਰ ਦੀ ਲਾਡਲੀ ਕੁੜੀ ਉਹਦੀ ਦਿੱਲੀ ਦੀ ਦੌੜ 'ਤੇ ਫਿਦਾ ਹੋਈ ਤਾਂ ਉਹਦੇ ਘਰ ਵਾਲੇ ਵੀ ਚਾਹੁਣ ਲੱਗੇ ਕਿ ਮਿਲਖਾ ਸਿੰਘ ਉਹਨਾਂ ਦਾ ਜਵਾਈ ਭਾਈ ਬਣ ਜਾਏ। ਮਿਲਖਾ ਸਿੰਘ ਦੇ ਨਾਂ ਨਾਲ ਉਹਨਾਂ ਦਾ ਬਿਜ਼ਨਸ ਹੋਰ ਚਮਕੇਗਾ। ਉਹਨਾਂ ਦੀਆਂ ਮਹਿੰਗੀਆਂ ਕਾਰਾਂ ਮਿਲਖਾ ਸਿੰਘ ਦੇ ਅੱਗੇ ਪਿੱਛੇ ਘੁੰਮਣ ਲੱਗੀਆਂ। ਮਿਲਖਾ ਸਿੰਘ ਨੂੰ ਮਹਿਸੂਸ ਹੋਇਆ ਕਿ ਉਹ ਉਸ ਉੱਤੇ ਕਾਬਜ਼ ਹੋ ਰਹੇ ਨੇ ਅਤੇ ਉਹਨੂੰ ਆਜ਼ਾਦੀ ਨਾਲ ਨਹੀਂ ਜਿਉਣ ਦੇਣਗੇ। ਸਿੱਧਾ ਮੁਕਰਿਆ ਤਾਂ ਉਸ ਮਰਵਾਉਣ ਤੱਕ ਵੀ ਜਾ ਸਕਦੇ ਨੇ। ਉਹ ਦਿੱਲੀ ਤੋਂ ਦੌੜ ਪਿਆ ਅਤੇ ਚੰਡੀਗੜ੍ਹ ਆ ਕੇ ਸਾਹ ਲਿਆ। ਇਉਂ ਹੋਇਆ ਮਿਲਖਾ ਸਿੰਘ ਅਤੇ ਨਿਰਮਲ ਨਿੰਮੀ ਦਾ ਸਦੀਵੀ ਮੇਲ। ਜਦੋਂ ਅਜਮੇਰ ਸਿੰਘ ਅਤੇ ਮੈਂ ਮਿਲਖਾ ਸਿੰਘ ਨੂੰ ਚੰਡੀਗੜ੍ਹ ਮਿਲੇ ਸਾਂ ਤਾਂ ਉਹਨਾਂ ਦੇ ਵਿਆਹ ਹੋਏ ਨੂੰ 3 ਕੁ ਸਾਲ ਹੋਏ ਸਨ। ਉਹਨਾਂ ਦੇ 3 ਧੀਆਂ ਪਿੱਛੋਂ ਪੁੱਤਰ ਹੋਇਆ ਜਿਸ ਨੇ ਗੋਲਫ ਦੀ ਦੁਨੀਆ 'ਚ ਚੋਖਾ ਨਾਮਣਾ ਖੱਟਿਆ। ਉਹਦਾ ਨਾਂ ਜੀਵ ਮਿਲਖਾ ਸਿੰਘ ਹੈ। ਮਿਲਖਾ ਸਿੰਘ ਦੀਆਂ 2 ਵੱਡੀਆਂ ਧੀਆਂ ਅਮਰੀਕਾ ਵਸਦੀਆਂ ਹਨ। ਮਿਲਖਾ ਸਿੰਘ ਅਤੇ ਨਿਰਮਲ ਕੌਰ ਹੁਣ ਮੰਮੀ ਡੈਡੀ ਤੋਂ ਅੱਗੇ ਦਾਦਾ ਦਾਦੀ ਨਾਨਾ ਨਾਨੀ ਹਨ। ਚੰਡੀਗੜ੍ਹ ਰਹਿੰਦੇ ਹਨ। ਖਾਣ ਪੀਣ ਅਤੇ ਕਸਰਤ ਕਰਨ ਵੱਲੋਂ ਦੋਵੇਂ ਸੁਚੇਤ ਹਨ ਜਿਸ ਕਰਕੇ ਅਜੇ ਵੀ ਜਵਾਨ ਦਿਸਦੇ ਹਨ। ਨਿਰਮਲ ਨਿੰਮੀ ਨੂੰ ਸੁਖਨਾ ਲੇਕ ਦੀ ਸਫਾਈ ਮੌਕੇ ਮੈਂ ਖੁਦ ਕਹੀ ਚਲਾਉਂਦੇ ਵੇਖਿਆ। ਮਿਲਖਾ ਸਿੰਘ ਦੀ ਖਾਦ ਖੁਰਾਕ ਸਾਦੀ ਅਤੇ ਥੋੜ੍ਹੀ ਹੈ। ਉਹਦੀ ਥਿਊਰੀ ਘੱਟ ਖਾਣ ਅਤੇ ਵੱਧ ਜੀਣ ਦੀ ਹੈ। ਸਰੀਰਕ ਵਜ਼ਨ ਜਵਾਨੀ ਤੋਂ ਹੁਣ ਤੱਕ 68 ਕਿਲੋ ਰੱਖਿਆ ਹੋਇਆ। ਹਰ ਰੋਜ਼ 1-2 ਕਿਲੋਮੀਟਰ ਦੀ ਜੋਗਿੰਗ ਉਹ ਅਜੇ ਵੀ ਕਰ ਲੈਂਦਾ ਹੈ। ਮਿਲਖਾ ਸਿੰਘ ਗੋਲਫ ਦਾ ਪ੍ਰੇਮੀ ਹੈ ਜਿਸ ਨਾਲ 8-10 ਕਿਲੋਮੀਟਰ ਦਾ ਤੋਰਾ ਫੇਰਾ ਉਂਝੀ ਹੋ ਜਾਂਦਾ ਹੈ। ਨਿੰਮੀ ਘਰ ਬਾਰ ਸੰਭਾਲਦੀ ਹੈ। ਗੋਲਫ ਦੀ ਖੇਡ ਬਾਰੇ ਮਿਲਖਾ ਸਿੰਘ ਦਾ ਕਹਿਣਾ ਹੈ, ਜਿਹਨੂੰ ਗੋਲਫ ਦਾ ਵੈਲ ਲੱਗ ਜਾਏ ਉਹ ਗਰਲ ਫਰੈਂਡ ਛੱਡ ਸਕਦਾ ਪਰ ਗੋਲਫ ਨਹੀਂ ਛੱਡ ਸਕਦਾ। ਵੈਸੇ ਗਰਲ ਫਰੈਂਡਾਂ ਉਹਨੇ ਗੋਲਫ ਖੇਡਣ ਤੋਂ ਪਹਿਲਾਂ ਹੀ ਛੱਡ ਦਿੱਤੀਆਂ ਸਨ। ਰੋਮ ਦੀ ਹਾਰ ਪਿੱਛੋਂ ਮਿਲਖਾ ਸਿੰਘ ਨੇ 1962 'ਚ ਜਕਾਰਤਾ ਦੀਆਂ ਏਸ਼ੀਆਈ ਖੇਡਾਂ 'ਚ 2 ਗੋਲਡ ਮੈਡਲ ਜਿੱਤੇ। ਇੱਕ 400 ਮੀਟਰ ਦੌੜ 'ਚੋਂ, ਦੂਜਾ 4+400 ਮੀਟਰ ਰਿਲੇ ਦੌੜ 'ਚੋਂ। ਪਰ ਉੱਥੇ ਉਹਦੀਆਂ ਜਿੱਤਾਂ ਟੋਕਿਓ, ਕਾਰਡਿਫ ਅਤੇ ਲਾਹੌਰ ਵਰਗੀਆਂ ਯਾਦਗਾਰੀ ਨਹੀਂ ਸਨ, ਨਾ ਹੀ ਉਹਦਾ ਟਾਈਮ ਰੋਮ ਵਰਗਾ ਸੀ। ਜਕਾਰਤਾ ਉਹ ਥਿੰਦੇ ਰਿੜਕਣੇ ਦਾ ਤਰਵਰਾ ਸੀ। ਏਸ਼ੀਆਈ ਖੇਡਾਂ ਦੇ 4 ਗੋਲਡ ਮੈਡਲ, ਕਾਮਨਵੈਲਥ ਖੇਡਾਂ ਦਾ 1 ਗੋਲਡ, ਕੌਮੀ ਖੇਡਾਂ ਅਤੇ ਦੁਵੱਲੀਆਂ ਦੌੜਾਂ ਦੇ ਅਨੇਕਾਂ ਗੋਲਡ ਮੈਡਲ ਅਤੇ ਪਹਿਲੇ ਓਲੰਪਿਕ ਰਿਕਾਰਡ ਨੂੰ ਤੋੜਨਾ ਉਹਦੀਆਂ ਪ੍ਰਾਪਤੀਆਂ ਹਨ। ਇਹ ਉਹਨਾਂ ਦਿਨਾਂ ਦੀਆਂ ਪ੍ਰਾਪਤੀਆਂ ਹਨ ਜਦੋਂ ਦੇਸ਼ ਵਿੱਚ ਖੇਡ ਸਹੂਲਤਾਂ ਨਾ ਹੋਣ ਬਰਾਬਰ ਸਨ। ਇੱਕ ਪਛੜੇ ਹੋਏ ਪਿੰਡ ਵਿੱਚ ਇੱਕ ਗਰੀਬ ਕਿਸਾਨ ਦੇ ਘਰ ਦਾ ਜੰਮਪਲ ਹੋ ਕੇ, ਅਨਾਥ ਹੋ ਕੇ, ਬਚਪਨ ਟੁਕੜੇ ਟੁਕੜੇ ਕਰਾ ਕੇ, ਉੱਜੜ ਪੁੱਜੜ ਕੇ, ਜੇਲ੍ਹ ਜਾ ਕੇ, ਅੰਤਾਂ ਦੀਆਂ ਮੁਸ਼ਕਲਾਂ 'ਚੋਂ ਲੰਘ ਕੇ, ਵੱਡੀ ਉਮਰ 'ਚ ਦੌੜ ਸ਼ੁਰੂ ਕਰਕੇ ਅਤੇ ਫਿਰ ਵੀ ਦੌੜ ਦਾ ਬਾਦਸ਼ਾਹ ਬਣ ਕੇ ਜੋ ਮਿਸਾਲ ਮਿਲਖਾ ਸਿੰਘ ਨੇ ਜਗਾਈ ਹੈ ਉਹਨੂੰ ਸਲਾਮ ਹੈ। ਇਹੋ ਮਿਸਾਲ ਹਰ ਸਧਾਰਨ ਬੱਚੇ ਨੂੰ, ਜਵਾਨ ਨੂੰ, ਇਨਸਾਨ ਨੂੰ ਉੱਚੀਆਂ ਉਡਾਰੀਆਂ ਭਰਨ ਲਈ ਉਕਸਾ ਸਕਦੀ ਹੈ। ਉਹਨਾਂ ਲਈ ਰਾਹ ਦਸੇਰਾ ਹੋ ਸਕਦੀ ਹੈ, ਰਹਿਬਰ ਬਣ ਸਕਦੀ ਹੈ। ਮਿਲਖਾ ਸਿੰਘ ਦੀ ਦੌੜ ਕੇਵਲ ਕੁਝ ਕਦਮਾਂ ਦੀ ਦੌੜ ਨਹੀਂ ਬਲਕਿ ਹਰ ਬਾਲ ਅੰਦਰ ਛੁਪੀਆਂ ਪਈਆਂ ਬੇਅੰਤ ਸੰਭਾਵਨਾਵਾਂ ਜਗਾਉਣ ਦੀ ਦੌੜ ਹੈ। ਬਸ ਦ੍ਰਿੜ ਵਿਲ ਪਾਵਰ, ਸਦੀਵੀ ਲਗਨ ਅਤੇ ਅਣਥੱਕ ਮਿਹਨਤ ਮਿਲਖਾ ਸਿੰਘ ਵਰਗੀ ਹੋਣੀ ਚਾਹੀਦੀ ਹੈ। 1970 ਦੇ ਆਸ ਪਾਸ ਖੇਤੀਬਾੜੀ ਯੂਨੀਵਰਸਿਟੀ ਹਿਸਾਰ ਦੀ ਅਥਲੈਟਿਕ ਮੀਟ ਉੱਤੇ ਉਹਨੇ ਐਲਾਨ ਕੀਤਾ ਸੀ ਕਿ ਕੋਈ ਭਾਰਤੀ ਜਵਾਨ 5 ਸਾਲਾਂ 'ਚ ਉਹਦਾ ਰਿਕਾਰਡ ਤੋੜ ਦੇਵੇ ਤਾਂ ਉਹਨੂੰ ਆਪਣੇ ਸਪਾਈਕਸ 'ਤੇ 5,000 ਰੁਪਏ ਇਨਾਮ ਦੇਵੇਗਾ, ਪਰ ਰਿਕਾਰਡ ਨਾ ਟੁੱਟਾ। ਫਿਰ ਐਲਾਨ ਕੀਤਾ ਕਿ ਕੋਈ 10 ਸਾਲ 'ਚ ਰਿਕਾਰਡ ਤੋੜ ਦੇਵੇ ਤਾਂ 10,000 ਇਨਾਮ ਮਿਲੇਗਾ। ਫਿਰ ਵੀ ਕੋਈ ਨਾ ਨਿਤਰਿਆ। ਅਖੀਰ ਮਿਲਖਾ ਸਿੰਘ ਨੂੰ ਐਲਾਨ ਕਰਨਾ ਪਿਆ ਕੋਈ ਭਾਰਤੀ ਦੌੜਾਕ ਉਹਦੇ ਵੇਲੇ ਦੇ ਘਾਹ ਵਾਲੇ ਜਾਂ ਸਿੰਡਰ ਟਰੈਕ ਉੱਤੇ ਉਹਦੇ ਜੀਂਦੇ ਜੀ ਉਹਦਾ ਰਿਕਾਰਡ ਤੋੜ ਦੇ ਤਾਂ ਆਪਣੀ ਜੇਬ 'ਚੋਂ 1,00,000 ਰੁਪਏ ਦੇਗਾ। ਫਿਰ ਉਹਨੇ ਇਨਾਮ 2,00,000 ਰੁਪਏ ਕਰ ਦਿੱਤਾ। ਉਹ ਵੀ ਵਸੀਅਤ ਕਰ ਦਿੱਤੀ ਕਿ ਮੈਂ ਨਾ ਰਿਹਾ ਤਾਂ ਮੇਰਾ ਪੁੱਤਰ ਇਨਾਮ ਦੇਗਾ। ਮਿਲਖਾ ਸਿੰਘ ਦੇ ਦੌੜਨ ਸਮੇਂ ਘਾਹ ਵਾਲੇ ਜਾਂ ਬਜਰੀ ਵਾਲੇ ਸਿੰਡਰ
ਟਰੈਕ ਹੁੰਦੇ ਸਨ ਤੇ ਸਮਾਂ ਹੱਥ 'ਚ ਫੜੀਆਂ ਸਟਾਪ ਘੜੀਆਂ ਨਾਲ ਲਿਆ ਜਾਂਦਾ ਸੀ। ਸੈਕਿੰਡ ਵੀ 100ਵੇਂ ਹਿੱਸੇ ਤੱਕ ਨਹੀਂ ਸਨ ਵੰਡੇ ਜਾਂਦੇ। ਉਦੋਂ ਕਿੱਲਾਂ ਵਾਲੇ ਭਾਰੇ ਸਪਾਈਕਸਾਂ ਨਾਲ ਮਿਲਖਾ ਸਿੰਘ ਨੇ 45.6 ਸੈਕਿੰਡ ਦਾ ਰਿਕਾਰਡ ਰੱਖਿਆ ਸੀ। ਹੁਣ ਸਪਾਈਕਸ ਵੀ ਹੌਲੇ ਫੁੱਲ ਹਨ, ਸਿੰਥੈਟਿਕ ਟਰੈਕ ਵੀ ਰਬੜ ਵਰਗੇ ਹਨ। ਕੋਚ ਹਨ, ਖੁਰਾਕ ਹੈ, ਦਵਾਈਆਂ ਹਨ, ਵਜ਼ੀਫੇ ਹਨ, ਨੌਕਰੀਆਂ ਹਨ, ਜੇਤੂਆਂ ਲਈ ਕਰੋੜਾਂ ਲੱਖਾਂ ਦੇ ਇਨਾਮ ਹਨ। ਹੋਰ ਜਵਾਨ ਕੀ ਚਾਹੁੰਦੇ ਹਨ? ਹੈ ਕੋਈ ਜਵਾਨ ਜਿਹੜਾ ਮਿਲਖਾ ਸਿੰਘ ਵਾਂਗ ਦੌੜੇ ਅਤੇ ਉਹਦਾ ਰਿਕਾਰਡ ਤੋੜੇ? ਮਿਲਖਾ ਸਿੰਘ ਦੇ ਭਾਰੇ ਕਿੱਲਾਂ ਵਾਲੇ ਬੂਟ ਪਟਿਆਲੇ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਦੇ ਅਜਾਇਬ ਘਰ 'ਚ ਰੱਖੇ ਹੋਏ ਹਨ, ਜੋ ਦੇਸ਼ ਦੇ ਜਵਾਨਾਂ ਨੂੰ ਵੰਗਾਰ ਰਹੇ ਹਨ। ਆਓ ਜਵਾਨੋ, ਨਿੱਤਰੋ। ਧੰਨਵਾਦ।